लेकिन इस मामले तो पहला बयान सुखबीर सिंह बादल का आया कि श्रोमणी कमेटी के मुलाजमान के खिलाफ जिहड़ा उन्होंने मैंबर के खिलाफ मुकदमा क्यों दर्ज किया। दोंगवाल साहब इतिहास तो उन्हें लगते हैं जे इतिहास पढ़िया होंदा तो उन्हें धरना नहीं दिता। उन्हें कहा मोर्चा लाया सी भी 328 सरूप जिहड़े गुम होए आ उन्हां दे दोषियों नूं सजावां दित्तियां जाण। चलो अमरिंदर सिंह ने इन्नी गल कही आ भी राणेंद्र नूं कोई पहली वारी समझ नहीं आए। दूजे पासे 19 नवंबर नूं समेध सैणी की जिहड़ी अर्जी रद्द की उहदी भी सुनवाई होनी है, तो उहदे बारे थोड़ा जिहा डिटेल दिओ कि इह तरीका ही गांह तों गांह पई जाणगे जां कोई कार्रवाई भी होवेगी। जिहड़े भी टोल प्लाजे दे उत्ते किसान दा झंडा लगा वा भावे उत्ते कोई बंदा हैगा जां नहीं हैगा, तुहाडे कोल टोल नहीं मंगदा झंडे तों डरदा। दो मिनट की मिस्टर बासी ने गलबात हुई है, मैं इन्होंने लीगल पैनल फ्रॉम दिस मॉर्निंग ट्राई कर रही हूँ, उन्होंने तो मेरा नंबर ही ब्लॉक करता जी। मैं एग्जैक्टली मैं सारिया चीज़ों की स्क्रीनशॉट लै चुकी हूँ मैं विद प्रूफ, क्योंकि मैं देखो मिस्टर सिद्धू साहब ना मैं प्रूफ भेजी उस मुंडे के खिलाफ, मैं क्या भी आह देखो उन्होंने मैं ब्लॉक करता। और खबरसार बिहाइंड द न्यूज़ विच साडी कोशिश हुंदी है कि असी तुहाडे तक उन्हां खबरां नूं लैके आईए जिन्हां नूं वाकिया ही तुसी सुनना पसंद करदे हो। ते तुसी सारे जाणदे हो कि चार दिन साडे नाल सीनियर जर्नलिस्ट कुलदीप सिंह जी आउंदे ने, ते बुधवार दा दिन साडा खास हुंदा जिस दिन असी किसे खास मुद्दे ते गलबात करदे हां। कम्यूनिटी दे विच रहिंदे हां, साडा फर्ज वी बनदा कि कम्यूनिटी दी इहो जिहियां अवेयरनैस वालियां गल्लां तुहाडे सामणे लियाईए, ते उहदे लई साडा साथ देण दे लई बहुत ही अच्छे राइटर साडे अपने शहर दे बलवीर कौर ढिल्लों साडे नाल बुधवार आउंदे ने। सो उहनां नूं जी आया कहिंदे आ पहलां शो दे विच, ते उस तों बाद साडे नाल इक खास होर गैसट सीनियर जर्नलिस्ट जसवीर सिंह जी पट्टी पंजाब तों जुड़नगे, ते असी खबरां वी तुहाडे नाल पंजाब दीआं सांझीआं करांगे। सो बलवीर जी जी आयां नूं जी, तुहानूं सत श्री अकाल बोलजिंदर जी, सत श्री अकाल सारे सांझा टीवी ते प्रोग्राम देखण वालिआं नूं प्यार भरी सत श्री अकाल जी। थैंक यू बलवीर जी, बहुत वधिया लगदा जो तुसीं बुधवार आउंदे, ते हमेशा ही असीं कुछ ना कुछ प्लान कीता हुंदा वी असीं की करना, पर शो दे विच थोड़ियां जिहियां चेंजेस होईआं, ते हुण असीं पंजाब तों ताज़ियां ताज़ियां खबरां लैण दी सानूं आदत पै गई आ ना, ते खास तौर ते जदों जसवीर सिंह पट्टी साडे नाल खास खास पंजाब दीआं चुणवीआं खबरां बिलकुल बलवीर जी उन्हां नूं चेक करदे हैगे, शायद उन्हां वल्लों कोई नेटवर्क दी प्रॉब्लम आ रही सी, सानूं आवाज नहीं उन्हां दी सुन पा रही सी, ਤੇ ਪਰ ਫਿਰ ਅਸੀਂ ਦੇਖਦੇ ਹਾਂ ਉਹਨਾਂ ਦੇ ਨਾਲ ਫਿਰ ਤੋਂ ਕੰਟੈਕਟ ਕਰਨ ਦੀ ਜੇ ਫਿਰ ਤੋਂ ਉਹਨਾਂ ਦੀ ਸਾਨੂੰ ਗੱਲਬਾਤ ਸੁਣ ਸਕੇ। ਪਰ ਹਮੇਸ਼ਾ ਹੀ ਪੰਜਾਬ ਦੀਆਂ ਜਦੋਂ ਖਬਰਾਂ ਦੀ ਗੱਲ ਕਰਦੇ ਹਾਂ ਤੇ ਰਾਈਟ ਨਾਓ ਪੰਜਾਬ ਦੀ ਜੋ ਸਥਿਤੀ ਆ, ਪੰਜਾਬ ਦੇ ਵਿੱਚ ਕਿਸਾਨਾਂ ਦੀ ਜੋ ਸਥਿਤੀ ਹੈ, ਸੋ ਗਰਾਊਂਡ ਲੈਵਲ ਦੇ ਉੱਤੇ ਕੰਮ ਹੋ ਰਿਹਾ ਹੈਗਾ ਆ, ਪਰ ਬਹੁਤ ਦਿਨਾਂ ਤੋਂ ਅਸੀਂ ਡਿਸਕਸ ਕਰਦੇ ਆ ਰਹੇ ਹਾਂ ਕਿ 31 ਜਥੇਬੰਦੀਆਂ ਆ ਵੱਖ ਵੱਖ ਥਾਵਾਂ ਦੇ ਉੱਤੇ ਮੋਰਚੇ ਲਾ ਕੇ ਬੈਠੇ ਨੇ ਕਿਸਾਨ, ਪਰ ਜਿਸ ਹਿਸਾਬ ਦੇ ਨਾਲ ਮੋਦੀ ਨਰਿੰਦਰ ਮੋਦੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਕਹਿਤਾ ਕਿ ਹੋਣਾ ਹੀ ਨਹੀਂ, ਮੈਂ ਤਾਂ ਚੇਂਜ ਹੀ ਨਹੀਂ ਹੋਣਾ ਬਿੱਲ, ਪਰ ਹੁਣ ਆਉਣ ਵਾਲੇ ਸਮੇਂ ਵਿੱਚ ਸਥਿਤੀ ਕਿਹੋ ਜਿਹੀ ਹੋਵੇਗੀ ਇਹ ਬੜਾ ਮੁਸ਼ਕਲ ਜਿਹਾ ਆਇਆ ਕਹਿਣਾ ਸਾਰਾ ਕੁਛ, ਪਰ ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਧਰਤੀ ਦੀ, ਸਵੇਰੇ ਉੱਠਦੇ ਸਾਰੇ ਇਹੀ ਖਬਰਾਂ ਜਾਣਨੀਆਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ। ਸੋ ਰਾਜਨੀਤੀ ਆ ਜਿਹੜੀ ਕੁਛ ਇੱਕ ਇਹੋ ਜਿਹੇ ਲੋਕ ਆ ਜਿਹੜੇ ਉਹ ਤੁਹਾਨੂੰ ਜਿਹੜਾ ਕਹਿ ਲਓ ਕਿ ਕਿਸੇ ਨਾ ਕਿਸੇ ਤਰ੍ਹਾਂ ਉਲਝਾ ਕੇ ਹੀ ਰਹੇ। ਸੋ ਬਿਲਕੁਲ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਰਾਜਨੀਤੀ ਦੀ, ਤੇ ਮੈਨੂੰ ਇੱਕ ਗੱਲ ਕਦੇ ਕਦੇ ਆਉਂਦੀ ਹੈ ਕਿ ਬੇਸ਼ੱਕ ਅਸੀਂ ਉਸ ਧਰਤੀ ਦੇ ਜੰਮੇ ਪਲੇ ਹਾਂ ਬਲਵੀਰ ਜੀ, ਉੱਥੋਂ ਹੀ ਇੱਥੇ ਅਸੀਂ ਆਏ ਹਾਂ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਸੋਚਦੇ ਹਾਂ ਕਿ ਅਸੀਂ ਮੁੱਖਾਂ 'ਚ ਆ ਤਾਂ ਗਏ ਹਾਂ, ਪਰ ਸਾਡੀ ਜਿਹੜੀ ਸੁਰਤ ਆ, ਜਿਹੜੀ ਸਾਡੀ ਸੋਚ ਆ, ਉਹ ਹਮੇਸ਼ਾ ਉਹਨਾਂ ਮੁਲਕਾਂ ਦੇ ਨਾਲ ਰਿਲੇਟ ਕਰਦੀ ਰਹਿੰਦੀ ਹੈ। ਸੋ ਸਾਨੂੰ ਹਮੇਸ਼ਾ ਲੱਗਦਾ ਰਹਿੰਦਾ ਕਿ ਉਸ ਮੁਲਕ ਦੇ ਵਿੱਚ ਕੀ ਹੋ ਰਿਹਾ। ਸੋ ਮੇਨ ਜਿਹੜਾ ਅੱਜ ਕੱਲ੍ਹ ਮੁੱਦਾ ਚੱਲ ਰਿਹਾ ਕਿਸਾਨਾਂ ਦਾ, ਤੇ ਉਸ ਦੇ ਨਾਲ ਨਾਲ ਤੁਸੀਂ ਜਾਣਦੇ ਹੋ ਕਿ ਕੈਪਟਨ ਅਮਰਿੰਦਰ ਹੁਣਾਂ ਦੇ ਬੇਟੇ ਰਾਣਿੰਦਰ ਸਿੰਘ ਹੁਣਾਂ ਨੂੰ ਵੀ ਜਿਹੜਾ ਈਡੀ ਨੇ ਉਹਨਾਂ ਦੇ ਵੀ ਲਈ ਵੀ ਜਿਹੜਾ ਉਹਨਾਂ ਨੂੰ ਪੇਸ਼ ਹੋਣ ਲਈ ਕਹਿ ਦਿੱਤਾ ਨਵੰਬਰ ਦੇ ਵਿੱਚ, ਇਹਦੀ ਵੀ ਜਾਣਕਾਰੀ ਅਸੀਂ ਜਸਵੀਰ ਸਿੰਘ ਪੱਟੀ ਹੁਣਾਂ ਤੋਂ ਲੈਣੀ ਸੀ, ਪਰ ਕੁਛ ਟੈਕਨੀਕਲ ਪ੍ਰੋਬਲਮਸ ਕਰਕੇ ਜਿਹੜਾ ਉਹਨਾਂ ਦੇ ਨਾਲ ਰਾਬਤਾ ਨਹੀਂ ਕਾਇਮ ਹੋ ਰਿਹਾ, ਪਰ ਉਮੀਦ ਹੈ ਕਿ ਛੇਤੀ ਹੀ ਰਾਬਤਾ ਉਹਨਾਂ ਦੇ ਨਾਲ ਕਾਇਮ ਕਰਾਂਗੇ। ਤੇ ਤੁਸੀਂ ਜਾਣਦੇ ਹੋ ਕਿ ਆਪਣੀ ਸਿਟੀ ਦੇ ਵਿੱਚ ਵੀ ਬਹੁਤ ਕੁਛ ਹੋ ਰਿਹਾ, ਸੋ ਇਲੈਕਸ਼ਨ ਹੋ ਕੇ ਹਟੀਆਂ ਨੇ,
ਤੇ ਇਲੈਕਸ਼ਨ ਦੇ ਵਿੱਚ ਬਹੁਤ ਕੁਛ ਸਾਡੇ ਸਾਹਮਣੇ ਆਇਆ, ਅਸੀਂ ਸੋਚਿਆ ਨਹੀਂ ਸੀ ਕਿ ਇਲੈਕਸ਼ਨ ਦੇ ਜਿਹੜੇ ਇਹੋ ਜਿਹੇ ਸਿੱਟੇ ਨਿਕਲ ਕੇ ਸਾਹਮਣੇ ਆਉਣਗੇ। ਹਾਂਜੀ, ਲੱਗਦਾ ਪੱਟੀ ਸਾਹਿਬ ਆ ਗਏ ਆ। ਬਿਲਕੁਲ ਜੀ, ਅਸੀਂ ਇੱਕ ਵਾਰੀ ਫਿਰ ਟਰਾਈ ਕਰਦੇ ਹਾਂ। ਸੋ ਪੱਟੀ ਸਾਹਿਬ ਸਾਡੇ ਨਾਲ ਜੁੜ ਰਹੇ ਨੇ ਪੰਜਾਬ ਤੋਂ। ਹਾਂਜੀ ਪੱਟੀ ਸਾਹਿਬ ਜੀ, ਜੀ ਆਇਆਂ ਨੂੰ ਤੁਹਾਡੀ ਆਵਾਜ਼ ਨਹੀਂ ਜੀ ਸਾਨੂੰ ਆ ਰਹੀ ਸੀ, ਕਿਵੇਂ ਹੁਣ ਠੀਕ ਠਾਕ ਆ ਰਹੀ ਆ ਜੀ ਆਵਾਜ਼? ਸਤਿ ਸ਼੍ਰੀ ਅਕਾਲ ਜੀ। ਨਹੀਂ ਜੀ, ਹਾਲੇ ਵੀ ਅਸੀਂ ਤੁਹਾਨੂੰ ਸੁਣ ਨਹੀਂ ਪਾ ਰਹੇ ਜੀ, ਤੁਹਾਡੀ ਸਾਨੂੰ ਆਵਾਜ਼ ਨਹੀਂ ਪੱਟੀ ਸਾਹਿਬ ਆ ਰਹੀ ਜੀ। ਹਾਂਜੀ ਹੁਣ ਠੀਕ ਹੈ ਜੀ, ਠੀਕ ਹੈ, ਤੁਹਾਡੀ ਆਵਾਜ਼ ਆ ਰਹੀ ਹੈਗੀ ਆ। ਮੇਰੇ ਖਿਆਲ ਸ਼ਾਇਦ ਤੁਸੀਂ ਹੈੱਡਫੋਨ ਲਾਏ ਸੀ, ਉਹਦੇ ਕਰਕੇ ਤੁਹਾਡੀ ਆਵਾਜ਼ ਨਹੀਂ ਸਾਨੂੰ ਆ ਪਾ ਰਹੀ ਸੀ। ਜੀ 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 ਹਾਂਜੀ। ਸੋ ਜੀ ਆਇਆਂ ਨੂੰ ਜੀ ਤੁਹਾਨੂੰ ਸਾਂਝਾ ਟੀਵੀ ਤੇ, ਔਰ ਸਾਨੂੰ ਤੇ ਲੱਗਾ ਪਤਾ ਨਹੀਂ ਕਿ ਮੇਰੇ ਵੱਲੋਂ ਨਜ਼ਰ ਲੱਗੀ ਲੱਗਦੀ ਹੈ ਜੀ, ਮੇਰੇ ਵੱਲੋਂ ਸਾਂਝਾ ਟੀਵੀ ਦੇ ਸਰੋਤਿਆਂ ਤੇ ਦਰਸ਼ਕਾਂ ਨੂੰ ਜਿਹੜੀ ਆ ਉਹ ਸਤਿਕਾਰ ਭਰੀ। ਬਲਬੀਰ ਨੇ ਕਿਹਾ ਸੀ ਪਿਆਰ ਭਰੀ, ਮੈਂ ਕਹਿੰਦਾ ਸਤਿਕਾਰ ਭਰੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਭੱਟੀ ਸਾਹਿਬ, ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਹੁਣ ਮੈਂ ਤੇ ਬਲਵੀਰ ਇਹੀ ਪੰਜਾਬ ਦੀ ਗੱਲ ਡਿਸਕਸ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ, ਤੇ ਹੁਣ ਜਿਹੜੀਆਂ ਕੁਛ ਇੱਕ ਪੰਥਕ ਜਥੇਬੰਦੀਆਂ ਨੇ ਫਿਰ ਤੋਂ ਜਿਹੜਾ ਧਰਨੇ ਦੀ ਗੱਲ ਕੀਤੀ ਹੈਗੀ ਆ, ਤੇ ਕੁਛ ਇੱਕ ਪਰਚੇ ਦਰਜ ਕਰਾਉਣ ਦੀ ਵੀ ਗੱਲ ਹੋਈ ਆ। ਸੋ ਮੈਂ ਚਾਹੂੰਗੀ ਕਿ ਪਹਿਲਾਂ ਸਾਨੂੰ ਤੁਸੀਂ ਥੋੜ੍ਹਾ ਜਿਹਾ ਐਸ ਜੀ ਪੀ ਸੀ ਦੇ ਬਾਰੇ ਡਿਟੇਲ ਦੇ ਵਿੱਚ ਦੱਸੋ ਕਿ ਹੁਣ ਕਿਹੜੀਆਂ ਜਥੇਬੰਦੀਆਂ ਤੇ ਕੀ ਹੋ ਰਿਹਾ ਹੈਗਾ। ਜਿਹੜੀ ਸ਼੍ਰੋਮਣੀ ਕਮੇਟੀ ਆ ਜੀ, ਉਹਨਾਂ ਦੇ 328 ਸਰੂਪ ਜਿਹੜੇ ਗੁੰਮ ਹੋਏ ਸੀ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਨੇ ਦਹਿਦਰ ਅਕਾਲ ਤਖਤ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਆਪਣੀ ਪੰਥਕ ਮਰਿਆਦਾ ਅਨੁਸਾਰ ਜਿਹੜੀ ਕਾਰਵਾਈ ਕਰੋ ਜੀ, ਤੇ ਦਹਿਦਰ ਅਕਾਲ ਤਖਤ ਨੇ ਮੋੜਵਾਂ ਜਵਾਬ ਦਿੱਤਾ ਵੀ ਤੁਹਾਨੂੰ ਇੱਕ ਮਹੀਨਾ ਪਹਿਲਾਂ ਕਿਹਾ ਸੀ ਵੀ ਜਿਹੜੇ ਬੰਦੇ ਦੋਸ਼ੀ ਆ 328 ਸਰੂਪ ਗੁੰਮ ਕਰਦੇ, ਉਹਨਾਂ ਖਿਲਾਫ਼ ਤੁਸੀਂ ਜਿਹੜੀ ਫੌਜਦਾਰੀ ਕਾਰਵਾਈ ਕਰੋ ਜੀ। ਕਾਰਵਾਈ ਨੂੰ ਲੈ ਕੇ 40 ਦਿਨ ਸਤਿਕਾਰ ਕਮੇਟੀ ਵਾਲੇ ਬਾਹਰ ਉੱਥੇ ਮੋਰਚਾ ਲਗਾ ਕੇ ਬੈਠੇ ਰਹੇ ਤੇ ਅਖੀਰ ਉਹਨਾਂ ਦਾ ਮੋਰਚਾ ਜਿਹੜਾ ਸੀ ਹਿੰਸਕ ਹੋ ਗਿਆ। ਹਿੰਸਕ ਹੋਣ ਤੋਂ ਬਾਅਦ 41 ਦਿਨ ਬਸ ਡਾਂਗਾ ਸੁੱਟੇ ਚੱਲੇ, ਜਿਹੜੀ ਬੜੀ ਅਫਸੋਸ ਵਾਲੀ ਗੱਲ ਜੀ। ਉਹਦੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ DGP ਦੇ ਪੇਸ਼ ਹੋ ਕੇ ਮੁਕੱਦਮਾ ਦਰਜ ਕਰਾਇਆ ਤੇ ਉਹਦੀ ਬੜੀ ਔਖਿਆਈ ਹੋਈ ਸ਼੍ਰੋਮਣੀ ਕਮੇਟੀ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜੀ। ਸ਼੍ਰੋਮਣੀ ਅਕਾਲੀ ਦਲ ਨੂੰ ਦੁਖਿਆਈ ਇਸ ਕਰਕੇ ਹੋਈ ਵੀ ਉਹਨਾਂ ਦਾ ਪ੍ਰਬੰਧ ਉੱਥੇ ਆ, ਲੇਕਿਨ ਜਦੋਂ ਤੁਸੀਂ ਕਿਤੇ ਪੁੱਛੋ ਨਾ ਸੁਖਬੀਰ ਸਿੰਘ ਬਾਦਲ ਨੂੰ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੀ ਸ਼੍ਰੋਮਣੀ ਕਮੇਟੀ 'ਚ ਫਲਾਣਾ ਕੰਮ ਰੁਕ, ਕਹਿੰਦੇ ਸਾਡੀ ਦਖਲ ਤਾਂ ਆਈ ਕੋਈ ਨਹੀਂ ਜੀ, ਸਾਡੀ ਸ਼੍ਰੋਮਣੀ ਕੋਲ ਲੈਣਾ ਦੇਣਾ ਨਹੀਂ। ਲੇਕਿਨ ਇਸ ਮਾਮਲੇ ਸਭ ਤੋਂ ਪਹਿਲਾਂ ਬਿਆਨ ਸੁਖਬੀਰ ਸਿੰਘ ਬਾਦਲ ਦਾ ਆਇਆ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਖਿਲਾਫ਼ ਜਿਹੜਾ ਉਹਨਾਂ ਦੇ ਮੈਂਬਰਾਂ ਦੇ ਖਿਲਾਫ਼ ਮੁਕੱਦਮਾ ਕਿਉਂ ਦਰਜ ਕੀਤਾ ਗਿਆ ਜੀ। ਦੂਜੇ ਪਾਸੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਅੱਜ ਇੱਕ ਪੱਤਰ ਲਿਖਿਆ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਚੀਫ ਸੈਕਟਰੀ ਨੂੰ ਵੀ ਇਹ ਪਰਚਾ ਜਿਹੜਾ ਗਲਤ ਦਰਜ ਕੀਤਾ, ਤੁਸੀਂ ਜਿਹੜਾ ਕ੍ਰੋਸ ਪਰਚਾ ਦਰਜ ਕੀਤਾ ਗਿਆ ਉਹ ਦੋਸ਼ੀ, ਉਹ ਤੇ ਸਾਡੇ ਬੰਦੇ ਤੇ ਕੀਤਾ ਹੀ ਕੁਛ ਨਹੀਂ ਜੀ। ਤੇ ਦੁਨੀਆਂ ਭਰ ਦੇ ਵਿੱਚ ਉਹ ਵੀਡੀਓ ਵਾਇਰਲ ਹੋ ਚੁੱਕੀ ਆ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿੱਦਾਂ ਜਾ ਕੇ ਉਹਨਾਂ ਦੇ ਹਮਲੇ ਕੀਤੇ, ਕਿੱਦਾਂ ਡਾਂਗ ਸੋਟੇ ਚਲਾਏ, ਕਿੱਦਾਂ ਉਹਨਾਂ ਦੀ ਕੁੱਟਮਾਰ ਕੀਤੀ, ਉਹ ਵੀਡੀਓ ਸਾਰਿਆਂ ਨੇ ਵੇਖੀਆਂ। ਹੁਣ ਇਸ ਰੋਸ ਨੂੰ ਲੈ ਕੇ ਜੀ, ਉਸ ਰੋਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਡੈਮੋਕਰੇਟਿਕ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਹੋਰ ਜਥੇਬੰਦੀਆਂ ਜਿਹੜੀ ਅਸੀਂ ਸਾਡੀ ਆਪਣੀ ਹਵਾਲਾ ਕਮੇਟੀ ਸੀ ਉਹ ਕੀ ਜਥੇਬੰਦੀਆਂ ਸੀ, ਉਹਨਾਂ ਨੇ ਅੱਜ ਇੱਕ ਸੰਕੇਤਕ ਤੌਰ ਤੇ ਦਰਬਾਰ ਸਾਹਿਬ ਨੂੰ ਜਾਂਦੇ ਵਿਰਾਸਤੀ ਜਿਹੜਾ ਰਸਤਾ ਮਾਰਗ ਆ ਜੀ, ਉੱਥੇ ਦੋ ਤੇ ਧਰਨਾ ਦਿੱਤਾ ਬੈਠ ਕੇ ਉੱਥੇ, ਨਾਲੇ ਵਾਹਿਗੁਰੂ ਦਾ ਨਾਮ ਜਪਿਆ, ਬਾਬੇ ਦਾ ਨਾਮ ਜਪਿਆ, ਨਾਲੇ ਧਰਨਾ ਦਿੱਤਾ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਦੋਸ਼ੀ ਆ। ਜਿਹਨਾਂ ਵਿਅਕਤੀਆਂ ਨੇ, ਜਿਹਨਾਂ ਮੁਲਾਜ਼ਮਾਂ, ਜਿਹਨਾਂ ਟਾਸਕ ਫੋਰਸ ਸਤਿਕਾਰ ਕਮੇਟੀ ਤੇ ਹਮਲਾ ਕੀਤਾ, ਉਹਨਾਂ ਖਿਲਾਫ਼ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫ਼ਤਾਰ ਕੀਤਾ ਜਾਵੇ ਜੀ। ਕਹਿਣ ਦਾ ਭਾਵ ਇਹ ਆ ਵੀ ਅਸੀਂ ਜਿਹੜੇ ਉਹ ਆਪਸ ਵਿੱਚ ਉਲਝ ਗਏ ਹਾਂ, ਆਉਂਦੇ ਹੁੰਦੇ ਸਿੱਖ ਨੂੰ ਸਿੱਖ ਮਾਰੇ ਜਾ ਮਾਰੇ ਕਰਤਾਰ, ਸਾਡੀ ਉਹ ਹਾਲਤ ਬਣੀ, ਉਹਨਾਂ ਆਪਸ ਵਿੱਚ ਅਸੀਂ ਰੁਲਝ ਗਏ, ਭਰਾ ਮਾਰੂ ਸਾਡੇ ਤੋਂ ਚੁੱਕੀ ਹੈ ਜੀ ਜੀ ਬਿਲਕੁਲ। ਇਹਦੇ ਤੋਂ ਬਚਣ, ਇਹ ਤੋਂ ਬਚਣ ਵਾਸਤੇ ਰਸਤਾ ਇੱਕੋ ਹੀ ਆ ਵੀ ਜਹਿਦਰ ਅਕਾਲ ਤਖ਼ਤ ਨੂੰ ਤੁਰੰਤ ਹਰਕਤ 'ਚ ਆਉਣਾ ਚਾਹੀਦਾ ਵਾ, ਦੋਵਾਂ ਧਿਰਾਂ ਤਾਂ ਕਿ ਇਹ ਸਮਝੌਤਾ ਕਰਾਉਣਾ ਚਾਹੀਦਾ ਵਾ, ਤਾਂ ਕਿ ਅਸੀਂ ਕੋਰਟਾਂ ਕਚਹਿਰੀਆਂ ਦੇ ਵਿੱਚ ਤੇ ਆਪਣੀਆਂ ਜਿਹੜੀਆਂ ਦਸਤਾਰਾਂ ਥਾਣੇ 'ਚ ਲਾਉਣ ਤੋਂ ਬਚ ਗਈਏ ਜੀ ਬਿਲਕੁਲ। ਤੇ ਜਦੋਂ ਅਸੀਂ ਗੱਲ ਜੀ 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 ਬਿਲਕੁਲ। ਤੇ ਦੂਜੀ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਜਿਹੜੀਆਂ ਲੌਂਗੋਵਾਲ ਹੋਣਾ ਵੱਲੋਂ ਜਿਹੜੀਆਂ ਪੰਥਕ ਜਥੇਬੰਦੀਆਂ ਉਹਨਾਂ ਤੇ ਕੜਾ ਨੋਟਿਸ ਵੀ ਲਿਆ ਗਿਆ, ਇਹ ਕਿਹੜਾ ਨੋਟਿਸ ਹੁਣ ਲਿਆ ਗਿਆ ਪੰਥਕ ਜਥੇਬੰਦੀਆਂ ਤੇ?
ਮੈਂ ਇਹੀ ਲਿਆ ਜੀ ਜਥੇਬੰਦੀਆਂ ਨੂੰ ਉਹਨੇ ਇੰਨੀ ਗੱਲ ਕਹਿ ਦਿੱਤੀ ਵੀ ਤੁਸੀਂ ਇੱਥੇ ਪ੍ਰਦਰਸ਼ਨ ਨਹੀਂ ਕਰ ਸਕਦੇ। ਭਾਈ ਲੌਂਗੋਵਾਲ ਨੂੰ ਪਤਾ ਹੋਣਾ ਚਾਹੀਦਾ ਵੀ ਜਿੰਨੇ ਵੀ ਸਾਡੇ ਗੁਰਦੁਆਰਾ ਸਰਦਾਰ ਲਹਿਰ ਦੇ ਮੋਰਚੇ 'ਚ ਮੋਰਚੇ ਲੱਗੇ ਨੇ, ਭਾਵੇਂ ਉਹ ਗੁਰੂ ਕੇ ਬਾਗ ਦਾ ਮੋਰਚਾ ਹੋਵੇ ਤੇ ਭਾਵੇਂ ਉਹ ਐਮਰਜੈਂਸੀ ਮੋਰਚਾ ਹੋਵੇ, ਭਾਵੇਂ ਉਹ ਨਨਕਾਣਾ ਸਾਹਿਬ ਦਾ ਮੋਰਚਾ ਹੋਵੇ, ਉਹ ਗੁਰਦੁਆਰੇ 'ਚ ਸ਼ੁਰੂ ਹੁੰਦੇ ਨੇ, ਤੁਸੀਂ ਪ੍ਰਦਰਸ਼ਨ ਨਹੀਂ ਕਰ ਸਕਦੇ। ਭਾਈ ਜੋ ਪ੍ਰਦਰਸ਼ਨ ਕਰ ਸਕਦੇ ਤੇ ਤੁਸੀਂ ਪ੍ਰਦਰਸ਼ਨ ਕਰਨ ਦਾ ਮੌਕਾ ਹੀ ਕਿਉਂ ਦਿੰਦੇ ਅਗਲਿਆਂ ਨੂੰ? ਬਿਲਕੁਲ ਜੀ, ਕਰਨਾ ਦਿਓ। ਜਿਹੜੀ ਗੱਲ ਉਹ ਕਹਿ ਰਹੇ ਉਹਨਾਂ ਦੀ ਮੰਨੋ, ਉਹਨਾਂ ਦੀ ਤਸੱਲੀ ਕਰਾਓ ਵੀ ਤੁਸੀਂ ਠੀਕ ਹੋ ਜਾਂ ਗਲਤ। ਡਾਂਸ ਸੂਟਾ ਕਰਨਾ ਮਤਲਬ ਕੀ ਹੋਇਆ ਜੀ? ਬਿਲਕੁਲ, ਲੌਂਗੋਵਾਲ ਸਾਹਿਬ ਇਤਿਹਾਸ ਤੋਂ ਉਹਨੇ ਲੱਗਦੇ ਆ, ਜੇ ਇਤਿਹਾਸ ਪੜਿਆ ਹੁੰਦਾ ਤੇ ਉਹਨਾਂ ਧਰਨਾ ਨਹੀਂ ਦਿੱਤਾ। ਉਹਨਾਂ ਕਹਿੰਦੇ ਮੋਰਚਾ ਲਾਇਆ ਸੀ ਵੀ 328 ਸਰੂਪ ਜਿਹੜੇ ਗੁੰਮ ਹੋਏ ਆ ਉਹਨਾਂ ਦੇ ਦੋਸ਼ੀਆਂ ਨੂੰ ਸਜਾਵਾਂ ਦਿੱਤੀਆਂ ਜਾਣ ਜੀ। ਜਿਹੜੇ ਰਣਿੰਦਰ ਸਿੰਘ ਗੁਰੂ ਜੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨੇ, ਕੇਸ ਚੱਲਦਾ ਸੀਗਾ, ਕੇਸ ਸੀ ਤੁਹਾਡਾ ਮਨੀ ਲਾਂਡਰਿੰਗ ਦਾ, ਇਨਕਮ ਟੈਕਸ ਦਾ। ਉਹਦੇ ਵਿੱਚ ਪਹਿਲਾਂ ਤੇ ਇੰਨਾ ਕੁਛ ਪਾਇਆ ਨਹੀਂ, ਕੀਤਾ ਨਹੀਂ। ਜਦੋਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਸੀ 3 ਕਾਨੂੰਨ ਜਿਹੜੇ ਪਾਸ ਕੀਤੇ ਸੀਗੇ ਕੇਂਦਰ ਸਰਕਾਰ ਨੇ, ਉਹ ਪੰਜਾਬ ਵਿਧਾਨ ਸਭਾ 'ਚ ਰੱਦ ਕਰਕੇ ਤੇ ਉਹਨਾਂ ਦੇ ਮੁਤਾਬਕ ਆਪਣੇ 3 ਮਤੇ ਪਾਸ ਕੀਤੇ ਜੀ। ਤੋਂ ਨਾਰਾਜ਼ ਹੋ ਕੇ ਤੇ ਕੇਂਦਰ ਨੇ ਹੁਣ ਉਹਨਾਂ ਦੇ ਬੇਟੇ ਤੇ ਸਕੰਜਾ ਕਸਣਾ ਸ਼ੁਰੂ ਕਰ ਦਿੱਤਾ ਈਡੀ ਦਾ, ਵੀ ਭਾਈ ਤੂੰ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇ। ਕੈਪਟਨ ਅਮਰਿੰਦਰ ਸਿੰਘ ਨੇ ਇੰਨੀ ਗੱਲ ਕਹੀ ਆ ਵੀ ਰਣਿੰਦਰ ਨੂੰ ਕੋਈ ਪਹਿਲੀ ਵਾਰੀ ਸੰਭਣ ਨਹੀਂ ਆਏ ਜੀ, ਨਾ ਕੋਈ ਚਿੰਤਾ ਹੀ ਆ। ਜੇ ਮਾਮਲਾ ਇਨਕਮ ਟੈਕਸ ਤੇ ਵੱਧ ਤੋਂ ਵੱਧ ਕੀ ਜੁਰਮਾਨਾ ਪਾ ਦੋ, ਕਰੋੜ ਦੋ ਰੁਪਇਆ, ਕੀ ਫਰਕ ਪਊਗਾ ਉੱਥੇ? ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਅਸੀਂ ਜੋ ਕੀਤਾ ਠੀਕ ਕੀਤਾ ਸੀ, ਕਿਸਾਨਾਂ ਦੇ ਹੱਕ 'ਚ ਸੀ, ਪੰਜਾਬ ਦੇ ਕਿਸਾਨਾਂ ਨੂੰ ਬਰਬਾਦ ਨਹੀਂ ਹੋਣ ਦੇਣਾ ਜੀ। ਬੁਲਾਇਆ ਸੀ ਇਹਨਾਂ ਨੂੰ ਤੇ ਉਦੋਂ ਰਣਿੰਦਰ ਸਿੰਘ ਹੋਰਾਂ ਦੀ ਇੱਕ ਮੀਟਿੰਗ ਸੀ ਦਿੱਲੀ ਦੇ ਵਿੱਚ, ਜਿਹੜੀ ਇੱਕ ਪ੍ਰਧਾਨ ਨੇ ਕਮੇਟੀ ਬਣਾਈ ਉਹਦੀ, ਉਹ ਪ੍ਰਧਾਨ ਦੇ ਵਿੱਚ ਤੇ ਉਹਦੀ ਮੀਟਿੰਗ ਸੀ, ਉਹਦੇ ਚ ਕਹੇ ਸੀਗੇ। ਹੁਣ ਇਹਨਾਂ ਨੂੰ ਈਡੀ ਕਿਹਾ ਵੀ 6 ਨਵੰਬਰ ਨੂੰ ਤੁਸੀਂ ਇਸੇ ਮੇਰੇ ਸਾਡੇ ਦਫ਼ਤਰ ਜਾ ਕੇ ਜਲੰਧਰ ਪੇਸ਼ ਹੋ ਜੀ। ਉਹਨੇ ਆਪਣਾ ਬੰਦਾ ਭੇਜ ਕੇ ਕਿਹਾ ਵੀ ਮੈਨੂੰ ਇਹ ਦੱਸਿਆ ਜਾਵੇ, ਸਮਾਂ ਤੁਸੀਂ ਭੇਜਤੇ ਆ ਵੀ ਕਿਹੜੇ ਕੇਸ ਭੇਜੇ ਜੇ, ਜਾਣਕਾਰੀ ਦਿੱਤੀ ਜਾਵੇ ਤਾਂ ਕਿ ਉਹਦੀ ਮੈਂ ਤਿਆਰੀ ਕਰਕੇ ਉਹਦੇ ਡਾਕੂਮੈਂਟਸ ਲੈ ਕੇ ਆਵਾਂ ਜੀ। ਬਿਲਕੁਲ, ਤੇ ਪੱਟੀ ਸਾਹਿਬ ਜੀ ਜੀ ਜਾਂਦੇ ਪਤਾ, ਲੇਕਿਨ ਉਹਨਾਂ ਨੇ ਇੰਨੀ ਗੱਲ ਜਿਹੜੀ ਕੈਪਟਨ ਨੇ ਕਹਿਣਾ ਵੀ ਕੋਈ ਗੱਲ ਨੀ, ਬੜੇ ਸਾਹਮਣੇ ਆਉਂਦੇ ਆ ਤੁਹਾਨੂੰ ਬਲਜਿੰਦਰ ਜੀ ਮੈਂ ਦੱਸ ਦਿਆਂ। ਪਹਿਲਾਂ ਇਸ ਤੋਂ ਕੀ ਹੁੰਦਾ ਸੀ ਵੀ ਇੱਕ ਵਾਰੀ 2004 ਮੇਰੇ ਖਿਆਲ ਸ਼ਾਇਦ ਇਹ ਗੱਲ ਹੈਗੀ 12 ਦੀ ਗੱਲ ਆ ਜੀ, 12-14 ਦੀ ਗੱਲ ਆ, ਜਿਹੜੀ CBI ਤੇ ED ਬਾਰੇ ਗੱਲ ਕੀਤੀ ਸੀ ਤਤਕਾਲੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਉਹਨੇ ਕਿਹਾ ਸੀ ਵੀ ਤੁਸੀਂ ਜਿਹੜੇ ਉਹ ਕੇਂਦਰ ਸਰਕਾਰ ਦੇ ਤੋਤੇ ਹੋ ਜੀ, ਪਿੰਜਰੇ ਵਾਲੇ ਤੋਤੇ, ਜੋ ਉਹ ਬੋਲਦੇ ਉਹਦੀ ਨਕਲ ਕਰਦੇ ਹੋ ਤੁਸੀਂ, ਤੇ ਇੱਥੇ ਹੋ ਰਿਹਾ ਵੀ ਜੋ ਕੁਛ ਕੇਂਦਰ ਕਹਿੰਦੀ ਆ ਇਹ ਸਾਡੀਆਂ ਏਜੰਸੀਆਂ ਉਹ ਕਰਦੀਆਂ। ਔਰ ਕਿਸੇ ਵੇਲੇ ਇਹ ਗੱਲ ਬੜਾ ਰਿਕਾਰਡ ਹੁੰਦਾ ਸੀਗਾ, ਜਿਹੜਾ ਕੇਸ ਕਿਸੇ ਕੋਲੋਂ ਫ੍ਰੀ ਨਹੀਂ ਹੁੰਦਾ ਸੀ ਉਹ ਕਹਿੰਦੇ ਸੀ CBI ਨੂੰ ਦੇ ਦਿਓ। ਜਦੋਂ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਪਹਿਲੇ ਕੇਸ ਦੇ ਵਿੱਚ ਸਜ਼ਾ ਹੋਈ ਆ ਪੁਲਿਸ ਨੂੰ, ਉਹ ਵੀ CBI ਨੇ ਕਰਕੇ ਤੇ ਸਜ਼ਾ ਸੁਣਾਈ ਸੀ ਉਹ ਬੰਦੇ ਨੂੰ, SH ਨੂੰ 20 ਸਾਲ ਸਜ਼ਾ ਹੋਈ ਸੀ ਜੀ। ਤੇ ਅੱਜ ਉਹ CBI ਉਹ ਸਾਡੀ ED ਉਹ ਪਾਲਤੂ ਤੋਤੇ ਬਣ ਚੁੱਕੇ ਨੇ ਸੈਂਟਰ ਸਰਕਾਰ ਦੇ, ਜਿਹਦੇ ਕਰਕੇ ਰਣਿੰਦਰ ਸਿੰਘ ਬਣਾਇਆ ਗਿਆ ਜੀ। ਬਿਲਕੁਲ ਪੱਟੀ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਹੁਣ ਨਵੰਬਰ ਮਹੀਨੇ ਦੇ ਵਿੱਚ, 6 ਨਵੰਬਰ ਨੂੰ ਤਾਂ ਇਹਨਾਂ ਨੂੰ ਜਿਹੜੇ ਸੰਮਣ ਜਾਰੀ ਕਰਤੇ ਹੈਗੇ ਆ, ਤੇ ਦੂਜੇ ਪਾਸੇ 19 ਨਵੰਬਰ ਨੂੰ ਸਮੇਧ ਸੈਣੀ ਦੀ ਜਿਹੜੀ ਅਰਜ਼ੀ ਰੱਦ ਕੀਤੀ ਆ ਉਹਦੀ ਵੀ ਸੁਣਵਾਈ ਹੋਣੀ ਆ, ਸੋ ਉਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ ਦਿਓ ਕਿ ਇਹ ਤਰੀਕਾ ਹੀ ਗਾਂਹ ਤੋਂ ਗਾਂਹ ਪਈ ਜਾਣਗੀਆਂ ਜਾਂ ਕੋਈ ਕਾਰਵਾਈ ਵੀ ਹੋਵੇਗੀ। ਜਿੱਥੋਂ ਤੱਕ ਤੁਸੀਂ ਸਮੇਧ ਸਿੰਘ ਸੈਣੀ ਦੀ ਗੱਲ ਕੀਤੀ ਆ ਜੀ, ਉਹ 1 ਨਹੀਂ 2 ਵੱਡੇ ਕੇਸਾਂ 'ਚ ਬੜੀ ਬੁਰੀ ਤਰ੍ਹਾਂ ਫਸਿਆ ਜੀ। ਬਿਲਕੁਲ, ਇੱਕ ਕੇਸ ਤੇ ਜਿਹੜਾ ਇਸ ਵੇਲੇ ਬਲਵੰਤ ਸਿੰਘ ਮਲਤਾਨੀ ਦਾ ਕੇਸ ਆ ਉਹਦੇ ਵਿੱਚ ਫਸਿਆ ਹੀ ਫਸਿਆ ਵਾ ਜੀ।
ਇੱਕ 1994 ਦਾ ਜਿਹੜਾ ਸੀਬੀ ਨੇ ਜਾਂਚ ਕੀਤੀ ਸੀ ਮੇਰੇ ਖਿਆਲ ਸ਼ਾਇਦ 2008 ਚੋਂ ਮਚਿਓ ਰਿਹਾ ਸੀ ਉਹ ਸੁਪਰੀਮ ਕੋਲ ਚੱਲ ਰਿਹਾ ਵਾ ਜੀ ਉਹਨੇ ਆਪਣੇ ਧੱਕੇ ਨਾਲ ਉੱਥੋਂ ਛੋਟ ਲਈ ਸੀ ਵੀ ਮੈਨੂੰ ਤੁਸੀਂ ਪੇਸ਼ੀ ਤੋਂ ਛੋਟ ਦਿਓ ਜੀ ਸੀਬੀਆਈ ਨੇ ਐਤਕੀ ਲਿਖ ਕੇ ਦਿੱਤਾ ਕੋਰਟ ਨੂੰ ਵੀ ਨਹੀਂ ਇਹਨੂੰ ਛੋਟ ਨਾ ਦਿੱਤੀ ਜਾਵੇ ਇਹਨੂੰ ਪੇਸ਼ ਕਰ ਪੇਸ਼ ਹੋਵੇ ਇੱਥੇ ਆ ਕੇ ਜੀ ਹੁਣ ਉਹਨੂੰ ਪੇਸ਼ ਹੋਣਾ ਪੈਂਦਾ ਉਹ ਪੇਸ਼ ਹੁੰਦਾ ਜਾਂ ਨਹੀਂ ਹੁੰਦਾ ਲੇਕਿਨ ਉਹ ਬਹੁਤ ਚਾਲੂ ਚੀਜ਼ ਆ ਉਹ ਕਹਿੰਦਾ ਤਰੀਕ ਤੋਂ ਪਹਿਲਾਂ 2-3 ਦਿਨ ਜਾ ਕੇ ਤੇ ਆਪਣੀ ਹਾਜ਼ਰੀ ਲਵਾ ਕੇ ਕਹਿ ਦਿੰਦਾ ਜੀ ਮੈਂ ਇਸਤੇ ਬਿਜੀ ਮੈਂ ਨਹੀਂ ਆ ਸਕਦਾ ਜੀ ਉਸ ਦਿਨ ਹਾਈ ਫਾਈ ਉਹ ਕੇਸ ਕਿਹੜਾ ਵਾ ਇਹਦੀ ਭੈਣ ਤੇ ਇਹਦੀ ਮਾਸੀ ਇੱਕੇ ਘਰ ਚ ਰਹੀਆਂ ਸੀਗੀਆਂ ਦੋ ਭਰਾਵਾਂ ਨੂੰ ਉਹ ਮਾਸੀ ਭਣੇਵੀਂ ਸੀ ਤੇ ਦਰਾਣੀ ਜਠਾਣੀ ਵੀ ਸੀਗੀਆਂ ਜੀ ਇਹਦੀ ਭੈਣ ਦਾ ਭਣੀਏ ਦਾ ਝਗੜਾ ਚੱਲਿਆ ਤੇ ਉਹਦਾ ਡਾਈਵਰਸ ਹੋ ਗਿਆ ਇਹਨੇ ਪੂਰਾ ਬਰਬਾਦ ਕਰ ਦਿੱਤਾ ਫੜ ਕੇ ਉਹਨਾਂ ਦੀ ਏਜੰਸੀ ਸੀ ਉਹ ਬਰਬਾਦ ਕਰਤੀ ਉਹਨਾਂ ਦੇ ਘਰ ਸੀ ਬਰਬਾਦ ਤੇ ਬਿਲਡੋਜ਼ਰ ਚਲਾ ਤੇ ਛਰਿਆ ਚਿੱਟੇ ਦੇ ਬਿਲਡੋਜ਼ਰ ਦੇ ਕੋਈ ਪੁੱਛਣਾ ਜੀ ਉਹਨਾਂ ਨੇ ਇੱਕ ਭਰਾ ਚ ਮਾਰਿਆ ਗਾ ਤੇ ਇੱਕ ਜਿਹੜਾ ਸੀ ਉਹ ਵਿਦੇਸ਼ ਭੱਜ ਗਿਆ ਇੱਥੋਂ ਜਾਈ ਨਹੀਂ ਇੱਥੇ ਅੱਜ ਤੱਕ ਵਾਪਸ ਨਹੀਂ ਆਇਆ ਤੇ ਜਿਹੜੇ ਉਹਨਾਂ ਦੇ ਫਾਈਨਾਂਸਰ ਸੀਗੇ ਉਹ ਸੀ ਵਿਨੋਦ ਕੁਮਾਰ ਤੇ ਅਸ਼ੋਕ ਕੁਮਾਰ ਜੀ ਅਸ਼ੀਸ਼ ਕਪੂਰ ਉਹਨਾਂ ਦੇ ਫਾਈਨਾਂਸਰ ਸੀ ਉਹ ਗੱਡੀਆਂ ਵੇਚਦੇ ਸੀ ਉਹ ਫਾਈਨਾਂਸ ਕਰਦੇ ਸੀ ਇਹਨੇ ਉਹਨਾਂ ਨੂੰ ਕਿਹਾ ਤੁਸੀਂ ਗੱਡੀਆਂ ਫਾਈਨਾਂਸ ਨਾ ਕਰੋ ਬੰਦ ਕਰ ਦਿਓ ਜੀ ਉਹਨਾਂ ਬੰਦ ਨਹੀਂ ਕੀਤੀਆਂ ਤੇ 420 ਦਾ ਮੁਕੱਦਮਾ ਉਹਨਾਂ ਦੇ ਕਰ ਦਿੱਤਾ ਗਿਆ ਤੇ ਜਦੋਂ ਉਹ ਹਾਈ ਕੋਰਟ ਦੇ ਵਿੱਚੋਂ ਤਰੀਕ ਲੈ ਕੇ ਨਿਕਲਤਾ ਹਾਈ ਕੋਰਟ ਚ ਜ਼ਮਾਨਤ ਲੈ ਕੇ ਨਿਕਲੇ ਜੀ ਕੋਰਟ ਨੇ ਬਕਾਇਦਾ ਤੌਰ ਤੇ ਪੁਲਿਸ ਨੂੰ ਕਿਹਾ ਭਾਈ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਨਾ ਕਿਸੇ ਨਵੇਂ ਕੇਸ ਦੇ ਵਿੱਚ ਜੇ ਗ੍ਰਿਫਤਾਰ ਕਰਨਾ ਤੇ ਪਹਿਲਾਂ 8 ਦਿਨ ਦੱਸਣਾ ਪਊਗਾ ਉਹ ਤਿੰਨੇ ਬੰਦੇ ਜਦੋਂ ਕੋਰਟ ਚੋਂ ਨਿਕਲਦੇ ਬਾਹਰ ਉਹਨਾਂ ਨੂੰ ਸੰਮਣ ਫੜਾ ਦਿੱਤੇ ਜਾਂਦੇ ਵੀ ਤੁਸੀਂ ਪਰਸੋਂ ਸਾਡੀ ਅਦਾਲਤ ਫਲਾਣੇ ਥਾਣੇ ਜਾ ਕੇ ਹਾਜ਼ਰ ਹੋਣਾ ਤੁਸੀਂ ਜੀ ਐਸ ਐਚ ਓ ਸਿੰਘ ਜਿਹੜਾ ਲੁਧਿਆਣੇ ਦਾ ਹੈਗਾ ਸੀ ਉਸ ਟਾਈਮ ਦੇ ਉੱਤੇ ਫੋਕਲ ਪੁਆਇੰਟ ਦਾ ਉਹ ਕਹਿੰਦਾ ਮੇਰੀ ਗੱਡੀ ਖਰਾਬ ਹੋਈ ਨੂੰ ਨਾ ਬਿਠਾ ਲਓ ਇਹਨਾਂ ਨੇ ਨਾਲ ਬਿਠਾ ਲਿਆ ਨਾਲ ਬਿਠਾਉਣ ਤੇ ਇਹਨਾਂ ਨੂੰ ਅਗਵਾ ਕਰ ਲਿਆ ਗਿਆ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀਆਂ ਲਾਸ਼ਾਂ ਜਿਹੜੀਆਂ ਭੱਠੀ ਸੁੱਟ ਦਿੱਤੀਆਂ ਗਈਆਂ ਕਾਰ ਵੀ ਸੁੱਟ ਦਿੱਤੀ ਡਰਾਈਵਰ ਦਾ ਸਕੂਟਰ ਸੁੱਟ ਦਿੱਤਾ ਗਿਆ ਇਹ ਵੀ ਸੁੱਟ ਦਿੱਤੇ ਗਏ ਜੀ ਉਹ ਫਰਕ ਇਹ ਹੁੰਦੀ ਵੀ ਜਿਹੜੀ ਰੇਲਵੇ ਦੀ ਲਾਈਨ ਹੈ ਨਾ ਉਹਦਾ ਟੁਕੜਾ ਤੁਸੀਂ ਸੁੱਟ ਦਿੱਤੋ ਉਹ 3 ਮਿੰਟ ਦੇ ਵਿੱਚ ਸਾਰਾ ਗਲ ਜਾਂਦਾ ਪਾਣੀ ਬਣ ਜਾਂਦਾ ਜੀ ਅਸ਼ੀਸ਼ ਕਪੂਰ ਚ ਬੱਚਾ ਸੀਗਾ ਅਸ਼ੀਸ਼ ਕਪੂਰ 1994 ਤੇ ਅੱਜ ਕਿੰਨੇ ਸਾਲ ਹੋ ਗਏ 26 ਸਾਲ ਹੋ ਗਏ ਅਜੇ ਤੱਕ ਉਹਨੂੰ ਇਨਸਾਫ਼ ਨਹੀਂ ਮਿਲਿਆ ਆਂਦਾ ਮੇਰੀ ਮਾਂ ਮਰ ਗਈ ਇਨਸਾਫ਼ ਭਾਲਦੀ ਭਾਲਦੀ ਉਹਨੂੰ ਇਨਸਾਫ਼ ਨਹੀਂ ਮਿਲਿਆ ਤੇ ਮੇਰੀ ਕੋਸ਼ਿਸ਼ ਮੈਂ ਇਨਸਾਫ਼ ਲੈ ਕੇ ਰਹੂੰਗਾ ਲੇਕਿਨ ਇਹ ਇੰਨਾ ਫਰਾਡ ਕਿ ਕੋਰਟ ਚ ਪੇਸ਼ ਹੋਣ ਲੱਗਿਆ ਉਹਨੂੰ ਜਿਹੜੀ ਆ ਉਹ ਬੜੀ ਮੌਤ ਪੈਂਦੀ ਬੜਾ ਡਰਦਾ ਉੱਥੇ ਜਾ ਕੇ ਜਾਣ ਤੋਂ ਜੀ ਸੈਨ ਨੂੰ ਜਿਹੜੀ ਆ ਉਹ ਸਜ਼ਾ ਹੋਣੀ ਹੋਣੀ ਆ ਜੀ ਜਿੱਦੇ ਉੱਥੇ ਗਵਾਹ ਨਾ ਪੇਸ਼ ਕੀਤੇ ਜੀ ਪੱਟੀ ਸਾਹਿਬ ਕਹਿੰਦੇ ਕਿ ਹਰਿਆਣਾ ਵਿੱਚ ਵੀ ਕਿਸਾਨਾਂ ਨੇ ਟੋਲ ਪਲਾਜ਼ੇ ਘੇਰੇ ਆ ਬਿਲਕੁਲ ਜੀ ਪਹਿਲਾਂ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਸੀ ਉਹਨਾਂ ਨੇ ਸਿਰਫ ਜਿਹੜੇ ਸੀ ਆਗੂ ਸੀ ਉਹਨਾਂ ਦੇ ਘਰ ਘੇਰੇ ਸੀਗੇ ਜੀ ਜਿੱਥੇ ਮਿਲਦੇ ਸੀ ਘੇਰਦੇ ਸੀਗੇ ਟੋਲ ਪਲਾਜ਼ੇ ਪੰਜਾਬ 'ਚ ਘੇਰੇ ਆ ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਿਸਾਨ ਦਾ ਝੰਡਾ ਉਹਦੇ 'ਚ ਇੰਨੀ ਤਾਕਤ ਹੈਗੀ ਆ ਜਿਹੜੇ ਵੀ ਟੋਲ ਪਲਾਜ਼ੇ ਦੇ ਉੱਤੇ ਕਿਸਾਨ ਦਾ ਝੰਡਾ ਲੱਗਾ ਵਾ ਭਾਵੇਂ ਉੱਥੇ ਕੋਈ ਬੰਦਾ ਹੈਗਾ ਜਾਂ ਨਹੀਂ ਹੈਗਾ ਤੁਹਾਡੇ ਕੋਲ ਟੋਲ ਮੰਗਦਾ ਝੰਡੇ ਤੋਂ ਡਰਦਾ ਜੀ ਬਿਲਕੁਲ ਜੀ ਉਹਦੇ ਵਿੱਚ ਉਹਨਾਂ ਕਿਸਾਨਾਂ ਨੇ ਕਰ ਦਿੱਤਾ ਵਾ ਅੱਜ ਉਹਨਾਂ ਬੰਦ ਕੀਤਾ ਆਉਣ ਵਾਲੇ ਦਿਨਾਂ ਚ ਉਮੀਦ ਆ ਬਾਕੀ ਟੋਲ ਵੀ ਬੰਦ ਕਰ ਦੇਣਗੇ ਤੇ ਸਰਕਾਰ ਥੋੜੀ ਜਿਹੀ ਸੋਚਣ ਲਈ ਮਜਬੂਰ ਹੋ ਜਾਏਗੀ ਕਿਉਂਕਿ ਕਿਸਾਨੀਆਂ ਬਾਨੀਆਂ ਦੇ ਉਹਨਾਂ ਨੂੰ ਘਾਟਾ ਪੈ ਰਿਹਾ ਉਹਨਾਂ ਨੇ ਦਬਾਅ ਪਾਉਣਾ ਕਿ ਮਸਲੇ ਦਾ ਹੱਲ ਲਵੋ ਤੁਸੀਂ ਕਿੰਨੇ ਕੁ ਇਹਦਾ ਜੀ ਬਿਲਕੁਲ ਜੀ ਇਸੇ ਕਰਕੇ ਵਿੱਚ ਸਰਕਾਰ ਵੀ ਟੁੱਟ ਸਕਦੀ ਆ ਅੱਜ ਕਿਸਾਨਾਂ ਨੇ ਇਹ ਸੰਕੇਤ ਦਿੱਤੇ ਵੀ ਉੱਥੇ ਸਰਕਾਰ ਵੀ ਟੁੱਟ ਸਕਦੀ ਉੱਥੋਂ ਦੀ ਜਿਹੜੀ ਹਰਿਆਣੇ ਦੀ ਹੈਗੀ ਆ ਕਿਉਂਕਿ ਜਿਹੜੇ ਬੀਜੇਪੀ ਆ ਜਿਹੜਾ ਦੁਸ਼ਮੰਤ ਚੌਟਾਲਾ ਵਾ ਉਹ ਕਿਸਾਨਾਂ ਦੀਆਂ ਵੋਟਾਂ ਲੈ ਕੇ ਜਿੱਤਿਆ ਵਾ ਤੇ ਕਿਸਾਨ ਜਾਟ ਕਹਿੰਦੇ ਅਸੀਂ ਵੋਟ ਪਾਈ ਆ ਤੈਨੂੰ ਭਾਜਪਾ ਤੋਂ ਨਹੀਂ ਪਾਈ ਇਸ ਕਰਕੇ ਉਹਦੇ 5-6 ਜਿਹੜੇ ਐਮਐਲਏ ਆ ਉਹ ਬਗਾਵਤ ਤੇ ਕਿਸੇ ਵੇਲੇ ਬਗਾਵਤ ਕਰ ਸਕਦੇ ਆ ਇਸ ਕਰਕੇ ਉਮੀਦ ਹੋ ਕੇ ਸਾਨੂੰ ਆਸ ਆ ਵੀ ਸ਼ਾਇਦ ਜੇ ਦਬਾਅ ਬਣਾਇਆ ਤੇ ਉੱਥੋਂ ਦੀ ਸਰਕਾਰ ਵੀ ਟੁੱਟ ਸਕਦੀ ਆ ਜੇ ਸਰਕਾਰ ਟੁੱਟ ਗਈ ਤੇ ਇਹ ਬੜੀ ਵੱਡੀ ਬੇਇੱਜ਼ਤੀ ਹੋਗੀ ਬੀਜੇਪੀ ਦੀ ਜੀ ਜੀ ਬਿਲਕੁਲ ਜੀ ਪੱਟੀ ਸਾਹਿਬ ਜਦੋਂ ਅਸੀਂ ਗੱਲ ਕਰਦੇ ਆ ਸਿਰਸਾ ਡੇਰਾ ਦੀ ਤੇ ਉੱਥੇ ਦਾ ਨਾਂ ਸੁਣ ਕੇ ਹੀ ਲੋਕਾਂ ਦੇ ਕੰਨ ਚ ਕੰਨੇ ਹੋ ਜਾਂਦੇ ਆ ਕਿ ਹੁਣ ਉੱਥੇ ਨਵਾਂ ਕੀ ਹੋ ਗਿਆ
ਬੇਸ਼ੱਕ ਉਸ ਦੇ ਮੁਖੀ ਨੂੰ ਜੇਲ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਬੰਦ ਕਰਨ ਦੇ ਲਈ ਇੰਨੇ ਸਾਲ ਲੱਗ ਗਏ ਸੀ, ਬੜੇ ਉਸਦੇ ਜਿਹੜੇ ਕਾਰਨਾਮੇ ਬਾਹਰ ਨਿਕਲ ਕੇ ਆਏ ਸੀ, ਪਰ ਉੱਥੇ ਦੀ ਹੁਣ ਕੋਰ ਕਮੇਟੀ ਦੇ 3 ਮੈਂਬਰ ਹੋਰ ਉਹਨਾਂ ਦੀ ਗ੍ਰਿਫਤਾਰੀ ਦਾ ਵੀ ਹੈ, ਤੇ ਇਹ ਕਿਹੜੇ ਉਹ ਮੈਂਬਰ ਆ, ਕੀ ਹੁਣ ਮਾਮਲਾ ਸਾਹਮਣੇ ਫਿਰ ਆਇਆ? ਮਾਮਲਾ ਇਹੀ ਹੈ ਜੀ ਵੀ 1 ਜੂਨ 2015 ਨੂੰ ਜਿਹੜਾ ਇੱਕ ਸਾਡਾ ਗੁਰੂ ਗੋਬਿੰਦ ਸ੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਚੋਰੀ ਹੋਇਆ ਸੀ ਬਰਗਾੜੀ ਦੇ ਵਿੱਚੋਂ, ਚੋਰੀ ਦੇ ਕੇਸ ਦੇ ਵਿੱਚ 3 ਬੰਦੇ ਵੀ ਸ਼ਾਮਿਲ ਪਾਏ ਗਏ ਨੇ। ਇਹਨਾਂ ਵਿੱਚ ਸੰਦੀਸ਼ ਧੂਰੀ ਆ ਤੇ ਪ੍ਰਦੀਪ ਕਲੇਰ, ਇਹ ਉਹ ਬਦੇਰੇ ਦੀ ਨੈਸ਼ਨਲ ਕਾਰਜਕਾਰਨੀ ਦੇ ਕਮੇਟੀ ਦੇ ਮੈਂਬਰ ਨੇ। ਅਦਾਲਤ ਨੇ ਕਹਿਤਾ ਵੀ ਇਹਨਾਂ ਨੂੰ 20x20 ਤਰੀਕੇ 22 ਤਰੀਕ ਤੱਕ ਫੜ ਕੇ ਅਦਾਲਤ ਚ ਪੇਸ਼ ਕਰੋ। ਚੰਡੀਗੜ੍ਹ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਚ ਛਾਪੇਮਾਰੀ ਕਰ ਰਹੇ ਹਾਂ, ਜਦੋਂ ਸਾਡੇ ਕੋਲ ਕਾਬੂ ਹੋ ਗਏ ਅਸੀਂ ਅਦਾਲਤ ਚ ਪੇਸ਼ ਕਰ ਦੇਵਾਂਗੇ ਇਹਨਾਂ ਨੂੰ। ਲੇਕਿਨ ਵੀ ਡੇਰੇ ਅੰਦਰ ਪੁਲਿਸ ਜਾਂਦੀ ਹੋ ਗਿਆ ਜੀ, ਵੀ ਦਬਦਬਾ ਉੱਥੇ ਉਹਨਾਂ ਦਾ ਹੈਗਾ ਡੇਰੇ ਦੇ ਵਿੱਚ ਜੀ। 15 ਅਗਸਤ 2017 ਨੂੰ ਜਾ ਕੇ ਜਿਹੜਾ ਉੱਥੋਂ ਦਾ ਮੰਤਰੀ ਆ ਜੀ ਅਨਿਲ ਵਿਜ, ਤੇ ਬਾਬੇ ਦੇ 51 ਲੱਖ ਦਾ ਚੱਕ ਭੇਟ ਕਰਕੇ ਆਉਂਦਾ, ਤੇ 28 ਅਗਸਤ ਨੂੰ ਬਾਬੇ ਨੂੰ ਸਜ਼ਾ ਹੋ ਕੇ ਜੇਲ੍ਹ ਚ ਭੇਜ ਦਿੰਦੇ। ਉਹੀ ਉਹੀ ਸਰਕਾਰ ਜਿਹੜੀ ਜੀ, ਇਹ ਆ ਸਾਡੇ ਬਿਲਕੁਲ ਜੀ। ਔਰ ਥੈਂਕ ਯੂ ਪੱਟੀ ਸਾਹਿਬ, ਬਹੁਤ ਵਧੀਆ ਤੁਸੀਂ ਜਿਹੜਾ ਸਾਨੂੰ ਪੰਜਾਬ ਦੀ ਧਰਤੀ ਨਾਲ ਜੋੜਿਆ, ਤੇ ਫਿਰ ਕੱਲ ਤੁਹਾਡੇ ਨਾਲ ਮੁਲਾਕਾਤ ਹੋਵੇਗੀ ਜੀ, ਖਿਆਲ ਰੱਖਿਓ ਤੁਸੀਂ ਸਾਡੇ ਵੱਲੋਂ, ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਜਰੂਰ ਜਾਂਦੇ ਜਾਂਦੇ ਆ ਕਿ ਸ਼ੇਅਰ ਦੇ ਨਾਲ ਹੀ ਤੁਸੀਂ ਕਰੋ ਜੀ ਇਹਦਾ ਸਮਾਪਤੀ। ਥੈਂਕ ਯੂ ਜੀ, ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਜੀ ਜੀ। ਸੋ ਬਿਲਕੁਲ ਬਲਵੀਰ ਜੀ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਜਦੋਂ ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ ਤੇ ਹੁਣ ਸਿਰਸਾ ਡੇਰਾ ਦੀ ਇਹਨਾਂ ਨੇ ਗੱਲ ਕੀਤੀ ਸੀ, ਕੀ ਕੁਛ ਹੋ ਜਾਂਦਾ, ਪਰ ਫਿਰ ਵੀ ਲੋਕ ਹਾਲੇ ਵੀ ਉਹਨਾਂ ਗੱਲਾਂ ਨੂੰ ਮੰਨਣ ਦੇ ਲਈ ਤਿਆਰ ਨਹੀਂ ਗੇ। ਪਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਸਿੱਖਾਂ ਦੇ ਬਾਰ ਬਾਰ ਹਿਰਦੇ ਵਲੂੰਦਰੇ ਜਾਂਦੇ ਇਹਨਾਂ ਨੂੰ ਗੱਲਾਂ ਨੂੰ ਲੈ ਕੇ। ਪਰ ਬੜਾ ਵਧੀਆ ਇਹਨਾਂ ਨੇ ਸਾਨੂੰ ਪੰਜਾਬ ਦੀ ਧਰਤੀ ਨਾਲ ਜੋੜਿਆ, ਤੇ ਹੁਣ ਅਸੀਂ ਵਾਪਸ ਆਪਣੇ ਮੁਲਕ ਦੀ ਧਰਤੀ ਤੇ ਆ ਜਾਂਦੇ ਹਾਂ। ਸੋ ਅਵੇਅਰਨੈਸ ਦੇਣੀ ਮਸਟ ਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਆਲੇ ਦੁਆਲੇ ਹੋ ਕੀ ਰਿਹਾ। ਬਿਲਕੁਲ ਜੀ। ਸੋ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਨਵੇਂ ਆਉਂਦੇ ਹਾਂ ਬਲਵੀਰ ਜੀ, ਉਦੋਂ ਅਸੀਂ ਵੀ ਆਏ ਸੀ, ਅਸੀਂ ਵੀ ਸਾਰਾ ਕੁਛ ਸਿੱਖਿਆ ਸੀ ਇੱਥੇ ਆ ਕੇ। ਪਰ ਜਿੱਦਾਂ ਹੁਣ ਸਾਡੇ ਬਜ਼ੁਰਗ ਆਉਂਦੇ ਆ, ਸਾਡੇ ਨਵੇਂ ਜਿਹੜੇ ਹੁਣ ਇੱਥੇ ਇਮੀਗ੍ਰੈਂਟਸ ਆਉਂਦੇ ਆ ਜਾਂ ਲੋਕ ਇੱਥੇ ਘੁੰਮਣ ਫਿਰਨ ਦੇ ਲਿਆਉਂਦੇ ਆ, ਪਰਿਵਾਰ ਵੀ ਇੱਥੇ ਹੁੰਦਾ ਆ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਪਿੱਛੇ ਜੇ ਸਾਡੇ ਇੱਕ ਬਜ਼ੁਰਗ ਸੀ ਜਿਹੜੇ ਗਵਾਚ ਗਏ ਸੀ, ਘਰੋਂ ਗਏ ਸੀ ਵਾਕ ਕਰਨ ਦੇ ਲਈ, ਤੇ ਫਿਰ ਬਾਅਦ ਵਿੱਚ ਕਿੰਨੇ ਦਿਨਾਂ ਬਾਅਦ ਜਿਹੜਾ ਉਹਨਾਂ ਦੀ ਬੋਡੀ ਲੱਭੀ ਸੀਗੀ ਜਿਹੜੀ, ਤੇ ਹੁਣ ਫਿਰ ਇੱਕ ਹੋਰ ਬਜ਼ੁਰਗ ਗੁਆਚੇ ਸੀ, ਪਰ ਉਹ ਸੁਖੀ ਸਾਂਦੀ ਉਹ ਘਰੇ ਪਹੁੰਚ ਗਏ ਆ, ਉਹ ਲੱਭ ਪਏ ਸ਼ਾਮ ਤੱਕ। ਸੋ ਇਹ ਬਹੁਤ ਇੰਸੀਡੈਂਟ ਹੋ ਰਿਹਾ ਹੈਗੇ ਆ। ਸੋ ਸਾਨੂੰ ਕਮਿਊਨਿਟੀ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਅਵੇਅਰਨੈਸ ਲਿਆਉਣੀ ਚਾਹੀਦੀ ਆ। ਤੇ ਸਾਡੇ ਨੇਬਰ ਦੇ ਵਿੱਚ ਇੱਕ ਪਾਰਕ ਆ, ਮੈਂ ਅਕਸਰ ਦੇਖਿਆ ਉੱਥੇ ਬਜ਼ੁਰਗ ਇਕੱਠੇ ਹੋ ਕੇ ਬੈਠੇ ਹੁੰਦੇ ਕਾਫੀ, ਜਦੋਂ ਤੁਸੀਂ ਉਹਨਾਂ ਦੇ ਨਾਲ ਜਾ ਕੇ ਗੱਲ ਕਰਦੇ ਆ, ਤੇ ਉਹ ਕਿਸੇ ਨੂੰ ਕਿੰਨੇ ਸਾਲ ਹੋਏ, ਕਿਸੇ ਨੂੰ ਕਿੰਨੇ ਸਾਲ ਹੋਏ, ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਆਪਣੀ ਸੇਫਟੀ ਲਈ ਕੀ ਕਰਦੇ ਆ। ਕੋਈ ਕਹਿ ਰਿਹਾ ਕਿ ਮੈਂ ਆਪਣੇ ਬਟੂਏ ਦੇ ਵਿੱਚ ਘਰ ਦਾ ਐਡਰੈਸ ਲਿਖ ਕੇ ਪਾਇਆ ਆ, ਕੋਈ ਕਹਿ ਰਿਹਾ ਮੈਂ ਫੋਨ ਪਾਇਆ ਆ, ਕੋਈ ਕਹਿ ਰਿਹਾ ਹੈਗੇ ਕਿ ਮੈਨੂੰ ਤਾਂ ਇੰਨੇ ਵਰੇ ਹੋਏ ਆ ਇਹਨੂੰ, ਮੈਂ ਤੇ ਗਵਾਚ ਹੀ ਨਹੀਂ ਸਕਦਾ। ਪਰ ਇਹ ਬਜ਼ੁਰਗਾਂ ਨੂੰ ਜਿਵੇਂ ਜਿਵੇਂ ਏਜ ਹੁੰਦੀ ਆ, ਬਹੁਤ ਸਾਰੀਆਂ ਸਰੀਰਕ ਪ੍ਰੋਬਲਮਸ ਵੀ ਹੁੰਦੀਆਂ ਆ। ਕਈ ਵਾਰੀ ਸਾਡੇ ਵਰਗੇ ਆ, ਯਾਦ ਭੁੱਲ ਜਾਂਦਾ ਕਿ ਕੋਈ ਕੰਮ ਕਰਨਾ ਸੀ, ਸੋ ਅਸੀਂ ਨੋਟਪੈਡ ਦੇ ਵਿੱਚ ਲਿਖ ਕੇ ਰੱਖਦੇ ਹਾਂ। ਸੋ ਸਾਨੂੰ ਕੀ ਕਰਨਾ ਚਾਹੀਦਾ ਬਜ਼ੁਰਗਾਂ ਦੀ ਸੇਫਟੀ ਦੇ ਲਈ, ਕਿ ਨਾ ਕਿੱਦਾਂ ਅਸੀਂ ਇਹਨਾਂ ਨੂੰ ਸੇਫ ਰੱਖ ਸਕਦੇ ਹਾਂ? ਸੋ ਅੱਜ ਅਸੀਂ ਇਸ ਤੇ ਗੱਲਬਾਤ ਕਰਾਂਗੇ। ਹਾਂਜੀ ਬਿਲਕੁਲ ਬਿਲਕੁਲ। ਸੋ ਪਹਿਲੀ ਗੱਲ ਤਾਂ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ, ਕੋਈ ਵੀ ਚਾਹੇ ਬਜ਼ੁਰਗ ਆ, ਚਾਹੇ ਉਹ ਆਮ ਸਾਡੇ ਵਰਗੇ ਇਨਸਾਨ ਆ, ਬੱਚੇ ਆਉਂਦੇ ਆ, ਇੰਟਰਨੈਸ਼ਨਲ ਸਟੂਡੈਂਟ ਆਉਂਦੇ, ਕੋਈ ਵੀ ਜਦੋਂ ਆਉਂਦਾ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਸਾਨੂੰ ਦੇਣੀ ਚਾਹੀਦੀ ਹੈ। ਜਿਵੇਂ ਸਾਡੇ ਪਰਿਵਾਰ ਆ, ਜਿਵੇਂ ਜਿਨ੍ਹਾਂ ਦੇ ਕੋਲ ਅਸੀਂ ਆਏ ਹਾਂ, ਪਹਿਲੀ ਗੱਲ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ, ਉਹਨਾਂ ਨੂੰ ਅਸੀਂ ਆਪਣੇ ਮਾਹੌਲ ਦੇ ਵਿੱਚ ਕਿਵੇਂ ਢਾਲਣਾ ਆ, ਕਿਵੇਂ ਉਹਨਾਂ ਨੂੰ ਉਹ ਚੀਜ਼ਾਂ ਸਿਖਾਉਣੀਆਂ ਜੋ ਇੱਥੇ ਅਸੀਂ ਕਰਦੇ ਹਾਂ। ਕਰਕੇ ਜੇ ਦੇਖਿਆ ਜਾਵੇ ਤਾਂ ਇੰਡੀਆ 'ਚ ਰਹਿਣ ਦਾ ਅਤੇ ਇੱਥੇ ਰਹਿਣ ਦਾ ਜ਼ਮੀਨ ਅਸਮਾਨ ਦਾ ਫਰਕ ਆ, ਹੈ ਨਾ। ਇੱਥੇ ਆਮ ਲੋਕਾਂ ਦੇ ਵਿੱਚ ਵਿਚਰਨ ਦਾ ਵੀ ਉਹ ਅਲੱਗ ਹੀ ਇੱਕ ਹੈਗਾ ਆ, ਕੀ ਕਹਿੰਦੇ ਹੁੰਦੇ ਆ,
ਢੰਗ ਤਰੀਕਾ ਸੋ ਪਹਿਲੀ ਗੱਲ ਤਾਂ ਜਦੋਂ ਕੋਈ ਨਵਾਂ ਇੱਥੇ ਆਉਂਦਾ ਆ ਉਹਨੂੰ ਤੁਸੀਂ ਪ੍ਰੋਪਰ ਜਾਣਕਾਰੀ ਦਿਓ ਜਿਵੇਂ ਮੈਂ ਤਾਂ ਜਦੋਂ ਮੈਂ ਪਹਿਲੀ ਵਾਰੀ ਇੰਡੀਆ ਆਈ ਸੀ ਅਤੇ ਘਰ ਰਹਿਣਾ ਹੁੰਦਾ ਸੀ ਅਤੇ ਉਹਨਾਂ ਨੇ ਘਰਦਿਆਂ ਨੇ ਫੈਮਿਲੀ ਦੇ ਵਿੱਚ ਆਈ ਸੀ ਅਤੇ ਦੱਸਣਾ ਕਿ ਵੀ ਸਾਰਾ ਘਰ 'ਚ ਚੁੱਲ੍ਹਾ ਕਿਵੇਂ ਚਲਾਉਣਾ ਆ ਲਾਈਕ ਸਾਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ ਕਿ ਇੰਡੀਆ ਟੋਟਲੀ ਡਿਫਰੈਂਟ ਉੱਥੇ ਹੁੰਦੇ ਆ ਦੂਜੇ ਗੈਸ ਵਾਲੇ ਚੁੱਲ੍ਹੇ ਹੁੰਦੇ ਆ ਇੱਥੇ ਹੋਰ ਡਿਫਰੈਂਟ ਤਰੀਕੇ ਹੈਗੇ ਆ ਸਾਰੀਆਂ ਚੀਜ਼ਾਂ ਦੇ ਵਰਤਣ ਦੇ ਉਹ ਸਾਰੇ ਤੁਹਾਨੂੰ ਸਿਖਾਉਂਦੇ ਆ ਕਿ ਤੁਸੀਂ ਆਪਣਾ ਕਿਵੇਂ ਪਾਣੀ ਗਰਮ ਕਿੱਦਾਂ ਆਉਂਦਾ ਠੰਡਾ ਆਉਂਦਾ ਸਾਰਾ ਹਨਾ ਭਾਵੇਂ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਵੱਧ ਗਈ ਆ ਇੰਡੀਆ ਵੀ ਬਹੁਤ ਐਡਵਾਂਸ ਹੋ ਗਿਆ ਫਿਰ ਵੀ ਇੱਥੇ ਬਹੁਤ ਚੀਜ਼ਾਂ ਦਾ ਫਰਕ ਆ ਸੋ ਅਸੀਂ ਸਾਨੂੰ ਸਾਰਾ ਉਹਨਾਂ ਨੂੰ ਸਿਖਾਉਣਾ ਚਾਹੀਦਾ ਆ ਕਿ ਪਤਾ ਕੀ ਗੱਲ ਆ ਸਾਨੂੰ ਚੇਤਾ ਭੁੱਲਣ ਦੀ ਬਿਮਾਰੀ ਤਾਂ ਸਾਨੂੰ ਵੀ ਆ ਹਨਾ ਕਿ ਆਪਣੇ ਸਾਨੂੰ ਵੀ ਕਈ ਵਾਰੀ ਨੋਟਸ ਬਣਾ ਕੇ ਰੱਖਣੇ ਪੈਂਦੇ ਆ ਵੀ ਅਸੀਂ ਚੀਜ਼ ਭੁੱਲ ਨਾ ਜਾਈਏ ਅੱਜ ਸਾਡੀ ਫਲਾਨੀ ਥਾਂ ਅਪੁਆਇੰਟਮੈਂਟ ਆ ਉਹ ਨਾ ਭੁੱਲ ਜਾਈਏ ਸੋ ਸਾਰਾ ਆਪਾਂ ਨੂੰ ਕਰਨਾ ਪੈਂਦਾ ਉਹਦੇ ਬਾਰੇ ਸੋ ਬੇਸਿਕਲੀ ਜਦੋਂ ਇੰਡੀਆ ਤੋਂ ਕੋਈ ਆਉਂਦਾ ਖਾਸ ਕਰਕੇ ਜਦੋਂ ਬਜ਼ੁਰਗ ਆਉਂਦੇ ਆ ਉਹਨਾਂ ਲਈ ਚੇਂਜ ਹੋਣਾ ਥੋੜ੍ਹਾ ਔਖਾ ਆ ਟਾਈਮ ਲੱਗਦਾ ਹੈ ਨਾ ਇੱਕਦਮ ਨਹੀਂ ਜਿਵੇਂ ਹੁਣ ਕੋਈ ਬੱਚਾ ਆਇਆ ਆ ਸਟੂਡੈਂਟ ਆਇਆ ਉਹਨੂੰ ਜੇ ਕੋਈ ਤੁਸੀਂ ਚੀਜ਼ ਸਿਖਾਓਗੇ ਉਹਨੇ ਰਾਈਟ ਵੇ ਉਹ ਚੀਜ਼ ਕੈਚ ਕਰ ਲੈਣੀ ਆ ਹੈ ਨਾ ਅਤੇ ਮਾਹੌਲ ਦੇ ਨਾਲ ਇਹ ਬੱਚੇ ਛੇਤੀ ਚੇਂਜ ਹੋ ਜਾਂਦੇ ਆ ਬਜ਼ੁਰਗਾਂ ਨੂੰ ਥੋੜ੍ਹਾ ਟਾਈਮ ਲੱਗਦਾ ਆ ਸੋ ਹੌਲੀ ਹੌਲੀ ਉਹਨਾਂ ਨੂੰ ਸਿਖਾਓ ਲਾਈਕ ਪੇਸ਼ੈਂਸ ਦੇ ਨਾਲ ਪਿਆਰ ਦੇ ਨਾਲ ਹੈ ਨਾ ਕਿ ਆਹ ਚੀਜ਼ ਇੱਦਾਂ ਵਰਕ ਕਰਦੀ ਆ ਕਰਕੇ ਜੇ ਹੁਣ ਤੁਸੀਂ ਬਜ਼ੁਰਗ ਆ ਉਹ ਚੁੱਲ੍ਹਾ ਔਨ ਕਰਦੇ ਆ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਆ ਹੈ ਨਾ ਉਹਦੇ ਨਾਲ ਕੀ ਨੁਕਸਾਨ ਹੋ ਸਕਦਾ ਅੱਗ ਲੱਗ ਸਕਦੀ ਆ ਜਾਂ ਇੱਦਾਂ ਦੀਆਂ ਬਹੁਤ ਚੀਜ਼ਾਂ ਆ ਉਹਨਾਂ ਨੂੰ ਹੌਲੀ ਹੌਲੀ ਸਿਖਾਓ ਜਿਵੇਂ ਤੁਸੀਂ ਘਰ ਦੇ ਅੰਦਰ ਵੀ ਸਾਰਾ ਕੁਛ ਉਹਨਾਂ ਨੂੰ ਸਿਖਾਓ ਪਾਣੀ ਕਿਵੇਂ ਟੂਟੀਆਂ ਕਿਹੜੇ ਪਾਸੇ ਗਰਮ ਆ ਠੰਡਾ ਆ ਤਾਂ ਜੋ ਉਹ ਆਪਣੇ ਆਪ ਨੂੰ ਬਰਨ ਨਾ ਕਰ ਲੈਣ ਹੈ ਨਾ ਉਹ ਵੀ ਦੱਸੋ ਫਿਰ ਬਾਹਰ ਕਿਵੇਂ ਵਿਚਰਨਾ ਆ ਹੁਣ ਜਿਵੇਂ ਆਮ ਆਪਾਂ ਕਈ ਵਾਰੀ ਸੜਕ 'ਤੇ ਉਤਰੋ ਤੁਸੀਂ ਗੱਡੀ ਚਲਾ ਰਹੇ ਹਾਂ ਅਚਾਨਕ ਕੋਈ ਬੰਦਾ ਤੁਹਾਡੇ ਆ ਕੇ ਮੂਹਰੇ ਸੜਕ ਕਰੋਸ ਕਰਨ ਲੱਗ ਜਾਂਦਾ ਆ ਸੋ ਇਹ ਇੱਥੇ ਇਹਨਾਂ ਚੀਜ਼ਾਂ ਦੇ ਇਹ ਨੁਕਸਾਨਦੇਹ ਆ ਤੁਹਾਨੂੰ ਕੋਈ ਗੱਡੀ ਮਾਰ ਕੇ ਭੱਜ ਵੀ ਸਕਦਾ ਹੈ ਨਾ ਸੋ ਉਹਨਾਂ ਨੂੰ ਪ੍ਰੋਪਰ ਦੱਸੋ ਕਿ ਐਵੇਂ ਪੈਡੈਸਟਰੀਅਨ ਉਹ ਵਾਕ ਬਣੇ ਹੋਏ ਆ ਤੁਸੀਂ ਉੱਥੋਂ ਹੀ ਕ੍ਰੋਸ ਵਾਕ ਬਣੇ ਹੋਏ ਤੁਸੀਂ ਉੱਥੋਂ ਦੀ ਲੰਘਣਾ ਆ ਜਦੋਂ ਉੱਥੇ ਵੀ ਹੁਣ ਜੇ ਲੰਘਣਾ ਆ ਤਾਂ ਉੱਥੇ ਬਟਨ ਲੱਗੇ ਹੋਏ ਕ੍ਰੋਸ ਵਾਕ ਲਾਈਟਾਂ ਹੋ ਜਾਂਦੀਆਂ ਆ ਅਤੇ ਫਿਰ ਵੀ ਜਦੋਂ ਤੁਹਾਨੂੰ ਲਾਈਟਾਂ ਵੀ ਹੋ ਜਾਂਦੀਆਂ ਤੁਸੀਂ ਖੜ੍ਹੇ ਹੋ ਕੇ ਵਾਚ ਕਰੋ ਪਹਿਲਾਂ ਕਿ ਦੋਨੇ ਪਾਸਿਆਂ ਦਾ ਟ੍ਰੈਫਿਕ ਰੁਕ ਗਿਆ ਆ ਉਦੋਂ ਬਾਅਦ 'ਚ ਤੁਸੀਂ ਤੁਰੋ ਹੈ ਨਾ ਆਲਾ ਦੁਆਲਾ ਦੇਖ ਕੇ ਹਮੇਸ਼ਾ ਮੈਂ ਇੱਥੇ ਕਈ ਵਾਰੀ ਦੇਖਿਆ ਆ ਕਿ ਜਦੋਂ ਤੁਸੀਂ ਡਰਾਈਵ ਕਰਦੇ ਆ ਬਹੁਤ ਸਾਰੇ ਮੈਂ ਸਟੂਡੈਂਟ ਵੀ ਦੇਖੇ ਆ ਉਹਨਾਂ ਨੇ ਹੈ ਨਾ ਆਲਾ ਦੁਆਲਾ ਨਹੀਂ ਦੇਖਣਾ ਇੱਕਦਮ ਤੁਰਨਾ ਸ਼ੁਰੂ ਕਰ ਦਿੰਦੇ ਆ ਜਿਹੜਾ ਬੰਦਾ ਪਿੱਛਿਓਂ ਤੇਜ਼ ਆ ਰਿਹਾ ਗੱਡੀ ਚਲਾ ਕੇ ਉਹਨੂੰ ਰੁਕਣ ਲਈ ਵੀ ਥੋੜ੍ਹਾ ਟਾਈਮ ਚਾਹੀਦਾ ਹੈ ਨਾ ਜੀ ਅਤੇ ਇੱਕਦਮ ਤਾਂ ਉਹ ਬ੍ਰੇਕ ਮਾਰ ਨਹੀਂ ਸਕਦਾ ਸੋ ਇਹ ਚੀਜ਼ਾਂ ਬਹੁਤ ਖਿਆਲ ਰੱਖਣਾ ਚਾਹੀਦਾ ਆ ਕਿ ਤੁਸੀਂ ਪ੍ਰੋਪਰ ਆਲਾ ਦੁਆਲਾ ਵਾਚ ਕਰੋ ਤੇ ਜਦੋਂ ਗੱਡੀਆਂ ਦੋਨੇ ਪਾਸੇ ਦੀਆਂ ਰੁਕਦੀਆਂ ਫੇਰ ਹੀ ਕ੍ਰੋਸ ਕਰੋ ਤੇ ਬਾਕੀ ਜਿਵੇਂ ਹੁਣ ਸਿਆਲ ਆ ਰਿਹਾ ਵਿੰਟਰ ਆ ਰਿਹਾ ਆ ਹਨੇਰਾ ਛੇਤੀ ਹੋ ਜਾਂਦਾ ਆ ਸੋ ਕੱਪੜੇ ਵੀ ਉਸ ਤਰ੍ਹਾਂ ਦੇ ਪਾਓ ਕਈ ਵਾਰੀ ਹੁਣ ਤੁਸੀਂ ਕਾਲੀ ਪੈਂਟ ਪਾਈ ਕਾਲੀ ਸ਼ਰਟ ਪਾਈ ਆ ਤੇ ਉੱਪਰ ਦੀ ਕਾਲੀ ਤੁਸੀਂ ਜੈਕਟ ਪਾ ਲਈ ਆ ਹਨਾ ਜਿਹੜਾ ਬੰਦਾ ਡਰਾਈਵਰ ਨੂੰ ਤਾਂ ਕਈ ਵਾਰੀ ਦੱਸਦਾ ਹੀ ਨਹੀਂ ਹੈਗਾ ਵੀ ਕੋਈ ਕ੍ਰੋਸ ਵਾਕ ਕਰ ਰਿਹਾ ਆ ਜਾਂ ਪੈਡੈਸਟਰੀਅਨ ਸਟਰੀਟ ਕ੍ਰੋਸ ਕਰ ਰਿਹਾ ਆ ਤਾਂ ਉਹਨਾਂ ਉਹ ਪਤਾ ਨਹੀਂ ਲੱਗਦਾ ਕਿ ਕੱਪੜੇ ਵੀ ਇਹੋ ਜਿਹੇ ਪਾਓ ਕਿ ਵਿਜ਼ੀਬਲ ਹੋਣ ਕਿ ਅਗਲੇ ਨੂੰ ਦਿਸੇ ਹੈ ਨਾ ਹਨੇਰੇ ਦੇ ਵਿੱਚ ਹੁਣ 5-6 ਵਜੇ 5 ਕੁ ਵਜੇ ਤਾਂ ਉੱਦਾਂ ਹੀ ਹਨੇਰਾ ਹੋ ਜਾਂਦਾ ਆ ਸੋ ਬਾਕੀ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀ ਕਿ ਆਪਣੇ ਬਜ਼ੁਰਗ ਅੱਜ ਕੱਲ੍ਹ ਕਾਫੀ ਗਵਾਚਦੇ ਆ ਸੋ ਜਿਵੇਂ ਹੁਣ ਬਜ਼ੁਰਗਾਂ ਨੂੰ ਜਿਵੇਂ ਜਿਵੇਂ ਏਜ ਵੱਧਦੀ ਆ ਅਤੇ ਕਈ ਬਿਮਾਰੀਆਂ ਹੋ ਲੱਗ ਜਾਂਦੀਆਂ ਕਈਆਂ ਨੂੰ ਡਿਮੈਂਸ਼ੀਆ ਹੁੰਦਾ ਭੁੱਲਣ ਦੀ ਬਿਮਾਰੀ ਹੁੰਦੀ ਆ ਅਲਜ਼ਾਈਮਰ ਹੋ ਗਿਆ ਡਿਮੈਂਸ਼ੀਆ ਹੋ ਗਿਆ ਇਹਦੇ ਵਿੱਚ ਕੀ ਹੁੰਦਾ ਆ ਤੁਹਾਡਾ ਆਪਣਾ ਹੀ ਸਾਰਾ ਸਿਸਟਮ ਬੰਦੇ ਦਾ ਜਿਵੇਂ ਖਰਾਬ ਹੋ ਜਾਂਦਾ ਆ ਉਹਨਾਂ ਨੂੰ ਘਰੇਲੂ ਜਿਹੜੇ ਛੋਟੇ ਮੋਟੇ ਕੰਮ ਕਰਨੇ ਹੁੰਦੇ ਆ ਉਹਨਾਂ ਦੇ ਵਿੱਚ ਵੀ ਮੁਸ਼ਕਲਾਂ ਆਉਂਦੀਆਂ ਆ ਗੱਲ ਗੱਲ 'ਤੇ ਉਹ ਭੁੱਲਣ ਲੱਗ ਜਾਂਦੇ ਆ ਅਤੇ ਉਹਨਾਂ ਦੀ ਮੈਮਰੀ ਲੋਸ ਹੋ ਜਾਂਦੀ ਆ ਸੋ ਇਹਨਾਂ ਇਹ ਬੜਾ ਇੱਕ ਕੀ ਕਹਿੰਦੇ ਹੁੰਦੇ ਸੀਰੀਅਸ ਮੁੱਦਾ ਇਹਦੇ ਵਿੱਚ ਜਿਵੇਂ ਆਪਣੇ ਬਜ਼ੁਰਗਾਂ ਨੂੰ ਖਾਸ ਉਹਨਾਂ ਨੂੰ ਟਾਈਮ ਦੇਣ ਦੀ ਲੋੜ ਆ ਉਹਨਾਂ ਨੂੰ ਦੇਖਭਾਲ ਦੀ ਲੋੜ ਆ ਹੈ ਨਾ ਜਿਵੇਂ ਉਹਨਾਂ ਨੂੰ ਤੁਸੀਂ ਇਕੱਲੇ ਛੱਡ ਦਿੰਦੇ ਹੁਣ ਕਈ ਬਜ਼ੁਰਗ ਆ ਉਹ ਪਾਰਕਾਂ ਦੇ ਵਿੱਚ ਜਾਂਦੇ ਆ ਉਹ ਆਪੇ ਬੱਸ ਲੈਂਦੇ ਆ ਹੈ ਨਾ ਹੌਲੀ ਹੌਲੀ ਜੇ ਉਹਨਾਂ ਨੂੰ ਭੁੱਲਣ ਦੀ ਬਿਮਾਰੀ ਆ ਹੋ ਸਕਦਾ ਕਿ ਉਹ ਕਿਤੇ ਨਾ ਕਿਤੇ ਗਵਾਚ ਜਾਣ
ਕਿ ਉਹ ਬੰਦਾ ਕਨਫਿਊਜ਼ ਹੋਣ ਲੱਗ ਜਾਂਦਾ ਜਦੋਂ ਤੁਹਾਨੂੰ ਅਲਜ਼ਾਈਮਰ ਵਗੈਰਾ ਜਾਂ ਡਿਮੈਂਸ਼ੀਆ ਵਗੈਰਾ ਦੀਆਂ ਹੈਗੀਆਂ ਆ ਪ੍ਰੋਬਲਮਸ ਹੈਗੀਆਂ ਅਤੇ ਕਈਆਂ ਨੂੰ ਜਿਵੇਂ ਡਾਇਬੈਟਿਕਸ ਹੈਗੇ ਆ ਉਹਨਾਂ ਦੀ ਜੇ ਸ਼ੂਗਰ ਘੱਟ ਗਈ ਆ ਉਹ ਤਾਂ ਵੀ ਸੀਰੀਅਸ ਆ ਅਤੇ ਵੱਧ ਗਈ ਤਾਂ ਵੀ ਹੈ ਨਾ ਉਹਨਾਂ ਨੂੰ ਜਿਵੇਂ ਪਰ ਅਕਸਰ ਬਲਵੀਰ ਜੀ ਜਦੋਂ ਕਈ ਵਾਰੀ ਬਜ਼ੁਰਗ ਬਾਹਰ ਜਾਂਦੇ ਆ ਘੁੰਮਣ ਫਿਰਨ ਜਾਂਦੇ ਆ ਜਾਂ ਲਾਗੇ ਛਾਗੇ ਘਰ ਦੇ ਪਾਰਕ ਦੇ ਵਿੱਚ ਵਾਕ ਕਰਨ ਜਾਂਦੇ ਆ ਤੇ ਹਮੇਸ਼ਾ ਜੇ ਉਹ ਕੋਈ ਮੈਡੀਸਨ ਖਾਂਦੇ ਆ ਤਾਂ ਉਹਨਾਂ ਨੂੰ ਉਹ ਨਾਲ ਰੱਖਣੀ ਚਾਹੀਦੀ ਆ ਤੇ ਵੈਸੇ ਮੈਂ ਜਦੋਂ ਬੇਸਿਕ ਅਸੀਂ ਨੌਲੇਜ ਦੀ ਗੱਲ ਕਰਦੇ ਹਾਂ ਜਦੋਂ ਅਸੀਂ ਇਹਨਾਂ ਮੁਲਕਾਂ 'ਚ ਆਉਂਦੇ ਹਾਂ ਸਾਨੂੰ ਵੀ ਨੌਲੇਜ ਦਿੱਤੀ ਅਸੀਂ ਕਿਹੜਾ ਸਿੱਖ ਕੇ ਆਉਂਦੇ ਹਾਂ ਔਰ ਮੈਂ ਕਿਸੇ ਬਜ਼ੁਰਗ ਦੇ ਨਾਲ ਗੱਲ ਕਰ ਰਹੀ ਸੀ ਮੈਂ ਕਿਹਾ ਜਦੋਂ ਤੁਸੀਂ ਆਏ ਸੀ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਸੀ ਕਹਿੰਦੇ ਅੰਗਰੇਜ਼ੀ ਨਹੀਂ ਆਉਂਦੀ ਸੀ ਅਤੇ ਕੁਛ ਨਹੀਂ ਸੀ ਪਤਾ ਲੱਗਦਾ ਵੀ ਕੋਈ ਕੀ ਬੋਲਦਾ ਆ ਨਾ ਸੋ ਇਸੇ ਤਰ੍ਹਾਂ ਹੀ ਜਦੋਂ ਸਾਡੇ ਬੱਚੇ ਆ ਉਹ ਬਜ਼ੁਰਗਾਂ ਦੇ ਨਾਲ ਬੋਲਦੇ ਆ ਬਜ਼ੁਰਗ ਉਹਨਾਂ ਨੂੰ ਪੰਜਾਬੀ ਸਿਖਾਲਦੇ ਆ ਤੇ ਬੱਚੇ ਇੰਗਲਿਸ਼ ਸਿਖਾਲਦੇ ਆ ਹਾਂਜੀ ਬਿਲਕੁਲ ਉਹ ਵੀ ਲਰਨ ਕਰਦੇ ਆ ਪਿਕ ਕਰਦੇ ਆ ਗੱਲਾਂ ਹੁਣ ਆਪਾਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਕਰੀਏ ਤੇ ਅਕਸਰ ਕਹਿੰਦੇ ਆ ਡੋਰ ਲਾ ਦੇ ਵਿੰਡੋ ਲਾ ਦੇ ਕਾਫੀ ਗੱਲਾਂ ਕਹਿੰਦੇ ਤੁਸੀਂ ਚਾਹ ਪਾਣੀ ਫੜਾਓ ਥੈਂਕ ਯੂ ਇਹ ਇਹ ਇੱਕ ਸਾਬਤ ਕਰਦਾ ਕਿ ਉਮਰ ਹੁੰਦੀ ਕੋਈ ਉਮਰ ਨਹੀਂ ਹੁੰਦੀ ਸਿੱਖਣ ਦੀ ਕਿਸੇ ਉਮਰ ਚ ਵੀ ਤੁਸੀਂ ਸਿੱਖ ਸਕਦੇ ਆ ਪਰ ਜਦੋਂ ਅਸੀਂ ਬੱਚੇ ਨੂੰ ਦੱਸਦੇ ਆ ਸਟੈਪ ਬਾਈ ਸਟੈਪ ਕਿ ਰੋਡ ਕਿਵੇਂ ਕ੍ਰੋਸ ਕਰਨੇ ਸਾਡੇ ਨਾਲ ਇੱਕ ਕਾਲਰ ਆ ਬਲਵੀਰ ਜੀ ਉਹਨਾਂ ਦੇ ਨਾਲ ਗੱਲ ਕਰਦੇ ਆ ਸਵਾਗਤ ਹੈ ਜੀ ਤੁਹਾਡਾ ਸਾਂਝਾ ਟੀਵੀ ਤੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਜੀ ਮੇਰਾ ਨਾਮ ਹਲੋ ਹਾਂਜੀ ਹਾਂਜੀ ਅਸੀਂ ਸੁਣਦੇ ਹਾਂ ਜੀ ਕੀ ਕਹੋਗੇ ਜੀ ਪਹਿਲਾ ਤਾਂ ਵੈਰੀ ਗੁੱਡ ਮਾਰਨਿੰਗ ਜੀ ਮੈਂ ਨਾ ਐਕਚੁਅਲੀ ਮੀਡੀਆ ਕਾਨਫਰੰਸ ਕਰ ਰਹੀ ਆ ਹਾਂਜੀ ਜੀ ਮੇਰੇ ਨਾਲ ਧੱਕਾ ਹੋਇਆ ਆ ਮੇਰੀ ਆਇਡੈਂਟੀਟੀ ਨੂੰ ਰੀਓਨ ਕਰਨ ਦੀ ਕੋਸ਼ਿਸ਼ ਕਰੀ ਗਈ ਆ ਤੇ ਮੈਂ ਚਾਹੁੰਦੀ ਆ ਬਈ ਤੁਸੀਂ ਵੀ ਪਲੀਜ਼ ਉੱਥੇ ਪਹੁੰਚੋ ਬਿਲਕੁਲ ਜੀ ਜਦੋਂ ਅਸੀਂ ਮੀਡੀਆ ਦੀ ਗੱਲ ਕਰਦੇ ਹਾਂ ਤੇ ਮੀਡੀਆ ਦਾ ਸਾਡਾ ਹਮੇਸ਼ਾ ਹੀ ਫਰਜ਼ ਹੁੰਦਾ ਅਸੀਂ ਜਿੱਥੇ ਕਿਤੇ ਵੀ ਕੋਈ ਇਹੋ ਜਿਹੀ ਗੱਲਬਾਤ ਹੋ ਰਹੀ ਹੈ ਜਿੱਥੇ ਆਮ ਇਨਸਾਨ ਦੇ ਨਾਲ ਬੇਸ਼ੱਕ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ ਕਿਸੇ ਦੇ ਨਾਲ ਕੋਈ ਇਹੋ ਜਿਹਾ ਧੱਕਾ ਹੋਇਆ ਕੋਈ ਅਨਿਆਏ ਹੋਇਆ ਤੇ ਮੀਡੀਆ ਦਾ ਫਰਜ਼ ਹੈ ਉਹਨਾਂ ਗੱਲਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਸੋ ਤੁਸੀਂ ਥੋੜ੍ਹਾ ਜਿਹਾ ਦੱਸ ਸਕਦੇ ਆ ਕਿ ਕੀ ਗੱਲ ਹੈਗੀ ਆ ਕਿਸ ਤਰ੍ਹਾਂ ਨਾਲ ਤੁਹਾਡੇ ਨਾਲ ਧੱਕਾ ਹੋਇਆ ਤੁਸੀਂ ਕੈਨੇਡਾ ਚ ਕਿਵੇਂ ਆਏ ਹੋ ਕੀ ਗੱਲਬਾਤ ਆ ਥੋੜਾ ਜਿਹਾ ਦੱਸ ਸਕਦੇ ਹੋ ਕਿਉਂਕਿ ਸਾਨੂੰ ਪਤਾ ਨਹੀਂ ਤੁਹਾਡੀ ਪ੍ਰੈਸ ਕਾਨਫਰੰਸ ਕਦੋਂ ਹੋਣੀ ਆ ਪਰ ਤੁਸੀਂ ਸ਼ੋਅ ਤੋਂ ਬਾਅਦ ਸਾਨੂੰ ਇਹਦਾ ਇਨਵੀਟੇਸ਼ਨ ਘੱਲਿਓ ਜਾਂ ਫੋਨ ਕਰਕੇ ਇਨਫੋਰਮੇਸ਼ਨ ਦਿਓ ਪਰ ਪਹਿਲਾਂ ਥੋੜਾ ਜਿਹਾ ਦੱਸੋ ਕੀ ਹੋਇਆ ਕੀ ਤੁਹਾਡੇ ਨਾਲ ਹਾਂਜੀ ਜ਼ਰੂਰ ਜੀ ਮੈਂ 2016 ਦੇ ਵਿੱਚ ਐਜ਼ ਅ ਸਟੂਡੈਂਟ ਆਈ ਸੀ ਇਸ ਟਾਈਮ ਮੈਂ ਲੀਗਲੀ ਵਰਕ ਪਰਮਿਟ ਤੇ ਆ ਹਾਂਜੀ ਜੀ ਮੇਰੇ ਨਾਲ ਮਿਸਟਰ ਜੋਗਿੰਦਰ ਬੱਸੀ ਬੀਬੀਸੀ ਟੋਰਾਂਟੋ ਵਾਲੇ ਜੀ ਇਹਨਾਂ ਨੇ ਮੇਰੀ ਆਇਡੈਂਟੀ ਨੂੰ ਰੀਓਨ ਕਰਨ ਦੀ ਕੋਸ਼ਿਸ਼ ਕਰੀ ਗਈ ਆ ਪਹਿਲਾਂ ਇਹਨਾਂ ਨੇ ਮੇਰੇ ਨਾਲ ਗੱਲਾਂ ਜਿਵੇਂ ਕਹਿ ਲਓ ਹੋਰ ਕਰੀਆਂ ਨੇ ਮੇਰੇ ਕੋਲ ਇਹਨਾਂ ਚੀਜ਼ਾਂ ਦੇ ਪ੍ਰੂਫ ਨੇ ਜੀ ਪਹਿਲਾਂ ਇਹਨਾਂ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਯੂ ਨੋ ਤੁਸੀਂ ਹੋਰ ਕੁੜੀਆਂ ਦੀ ਲਾਈਫ ਖਰਾਬ ਹੋਣ ਤੋਂ ਬਚਾ ਲਈ ਮੈਂ ਇੱਕ ਅਬਿਊਜ਼ਰ ਨੂੰ ਐਕਸਪੋਜ਼ ਕੀਤਾ ਸੀਗਾ ਜੀ ਬਟ ਆਈ ਨੈਵਰ ਗੇਵ ਦੈਮ ਪਰਮਿਸ਼ਨ ਕਿ ਤੁਸੀਂ ਮੁੰਡੇ ਦੀ ਫੋਟੋ ਦਿਖਾਓ ਜਾਂ ਨਾ ਦਿਖਾਓ ਇਟ ਵਾਸ ਦੇਅਰ ਜੌਬ ਜੀ ਰਾਈਟ ਕਿਉਂਕਿ ਦੇਖੋ ਉਹਨਾਂ ਦਾ ਸ਼ੋਅ ਆ ਤੇ ਇਹਨਾਂ ਨੇ ਮਤਲਬ ਜਿਵੇਂ ਕਹਿ ਲਓ ਉਹ ਚੀਜ਼ ਕੀਤੀ ਤੇ ਦਿਸ ਮਾਰਨਿੰਗ ਉਹਨਾਂ ਨੇ ਵੀਡੀਓਜ਼ ਡਿਲੀਟ ਵੀ ਕਰਤੀਆਂ ਅੱਛਾ ਜੀ ਜੀ ਦੇਖੋ ਹਲੇ ਤਾਂ ਜਿਵੇਂ ਕਹਿ ਲਓ ਹਲੇ ਤਾਂ ਸ਼ੁਰੂਆਤ ਹੋਈ ਆ ਸੋ ਤੁਸੀਂ ਉਹਨਾਂ ਦੇ ਸ਼ੋਅ ਤੇ ਗਏ ਸੀਗੇ ਤੁਸੀਂ ਜਾ ਕੇ ਆਪਣੀ ਸਟੋਰੀ ਉਹਨਾਂ ਦੇ ਨਾਲ ਰਿਵੀਲ ਕੀਤੀ ਉਹਨਾਂ ਨੂੰ ਦੱਸਿਆ ਨਹੀਂ ਜੀ ਐਕਚੁਅਲੀ ਮੈਂ ਇਹਨਾਂ ਨਾਲ ਫੋਨ ਤੇ ਕੰਟੈਕਟ ਕੀਤਾ ਸੀ ਜਿਵੇਂ ਕਹਿ ਲਓ ਬਾਸੀ ਸਾਹਿਬ ਨਾਲ ਤਾਂ ਮੈਂ ਲਿਟਰਲੀ ਜਿਵੇਂ ਕਹਿ ਲਓ 2 ਮਿੰਟ ਦੀ ਗੱਲ ਹੋਈ ਆ ਜੀ ਕੁਝ ਉਹਨਾਂ ਨੂੰ ਮੇਰੇ ਬਾਰੇ ਪਤਾ ਨਹੀਂ ਸੀਗਾ ਮੈਂ ਸਿਰਫ ਉਹਨਾਂ ਨੂੰ ਜਿਵੇਂ ਕਹਿ ਲਓ 2-4 ਗੱਲਾਂ ਕਰੀਆਂ ਜੀ ਕਿ ਦਿਸ ਇਜ਼ ਵਾਟ ਹੈਪਨਡ ਜੀ ਤੇ ਇਹਨਾਂ ਨੇ ਮੇਰੇ ਨਾਲ 2-4 ਗੱਲਾਂ ਕਰੀਆਂ ਲਾਈਕ ਆਸ ਟਾਈਮ ਕਿ ਮੈਨੂੰ ਪਲੀਜ਼ ਤੁਸੀਂ 1-2 ਦਿਨ ਦਾ ਸਮਾਂ ਦਿਓ ਮੈਨੂੰ ਸਾਰੇ ਪ੍ਰੂਫ ਐਜ਼ ਅ ਪ੍ਰਿੰਟ ਆਊਟ ਕਢਾ ਲੈਣ ਦਿਓ ਮੈਂ ਤੁਹਾਨੂੰ PDF ਬਣਾ ਕੇ ਭੇਜਦੀ ਆ ਜੀ ਪਰ ਇਹਨਾਂ ਨੇ ਮੇਰੀ ਸੁਣੀ ਨਹੀਂ ਗੀ ਤੇ ਕਹਿੰਦੇ ਨਹੀਂ ਜੀ ਆਪਾਂ ਸਟੋਰੀ ਅੱਜ ਹੀ ਕਵਰ ਕਰਨੀ ਆ ਮੇਬੀ ਜਿਵੇਂ ਕਹ ਲਓ ਇਹਨਾਂ ਨੂੰ TRP ਚਾਹੀਦੀ ਪਰ ਉਹਨਾਂ ਦਾ ਤਾਂ ਹਮੇਸ਼ਾ ਕੋਈ ਲੀਗਲ ਪੈਨਲ ਹੈਗਾ ਉਹ ਤੇ ਹਮੇਸ਼ਾ ਕਹਿੰਦੇ ਆਪਣੇ ਸ਼ੋਜ਼ ਦੇ ਵਿੱਚ ਕਿ ਅਸੀਂ ਆਪਣੀ ਲੀਗਲ ਕਾਰਵਾਈ ਪੂਰੀ ਕਰਕੇ ਫੇਰ ਹੀ ਅਸੀਂ ਕੋਈ ਵੀ ਸ਼ੋਅ ਲੈ ਕੇ ਆਉਂਦੇ ਹੈਗੇ ਆ ਸੋ ਫਿਰ ਜੇ ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ ਸੀ ਉਹਨਾਂ ਨੇ ਤੁਹਾਨੂੰ ਸਮਾਂ ਦਿੱਤਾ ਹੋਵੇਗਾ ਕਿ ਕਿੰਨੇ ਸਮੇਂ ਦੇ ਵਿੱਚ ਤੁਹਾਡੀ ਸਟੋਰੀ ਲਿਆਉਣਗੇ ਕੀ ਲੀਗਲ ਫਾਰਮੈਲਿਟੀਜ਼ ਉਹਨਾਂ ਨੇ ਪੂਰੀਆਂ ਕੀਤੀਆਂ ਤੁਸੀਂ ਉਹਨਾਂ ਨਾਲ ਇਹਦੇ ਬਾਰੇ ਗੱਲ ਨਹੀਂ ਕੀਤੀ ਨਹੀਂ ਜੀ ਕੋਈ ਲੀਗਲ ਫਾਰਮੈਲਿਟੀ ਨਹੀਂ ਫਾਰਮੈਲਿਟੀ ਨਹੀਂ ਪੂਰੀ ਹੋਈ ਤੇ 2 ਮਿੰਟ ਦੀ ਮਿਸਟਰ ਬਾਸੀ ਨਾਲ ਗੱਲਬਾਤ ਹੋਈ ਆ ਮੈਂ ਇਹਨਾਂ ਦੇ ਲੀਗਲ ਪੈਨਲ ਨੂੰ ਫਰੋਮ ਦਿਸ ਮਾਰਨਿੰਗ ਟ੍ਰਾਈ ਕਰ ਰਹੀ ਆ ਉਹਨਾਂ ਨੇ ਤਾਂ ਮੇਰਾ ਨੰਬਰ ਹੀ ਬਲੌਕ ਕਰਤਾ ਆਈ ਡੋਨਟ ਨੋ ਡਰ ਕਿਹੜੀ ਗੱਲ ਦਾ ਆ ਲੀਗਲ ਪੈਨਲ ਮੀਨਸ ਕਿਸੇ ਲਾਅ ਫਰਮ ਦੇ ਨਾਲ ਤੁਹਾਡੀ ਉਹਨਾਂ ਦੀ ਗੱਲਬਾਤ ਹੋਈ ਆਲਰੇਡੀ ਕਦੇ ਵੀ ਨਹੀਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਨਹੀਂ ਜੀ ਮੈਂ ਤੁਹਾਨੂੰ ਦੱਸਿਆ ਮੇਰੀ ਉਹਨਾਂ ਨੇ ਇੱਕ ਵਾਰੀ ਗੱਲ ਹੋਈ ਸੀ ਤੇ ਉਹ ਤਾਂ ਮੂਰੇ ਹੱਸ ਹੱਸ ਕੇ ਗੱਲਾਂ ਕਰ ਰਹੇ ਨੇ ਆਪਣੇ ਪੰਜਾਬੀ ਸੀਗੇ ਕੋਈ ਭਾਜੀ ਜੀ
जी कोई प्रॉपर इन्हों का कोई लीगल पैनल नहीं गा, कोई कुछ नहीं गा, नजायज जिवें कह लो भी इन्होंने हुकाने की कोशिश की आ। तो देखो इन्होंने जो वीडियोज़ पाइया सगिया, जिहड़ी वीडियो तो मेरे वालों से उहदे थले कॉमेंट्स ऑन सीगे, पहला 1000 कॉमेंट आया, जो मुंडे की साइड आई उन्होंने कॉमेंट ऑफ करते जी। ते हुण तुहानू किवें पता लगा कि YouTube दे उत्तों उन्होंने वो वीडियो रिमूव कर दित्ती हैगी है? जी मैनू ना पहला तो जिवें कहो जो मैं मॉर्निंग उठी मैनू मतलब मैसेज आने लग गए लोगों के, बासी ने डिलीट करती वीडियो, मैं भी इदा क्यों किया उन्हें, जे सच्चा वा ता जी भी हले तो मैं कुछ किया भी नहीं गा, हल तो मैं जस्ट एक नॉर्मल चीज पूछी भी मैंने अपने। पर बड़ी हैरानी वाली गल है जी, मैं पहली बार सुन रही हूँ, बहुत उन्होंने यहो जी स्टोरिया उन्होंने लोगों दामने लिया, यहोजे केस उन्होंने लोगों के सॉल्व किए है, तो अज तक सारिया वीडियो यूट्यूब के उत्ते मैं कदम कोई रिमूव हुई नहीं देखी। वैल मैं उन्होंने ख्याल इन्ना जानती तो नहीं, एक दो बार मेरी उन्होंने गलबात हुई रिलेटड सम इशूज, पर मैनू जितों तक लगता कि उन्होंने शायद काम करने का डिफरेंट तरीका, वो तो कहें होंगे कि असं अपने लीगल पैनल ना सलाह करके फिर ही किसी केस न प्रोसीड करते हैं, पर तुसी कुछ होर दस रहे हैं। जरूर जिथे भी थोड़ी कोई प्रेस कॉन्फ्रेंस होगी तुसी जरूर इनविटेशन भेजो, तो मैं जरूर उत्थे पहुँचागी, तो असी कोशिश करांगे कि असी इस असी भी देख सकीए कि आखिर गल की हुई है, दोनों पासियां नूं सुन सकीए थोड़ी गल भी। तो वह वीडियो मैं शायद देखिया नहीं, जे उन्होंने रिमूव कर दी शायद मेरे को एक्सैस नहीं होगा, पर तुसी अपनी प्रेस कॉन्फ्रेंस दस्यो सानू कि असल दे विच गल सारी की सी। जी मैं एग्जैक्टली मैं सारियां चीजां दे स्क्रीनशॉट लै चुकी हां, मैं विद प्रूफ, क्योंकि मैं देखो मिस्टर सिद्धू साहब नूं ना मैं प्रूफ भेजी उस मुंडे दे खिलाफ, मैं कहा भी आ देखो उन्होंने मैनूं ब्लॉक करता जी, मैं कहा लो दसो, मैं कहा तुसी तां बाला ही डरी जांदे हो भी मैं तां तुहानूं प्रूफ ही भेजे ने उस बंदे दे खिलाफ भी मैं सच बोल रही हां, मैं कुछ झूठ नहीं बोल रही। ते देखो जी बहुत हो चुक्या वा अपने कुड़ियां नाल धक्का, यू नो पहला तां देखो कुड़ियां पहले इन्ना कुछ सहिंदियां ने, उत्तों दी इहो जिहे लोक उन्हां नाल करदे ने धक्का, मैं तां दबण वाली है नहीं गी, मैं तां अप फ्रंट आ रही हां, ऑल ओवर बीसी दा मीडिया उत्थे होऊगा, उस तों बाद जी मैं इन्हां नूं लीगली सू कर रही हां। तुसीं टोरंटो दे विच शो कीता सी इन्हां दे नाल मिस्टर बासी होणां दे नाल, पर बीसी दे मीडिया तक तुसी की कोई कॉन्फ्रेंस ऑनलाइन कर रहे हो जां कि तुसी केड़ी सिटी तो सानू कॉल कर रहे हो? नहीं जी मैं बकायदा मैं फोर्ट सेंट जॉन तो ड्राइव करके मैं पहुंची हां वैंकूवर दे विच, सिर्फ इसे मकसद दे लई भी मैं आपदी फाइट छड़नी नहीं, मैं लड़ूंगी, क्योंकि इस बंदे करके जिवें कह लो भी जी मेरे पेरेंट्स नूं बहुत डिस्टर्बेंस हुई आ, मैनू आप नूं बहुत डिस्टर्बेंस हुई आ, मैं 3-4 रातां मैं सुती नहीं गी, ते मैं उदां ही ड्राइव करके इत्थे पहुंची हां विद लाइक इन रियली बैड वेदर कंडीशन जी। जी कोई नहीं जी, तुसी जरूर जिथे भी थोड़ी मीडिया कॉन्फ्रेंस होगी शो तो बाद तुसी स्क्रीन तो साडा नंबर लै लो, यही साडे ऑफिस का नंबर है, तुसी सानू फोन करके उस प्रेस मीटिंग बारे जरूर दस्यो, तो असी अपना फर्ज समझते हुए उत्थे जरूर पहुंचांगे। पर थैंक यू तुसी अपना ये इशू जिहड़ा साडे तक लैके आए, थैंक यू जी। जी थैंक यू सो मच, थैंक यू जी, थैंक यू वेरी मच, थैंक यू जी। बिल्कुल बलवीर जी, बहुत कुछ साडे आले दुआले हो रहा है, पर जदों असीं गल करदे आ अवेयरनैस दी, सो इन्हां गल्लां दी अवेयरनैस या मीडिया जां शायद सानूं कुछ इन्हां दी गल तों लगदा हैगा, पर कहिंदे हुंदे कोई राय नहीं देनी चाहीदी जिन्ना चिर तुसीं दोनां धिरां नूं सुणदे ने। सो जरूर जदों इन्हां दी प्रेस कॉन्फ्रेंस होएगी सुणांगे कि अक्सर है की गल्लबात आ, क्योंकि जिन्ना कि आपां देखदे आं अजकल जिन्नियां स्टोरियां देखदे आं मिस्टर जोगिंदर बासी होणां दीआं, तकरीबन उह कहिंदे हुंदे कि उहनां ने अपणियां सारियां लीगल फॉर्मैलिटीज़ पूरियां कीतियां हैगियां जी। सो एनीवेज़ असीं गलबात कर रहे सी बजुर्गां दी, सो बजुर्गां दी गल जदों असीं करदे आं बलवीर जी, आपां हुण बच्चे नूं शुरू तों डे वन तों आपां नूं गाइड करदे आं किवें स्कूल जाणा, किवें सड़क किवें पार करनी आ, किवें तुसीं अपना घर दे विच वी असीं दसदे आं, शावर वी असीं बच्चे नूं जदों लैणा हुंदा सारा गाइड करदे आं। सो सेम थिंग आ, उत्थे असीं पिंडां चों आउंदे आ, इत्थे साडा सारा कुछ बदल जांदा, सो सानू पेरेंट्स नू भी उसे तरह ही गाइड करना चाहिए, उन्हां नू भी सानू घर दे विच हर एक चीज नू किवें ऑन करना किवें ऑफ करना केड़ा काम किवें करना दसना चाहिए, ते खास करके हुण वैदर कंडीशन जिहड़ियां बहुत चेंज हो रही है। अक्सर बलवीर जी ये प्रॉब्लम आउंदी है कि पेरेंट्स साडे जिहड़े बजुर्ग आ ना जदों बाहर जांदे आ कई वारी उहनां दे शू जिहड़े प्रॉपर स्नो वाले नहीं हुंदे, खास करके साडियां बीबियां दे वी, उन्हां च मैं जदों गल करदी हुंनी हमेशा घर तों शुरू करदी हुंनी आ, मेरे माता जी नूं आया नूं मेरे ख्याल 20-22 साल हो गए होणे, शायद ज्यादा ही हो गया होणा, जदों स्नो पई आ ते ओह स्पोर्ट्स शू पा लैणगे, जे रनर्स पा लैणे उहनां ने, ओह भी अपने नहीं लए होए, ओह भी साडे किसे दे पाउणे आ, पर उहनां नूं लिया के दित्ते आ स्नो बूट्स लिया के दित्ते आ, वी तुसीं बाहर जे जाणा आ वॉक करनी जां लागे छागे बच्चियां नूं स्कूल तक छड्डणा,
ਪਰ ਉਹ ਹਮੇਸ਼ਾ ਜਿਹੜੀ ਇੱਕ ਫਲੈਟ ਸ਼ੂ ਨਹੀਂ ਲੇਡੀਜ਼ ਪਾਉਂਦੀਆਂ ਜ਼ਿਆਦਾ, ਜਿਹਨੂੰ ਪੰਜਾਬੀ ਚ ਬੈਲੀ ਵੀ ਕਹਿੰਦੇ, ਬੈਲੀ ਜਾਂ ਹੀਲ, ਥੋੜੀ ਜਿਹੀ ਅੱਡੀ ਜੀ ਹੁੰਦੀ ਆ, ਤੇ ਬਹੁਤ ਵਾਰੀ ਕਿਹਾ ਵੀ ਇਹ ਸਲਿਪ ਹੋ ਜਾਂਦੀ ਆ ਵੀ ਇਹ ਸਨੋ ਚ ਪਾਉਣ ਵਾਲੀ ਨਹੀਂ ਗੀ। ਮੈਂ ਤਾਂ ਇੱਥੇ ਕੀ ਗਈ ਸੀ ਬਸ ਲਾਗੇ ਜੇ, ਉਹਨਾਂ ਨੂੰ ਆਦਤ ਨਹੀਂ, ਕਿਉਂਕਿ ਆਪਾਂ ਪਿੰਡਾਂ ਵਾਲੇ ਆ ਨਾ, ਆਪਾਂ ਜਰਾਬਾਂ ਬੂਟ ਕੱਸ ਕੇ ਰੱਖਦੇ ਨੀ, ਉੱਥੇ ਵੀ ਤਾਂ ਤੁਹਾਨੂੰ ਪਤਾ ਕਿ ਕਿੰਨੀ ਠੰਡ ਹੋਵੇ, ਕੋਰਾ ਪਿਆ ਹੋਵੇ, ਤੇ ਇੱਕ ਉਹ ਰਬੜ ਦੇ ਬੂਟ ਹੀ ਹੁੰਦੇ ਸੀ, ਉਹਨਾਂ ਨੂੰ ਵੀ ਚੁੱਲ੍ਹੇ ਮੂਹਰੇ ਕਰ ਕਰਕੇ ਸੇਕ ਦੇਈ ਜਾਣਾ ਵੀ ਨਿੱਘੇ ਹੋ ਜਾਣ, ਉੱਥੇ ਆਦਤ ਨਹੀਂ ਪਈ ਹੁੰਦੀ ਬਜ਼ੁਰਗਾਂ ਨੂੰ। ਪਰ ਇੱਥੇ ਦੀ ਠੰਡ ਬਹੁਤ ਮਾੜੀ ਆ, ਸੋ ਸੇਫਟੀ ਦੇ ਲਈ ਉਹਨਾਂ ਨੂੰ ਸਾਨੂੰ ਗਾਈਡ ਕਰਨਾ ਪੈਣਾ ਹੈ, ਦੱਸਣਾ ਪੈਣਾ ਹੈ। ਇਸੇ ਤਰ੍ਹਾਂ ਹੀ ਜਿਹੜੇ ਨਵੇਂ ਸਾਡੇ, ਬੇਸ਼ੱਕ ਉਹ ਬੱਚੇ ਆਉਂਦੇ ਆ ਇੰਟਰਨੈਸ਼ਨਲ, ਬੇਸ਼ੱਕ ਸਾਡੇ ਕੋਈ ਰਿਸ਼ਤੇਦਾਰ ਆਉਂਦੇ ਆ, ਜੇ ਉਹਨਾਂ ਨੂੰ ਨਹੀਂ ਪਤਾ ਨਾ, ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਦੱਸੀਏ ਕਿ ਆਹ ਤੁਹਾਡੇ ਲਈ ਚੰਗਾ ਆ ਭਾਈ, ਤੁਸੀਂ ਬਿਮਾਰ ਨਾ ਹੋ ਜਾਓ, ਤੁਸੀਂ ਆਹ ਪਾ ਕੇ ਬਾਹਰ ਨਿਕਲੋ। ਜੀ ਜੀ ਬਿਲਕੁਲ, ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਹਾਂ, ਜਦੋਂ ਕੋਈ ਨਵਾਂ ਬੰਦਾ ਆਉਂਦਾ ਆ, ਹਰ ਇੱਕ ਬੰਦੇ ਨੂੰ ਉਸ ਚੀਜ਼ ਦੀ ਲੋੜ ਆ, ਸਾਨੂੰ ਨਵੇਂ ਸਿਰਿਓਂ ਸਾਰਾ ਕੁਛ ਸਿੱਖਣਾ ਪੈਂਦਾ ਹੈ ਕਿ ਮੁਲਕ ਜਿਵੇਂ ਹੁਣ ਉੱਥੋਂ ਅਸੀਂ ਡਰਾਈਵਿੰਗ ਕਰਦੇ ਹਾਂ, ਖੱਬੇ ਪਾਸੇ ਕਰਦੇ ਹਾਂ, ਇੱਥੇ ਅੱਗੇ ਸੱਜੇ ਪਾਸੇ, ਸੋ ਇਟਸ ਲਾਈਕ ਟੋਟਲੀ ਚੇਂਜ ਹੋ ਜਾਂਦਾ, ਤੁਹਾਡਾ ਮਾਹੌਲ ਚੇਂਜ ਹੋ ਜਾਂਦਾ, ਸਾਰਾ ਕੁਛ ਹੀ ਬਦਲ ਜਾਂਦਾ। ਹੌਲੀ ਹੌਲੀ ਤੁਸੀਂ ਸਿੱਖਦੇ ਹਾਂ, ਸਾਰਾ ਕੁਛ ਹੀ ਸਿੱਖਦੇ ਹਾਂ, ਕਿਵੇਂ ਲੋਕਾਂ 'ਚ ਵਿਚਰਨਾ, ਕਿਵੇਂ ਘਰ ਸਾਰਾ ਕੁਛ ਕਰਨਾ ਆ, ਬਾਕੀ ਹੌਲੀ ਹੌਲੀ ਤੁਸੀਂ ਇੰਗਲਿਸ਼ ਵੀ ਸਿੱਖਦੇ ਹਾਂ, ਕਿਵੇਂ ਬੋਲਚਾਲ ਕਿਵੇਂ ਕਰ ਰੱਖਣੀ ਹੈ ਲੋਕਾਂ ਨਾਲ, ਬਾਹਰ ਕਿਵੇਂ ਆਉਣਾ ਜਾਣਾ ਆ, ਉਹ ਸਾਰਾ ਹੀ ਹੈਗਾ ਇਹਦੇ ਵਿੱਚ। ਜਿਵੇਂ ਆਪਾਂ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਸਿਖਾਉਣ ਲੱਗ ਜਾਂਦੇ ਹਾਂ ਆਹ ਚੀਜ਼ ਇੱਦਾਂ ਨਹੀਂ ਕਰਨੀ, ਆਹ ਚੀਜ਼, ਇਵੇਂ ਹੀ ਸਾਨੂੰ ਬਜ਼ੁਰਗਾਂ ਨੂੰ ਵੀ ਸਿਖਾਉਣਾ ਚਾਹੀਦਾ ਹੈ। ਬਜ਼ੁਰਗ ਥੋੜ੍ਹਾ ਜਿਹਾ ਐਕਸਟਰਾ ਟਾਈਮ ਲੈਂਦੇ ਆ, ਇੱਕ ਕਰਕੇ ਸਾਨੂੰ ਵੀ ਥੋੜ੍ਹਾ ਔਖਾ ਹੁੰਦਾ ਆਦਤਾਂ ਛੱਡਣੀਆਂ, ਹੈ ਨਾ, ਅਤੇ ਹੌਲੀ ਹੌਲੀ ਇਨਸਾਨ ਛੱਡਦਾ, ਪਰ ਸਾਨੂੰ ਅਵੇਅਰ ਜ਼ਰੂਰ ਕਰਨਾ ਚਾਹੀਦਾ। ਬਾਕੀ ਜਿਵੇਂ ਸਿਰਫ ਇਹ ਚੀਜ਼ਾਂ ਹੀ ਨਹੀਂ ਬਦਲਣੀਆਂ, ਜਿਵੇਂ ਹੁਣ ਆਪਾਂ ਪਹਿਲਾਂ ਬਿਮਾਰੀ ਦੀ ਗੱਲ ਕਰ ਰਹੇ ਸੀ, ਅਲਜ਼ਾਈਮਰ ਦੀ ਗੱਲ ਕਰ ਰਹੇ ਸੀ, ਡਿਮੈਂਸ਼ੀਆ ਦੀ ਗੱਲ ਕਰ ਰਹੇ ਸੀ, ਕਿ ਜੇ ਕਿਸੇ ਨੂੰ ਕੋਈ ਡਾਇਬੈਟਿਕ ਹੈਗਾ ਆ, ਉਹ ਕਿਸੇ ਮੈਡੀਕੇਸ਼ਨ 'ਤੇ ਆ, ਜਿਵੇਂ ਹੁਣ ਇਹ ਚੀਜ਼ਾਂ ਜਿਹੜੀਆਂ ਡਿਮੈਂਸ਼ੀਆ ਅਤੇ ਜੇ ਅਲਜ਼ਾਈਮਰ ਵਗੈਰਾ ਹੈਗਾ, ਇਹਦੇ ਵਿੱਚ ਚੇਤਾ ਭੁੱਲਣ ਲੱਗ ਜਾਂਦਾ, ਤੁਹਾਡੀ ਮੈਮਰੀ ਵੀ ਲੋਸ ਹੋ ਜਾਂਦੀ ਆ, ਸੋ ਉਹਦੇ ਲਈ ਕੀ ਕਰਨਾ ਆ ਕਿ ਪਹਿਲੀ ਗੱਲ ਤਾਂ ਆਪਣੇ ਡਾਕਟਰਾਂ ਦੇ ਨਾਲ ਗੱਲ ਕਰੋ, ਹੈ ਨਾ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਆ। ਜਿਵੇਂ ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਉਹ ਬ੍ਰੇਸਲੈਟਸ ਵਗੈਰਾ ਮਿਲ ਜਾਂਦੀਆਂ ਆ, ਜਿਵੇਂ ਪਤਾ ਲੱਗ ਜਾਂਦਾ ਕਿ ਇਹ ਬੰਦੇ ਨੂੰ ਕੋਈ ਹੈਲਥ ਚੈਲੇਂਜ ਹੈਗਾ ਆ, ਇਵੇਂ ਡਿਮੈਂਸ਼ੀਆ ਵਗੈਰਾ ਸਾਰੀ ਇਹਦੇ ਲਈ ਵੀ ਅਵੇਲੇਬਲ ਹੈਗੀਆਂ। ਸੋ ਬਾਕੀ ਜਿਵੇਂ ਹੁਣ ਪਤਾ ਆ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਜਿਹੜੇ ਆ ਉਹ ਬਿਮਾਰ ਆ, ਉਹਨਾਂ ਨੂੰ ਮੈਮਰੀ ਦੀ ਪ੍ਰੋਬਲਮ ਆ, ਉਹਨਾਂ ਨੂੰ ਚੇਤਾ ਭੁੱਲ ਜਾਂਦਾ, ਜੇ ਉਹ ਕਿਤੇ ਬਾਹਰ ਗਏ ਆ, ਉਹ ਕਿਤੇ ਗਵਾਚ ਸਕਦੇ ਆ, ਪੋਸੀਬਿਲਟੀ ਹੈਗੀ ਆ। ਜਿਹੜਾ ਬੰਦਾ ਹੁਣ ਕਨਫਿਊਜ਼ ਰਹਿੰਦਾ ਆ, ਉਹਦੀ ਮੈਮਰੀ ਲੋਸ ਆ ਜਾਂ ਉਹਨੂੰ ਚੇਤਾ ਭੁੱਲਦਾ ਆ, ਉਹ ਬਾਹਰ ਜਾ ਕੇ ਕਿਤੇ ਵੀ ਗਵਾਚ ਸਕਦਾ ਆ, ਰਾਈਟ। ਸੋ ਉਹਦੇ ਲਈ ਹੈਗਾ ਬਹੁਤ ਕੁਛ ਹੈਗਾ ਮਾਰਕੀਟ ਦੇ ਵਿੱਚ। ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦਿੰਦੀ ਹਾਂ, ਅਸੀਂ ਘਰੇ ਟਰਟਲ ਰੱਖਿਆ ਆ, ਉਹ ਬੋਲ ਨਹੀਂ ਸਕਦਾ, ਉਹ ਜੇ ਬਾਹਰ ਜਾਂਦਾ ਉਹ ਗਵਾਚ ਜਾਵੇ, ਉਹ ਲੱਭਣਾ ਨਹੀਂ ਹੈਗਾ ਕਿੰਨਾ ਕਿੰਨਾ ਚਿਰ, ਹੈ ਨਾ, ਪਿਛਲੇ ਤੋਂ ਪਿਛਲੇ ਸਾਲ ਸਾਡਾ ਟਰਟਲ ਗਵਾਚ ਗਿਆ, ਹਫ਼ਤਾ ਗਵਾਚਾ ਰਿਹਾ, ਅਤੇ ਅਸੀਂ ਸਾਰੇ ਨੋਟਸ ਲਾਏ, ਹੈ ਨਾ, ਖੰਭਿਆਂ 'ਤੇ ਜਾ ਉਹਦੀ ਫੋਟੋ ਲਿਖ ਕੇ ਪੂਰੀ ਇਨਫੋਰਮੇਸ਼ਨ ਲਿਖੀ ਵੀ ਇੱਦਾਂ ਇੱਦਾਂ ਇਹ ਗਵਾਚ ਗਿਆ, ਥੱਲੇ ਫੋਨ ਨੰਬਰ ਦਿੱਤਾ, ਹੈ ਨਾ, ਅਤੇ ਉਹ ਹਫ਼ਤੇ ਬਾਅਦ ਕਿਸੇ ਗਵਾਂਢੀ ਗੋਰੇ ਦੀ ਯਾਰਡ ਦੇ ਵਿੱਚੋਂ ਲੱਭ ਗਿਆ, ਅਤੇ ਉਹਨੇ ਫੋਨ ਕੀਤਾ, ਹੈ ਨਾ, ਅਤੇ ਮੁੜ ਕੇ ਉਦੋਂ ਬਾਅਦ 'ਚ ਅਸੀਂ ਕੀ ਕੀਤਾ ਕਿ ਉਹ ਬੇਜ਼ੁਬਾਨ ਆ, ਉਹਨੂੰ ਬੋਲਣਾ ਨਹੀਂ ਆਉਂਦਾ, ਸਾਨੂੰ ਕੀ ਪਤਾ, ਹੈ ਨਾ, ਉਹ ਕਈ ਵਾਰੀ ਘਾਹ 'ਚ ਵੀ ਹੋਵੇ, ਘਾਹ ਥੋੜ੍ਹਾ ਵੱਡਾ ਹੋਵੇ ਤਾਂ ਗਵਾਚ ਜਾਂਦਾ, ਲੱਭਦਾ ਨਹੀਂ ਹੈਗਾ। ਸੋ ਮੇਰੀ ਬੇਟੀ ਨੇ ਕੀ ਕੀਤਾ ਕਿ ਉਹਨੂੰ ਬਹੁਤ ਪਸੰਦ ਆ ਉਹਦਾ, ਹੈ ਨਾ, ਉਹਨੇ ਹਫ਼ਤਾ ਰੋਟੀ ਨਹੀਂ ਖਾਧੀ, ਇੰਨੀ ਉਹਦੀ ਕਲੋਜ਼ ਸੀਗੀ, ਉਹਨੇ ਐਮਾਜ਼ੋਨ ਤੋਂ ਉਹਦੇ ਲਈ ਇੱਕ ਟਰੈਕਰ ਔਡਰ ਕੀਤਾ, ਅਤੇ ਜਦੋਂ ਉਹਨੂੰ ਉਹਨੇ ਬਾਹਰ ਛੱਡਣਾ ਆ, ਉਹਦੇ 'ਤੇ ਟਰੈਕਰ ਪਾ ਦਿੰਦੀ ਆ ਕਿ ਉਹਨੂੰ ਟਰੈਕ ਕਰ ਸਕੇ ਉਹ ਕਿੱਥੇ ਆ। ਸੋ ਜੇ ਉਹ ਜਾਨਵਰਾਂ ਲਈ ਇਹੋ ਜਿਹੀ ਚੀਜ਼ ਮਿਲਦੀ, ਅਸੀਂ ਤਾਂ ਫਿਰ ਵੀ ਇਨਸਾਨ ਹਾਂ। ਸੋ ਮੈਂ ਕਹਿੰਦੀ ਹਾਂ ਕਿ ਸਾਡੇ ਜਿਹੜੇ ਪੇਰੈਂਟਸ ਆ, ਬਜ਼ੁਰਗ ਆ, ਸਾਡੀ ਰਿਸਪੋਂਸੀਬਿਲਟੀ, ਅਸੀਂ ਉਹਨਾਂ ਨੂੰ ਸਾਂਭਣਾ ਆ। ਤੁਹਾਡੀ ਗੱਲ ਬੜੀ ਮੈਨੂੰ ਵਧੀਆ ਲੱਗੀ, ਮੈਨੂੰ ਪਹਿਲਾਂ ਵੀ ਕਿਸੇ ਨੇ ਗੱਲ ਕਹੀ ਸੀਗੀ, ਇੱਕ ਦਿਨ ਅਸੀਂ ਗੱਲ ਕਰਦੇ ਸੀ, ਔਰ ਸਾਡੇ ਆਪਣੇ ਬਿਲ ਸੰਧੂ ਹੋਣਾ ਨੇ ਵੀ ਕਿਹਾ ਸੀ ਕਿ ਬਾਲੇ ਮਹਿੰਗੇ ਨਹੀਂ ਹੁੰਦੇ, ਨਹੀਂ ਬਾਲੇ ਮਹਿੰਗੇ ਨਹੀਂ ਹੁੰਦੇ, ਛੋਟਾ ਜਿਹਾ ਇੱਕ ਟਰੈਕਰ ਲੈ ਕੇ ਤੁਸੀਂ ਬਜ਼ੁਰਗਾਂ ਨੂੰ ਦੇ ਸਕਦੇ ਹੋ, ਆਪਣੀ ਜੇਬ 'ਚ ਪਾ ਸਕਦੇ ਹੋ, ਤੁਸੀਂ ਉਹਨਾਂ ਨੂੰ ਟਰੈਕ ਕਰ ਸਕਦੇ ਕਿੱਥੇ ਆ। ਔਰ ਕਈ ਬਜ਼ੁਰਗ ਨਹੀਂ ਵੀ ਰੱਖਣਾ ਪਸੰਦ ਕਰਦੇ ਕਿ ਮੈਂ ਟਰੈਕਰ ਨਹੀਂ ਰੱਖਣਾ, ਪਰ ਜੇ ਕੋਈ ਤੰਦਰੁਸਤ ਹੈ, ਜੇ ਕਿਸੇ ਨੂੰ ਪਤਾ ਆ, ਜੇ ਕਿਸੇ ਨੂੰ ਪੋਰਟੇਬਲ ਹੈਗੀ ਆ। ਪਰ ਦੂਜੀ ਗੱਲ ਇਹ ਆ ਬਲਵੀਰ ਜੀ, ਫੋਨ ਨੰਬਰ ਲਿਖ ਕੇ ਡਾਇਰੀ ਇੱਕ ਛੋਟੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਘਰ ਦਾ ਐਡਰੈਸ, ਫੋਨ ਨੰਬਰ ਹੋਵੇ, ਔਰ ਜਿਹੜੇ ਬਜ਼ੁਰਗ ਦੇ ਕੋਲ ਆ, ਜਿਹੜੇ ਸਾਡੇ ਆਪਣੇ ਸਿਆਣੇ ਦੇ ਕੋਲ ਆ, ਉਹਨਾਂ ਦੇ ਹੈਲਥ ਦਾ ਵੀ ਕੁਛ ਲਿਖਿਆ ਹੋਵੇ, ਇਹਨਾਂ ਦੇ ਕੀ ਇਸ਼ੂਜ਼ ਹੈਗੇ ਆ, ਕਿਹੜੀ ਇਹਨਾਂ ਨੂੰ ਮੈਡੀਸਨ। ਕਈ ਵਾਰੀ ਰੱਬ ਨਾ ਕਰੇ, ਹੁਣ ਇੱਕ ਛੋਟਾ ਜਿਹਾ ਇੰਸੀਡੈਂਟ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ।
88144 ਤੇ ਮੈਂ ਆ ਰਹੀ ਸੀ ਹਾਂਜੀ ਮੈਂ ਲੈਫਟ ਕੀਤੀ ਉੱਥੋਂ ਆ ਰਹੀ ਸੀ ਤੇ ਬੱਸ ਸਟਾਪ ਤੇ ਆ ਕੇ ਬੱਸ ਖੜ ਗਈ ਹਾਂਜੀ ਪਿੱਛੋਂ ਇੱਕ ਬਜ਼ੁਰਗ ਭੱਜ ਕੇ ਆ ਰਹੇ ਉਹਨਾਂ ਨੇ ਬੱਸ ਤੇ ਚੜ੍ਹਨਾ ਸੀ ਹਾਂਜੀ ਸੋ ਬਹੁਤ ਪਿੱਛੋਂ ਭੱਜ ਕੇ ਆ ਰਹੇ ਹੈਗੇ ਉਹ ਤੇ ਉਹਨਾਂ ਨੇ ਰੇਲਿੰਗ ਨੂੰ ਹੱਥ ਪਾਉਣਾ ਸੀ ਉਹਨਾਂ ਦਾ ਹੱਥ ਰੇਲਿੰਗ ਨੂੰ ਨਹੀਂ ਪਿਆ ਤੇ ਉਹ ਹੱਥ ਨਹੀਂ ਪਿਆ ਤੋਂ ਡਿੱਗ ਪਏ ਹਾਂਜੀ ਪਰ ਬੱਸ ਚਲੇਗੀ ਬੱਸ ਨੇ ਖੜਨਾ ਨਹੀਂ ਸੀ ਬੱਸ ਚਲੇਗੀ ਪਰ ਬਜ਼ੁਰਗ ਉੱਥੇ ਡਿੱਗ ਪਏ ਪਰ ਉਹ ਹੁਣ ਤੁਹਾਨੂੰ ਪਤਾ 88 ਕਿੰਨਾ ਜ਼ਿਆਦਾ ਬਿਜ਼ੀ ਰੋਡ ਆ ਉਹ ਬਿਜ਼ੀ ਆ ਬਹੁਤ ਸੋ ਮੈਂ ਉੱਥੇ ਇੱਕਦਮ ਐਮਰਜੈਂਸੀ ਲਾ ਕੇ ਤੇ ਮੈਂ ਡਰਾਈਵਰ ਸਾਈਡ ਦੀ ਨਿਕਲ ਨਹੀਂ ਸਕਦੀ ਸੀ ਨਾਲ ਟ੍ਰੈਫਿਕ ਆਉਂਦਾ ਸੀ ਤੇ ਮੈਂ ਪਾਰਕ 'ਚ ਪਾ ਕੇ ਐਮਰਜੈਂਸੀ ਲਾ ਕੇ ਮੈਂ ਰਾਈਟ ਸਾਈਡ ਦੀ ਬਾਹਰ ਨਿਕਲ ਗਈ ਤੇ ਮੈਂ ਉਹਨਾਂ ਨੂੰ ਚੁੱਕਿਆ ਉਹਨਾਂ ਦੀ ਦਸਤਾਰ ਵੀ ਡਿੱਗ ਪਈ ਗੋਡੇ ਵੀ ਛਿੱਲ ਹੋ ਗਏ ਉਹਨਾਂ ਦੇ ਤੇ ਉਹ ਇੱਕਦਮ ਘਬਰਾ ਗਏ ਤੇ ਉਹ ਜਿੱਦਾਂ ਇੱਕਦਮ ਉਹਨਾਂ ਨੂੰ ਜਿੱਦਾਂ ਪਸੀਨਾ ਜਿਹਾ ਆਉਣ ਲੱਗ ਪਿਆ ਤੇ ਮੈਂ ਉਹਨਾਂ ਨੂੰ ਪਾਣੀ ਦਿੱਤਾ ਪੀਣ ਲਈ ਤੇ ਮੈਂ ਕਿਹਾ ਕੁਛ ਨੀ ਹੋਇਆ ਜੀ ਠੀਕ ਆ ਤੁਸੀਂ ਕੋਈ ਗੱਲ ਨੀ ਬਚਾਅ ਹੋ ਗਿਆ ਤੁਹਾਡਾ ਵੀ ਸ਼ੁਕਰ ਕਰੋ ਤੁਸੀਂ ਸੜਕਾਂ ਦੇ ਪਾਸੇ ਨੀ ਡਿੱਗ ਪਏ ਇੰਨੀਆਂ ਤੇਜ਼ ਕਾਰਾਂ ਨਿਕਲ ਰਹੀਆਂ ਸੀ ਸੋ ਫਿਰ ਇੱਕ ਹੋਰ ਮੂਲ ਦੀ ਇੱਕ ਗੋਰੀ ਸੀ ਪਿੱਛੇ ਉਹਨੇ ਆ ਕੇ ਕਾਰ ਰੋਕੀ ਆਪਣੀ ਉਹ ਵੀ ਆ ਕੇ ਉਹਨੇ ਟ੍ਰੈਫਿਕ ਨੂੰ ਡਿਵਾਈਡ ਕੀਤਾ ਵੀ ਤੁਸੀਂ ਇੱਧਰ ਦੀ ਲੰਘੀ ਜਾਓ ਤੇ ਉਹਨੇ ਆ ਕੇ ਪੁੱਛਿਆ ਵੀ ਕੋਈ ਫਸਟ ਏਡ ਚਾਹੀਦੀ ਆ ਤੇ ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਮੇਰੀ ਗੱਡੀ 'ਚ ਫਸਟ ਏਡ ਮਸਟ ਆ ਹੋਣੀ ਚਾਹੀਦੀ ਆ ਸਾਡੇ ਕੋਲ ਪਰ ਮੇਰੇ ਕੋਲ ਨਹੀਂ ਸੀ ਪਰ ਪਾਣੀ ਹਮੇਸ਼ਾ ਹੁੰਦਾ ਔਰ ਉਹਨਾਂ ਨੇ ਆ ਕੇ ਪੁੱਛਿਆ ਉਹਨਾਂ ਨੂੰ ਫਿਰ ਉਹਨਾਂ ਨੂੰ ਗੱਡੀ 'ਚ ਫੜ ਕੇ ਅਸੀਂ ਚੁੱਕ ਕੇ ਗੱਡੀ 'ਚ ਬਿਠਾਇਆ ਫਿਰ ਮੈਂ ਉਹਨਾਂ ਨੂੰ ਛੱਡ ਕੇ ਆਈ ਤੇ ਉਹ ਮੈਨੂੰ ਕਹਿਣ ਵੀ ਮੈਂ ਚਲੇ ਜਾਣਾ ਪੁੱਤ ਇੱਥੇ ਮੈਨੂੰ ਬੱਸ ਸਟੈਂਡ ਤੇ ਬਿਠਾਲ ਦੇ ਵੀ ਮੈਂ ਚਲੇ ਜਾਣਾ ਮੈਂ ਕਿਹਾ ਨਹੀਂ ਜੀ ਤੁਸੀਂ ਡਿੱਗੇ ਆ ਤੁਹਾਡੇ ਸੱਟਾਂ ਲੱਗੀਆਂ ਮੇਰਾ ਫਰਜ਼ ਬਣਦਾ ਤੁਹਾਨੂੰ ਘਰ ਤੱਕ ਪਹੁੰਚਦੇ ਕਰਨਾ ਵੀ ਰੱਬ ਨਾ ਕਰੇ ਕਈ ਵਾਰੀ ਬੰਦੇ ਦਾ ਬੀਪੀ ਵੱਧ ਘੱਟ ਜਾਂਦਾ ਪਰ ਮੈਂ ਖੁਦ ਵੀ ਮੈਨੂੰ ਇੱਦਾਂ ਲੱਗਾ ਕਿ ਅਸੀਂ ਜੇ ਮਾੜਾ ਜਿੰਨਾ ਡਿੱਗ ਪਈਏ ਕਿੰਨੀ ਸੱਟ ਲੱਗਦੀ ਬਜ਼ੁਰਗ ਸੀ ਸ਼ਾਇਦ ਅਗਾਂਹ ਜਾ ਕੇ ਉਹਨਾਂ ਨੂੰ ਪਤਾ ਲੱਗੂਗਾ ਕਿ ਉਹਨਾਂ ਦੇ ਲੱਗ ਗਈਆਂ ਜ਼ਿਆਦੀਆਂ ਡੀਪ ਸੱਟਾਂ ਪਰ ਮੈਨੂੰ ਮਹਿਸੂਸ ਹੋਇਆ ਪਰ ਕਈ ਵਾਰੀ ਉਹਨਾਂ ਨੂੰ ਪਤਾ ਨੀ ਹੁੰਦਾ ਵੀ ਬੱਸ ਤਾਂ ਹੋਰ ਵੀ ਆ ਜਾਣੀ ਹੋਰ ਵੀ ਆ ਜਾਣੀ ਸੀ ਉਹਨਾਂ ਨੂੰ ਘੰਟੇ ਦੇ ਫਰਕ ਆ ਪਰ ਸਿਆਣੇ ਆ ਨਾ ਪਤਾ ਨੀ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਜਾਣੂ ਕਰਵਾਈਏ ਅਸੀਂ ਟਰੈਕਰ ਲੈ ਕੇ ਦਈਏ ਅੱਜ ਕੱਲ ਤਾਂ ਫੋਨ ਬੜੇ ਸਸਤੇ ਮਿਲ ਰਹੇ ਆ ਹਾਂਜੀ ਬਿਲਕੁਲ ਬਿਲਕੁਲ ਉੱਥੇ ਤੁਹਾਡੀ ਉਹਦੇ ਵਿੱਚ ਫੋਨ ਦੇ ਵਿੱਚ ਵੀ ਐਪਸ ਹੈਗੀਆਂ ਤੁਸੀਂ ਟਰੈਕਿੰਗ ਐਪ ਲਾ ਸਕਦੇ ਆ ਪਰ ਆ ਜਿਹੜਾ ਸਪੈਸ਼ਲੀ ਜਿਹਨਾਂ ਨੂੰ ਹੈਲਥ ਚੈਲੰਜ ਹੈਗੇ ਆ ਉਹਨਾਂ ਲਈ ਤਾਂ ਸਹੂਲਤਾਂ ਬਹੁਤ ਹੈਗੀਆਂ ਜਿਵੇਂ ਤੁਹਾਡੇ ਤੁਸੀਂ ਆਪਣੇ ਡਾਕਟਰ ਦੇ ਨਾਲ ਗੱਲ ਕਰੋ ਤੁਹਾਨੂੰ ਬੜੀ ਉਹ ਅਵੇਅਰਨੈਸ ਜਿਹੜੇ ਸੈਸ਼ਨ ਵਗੈਰਾ ਲੱਗਦੇ ਆ ਉੱਥੇ ਵੀ ਭੇਜਦੇ ਆ ਜਿਵੇਂ ਹੁਣ ਕਿਸੇ ਨੂੰ ਹਾਰਟ ਪ੍ਰੋਬਲਮ ਆ ਉਹਨਾਂ ਦੇ ਹੈਗੀਆਂ ਆ ਉਹ ਵੇਸਟ ਤੇ ਪਾਉਣ ਲਈ ਉਹ ਹੈਗੀਆਂ ਆ ਕੀ ਕਹਿੰਦੇ ਹੁੰਦੇ ਆ ਬੈਂਡ ਜਿਹਾ ਹੈਗੇ ਆ ਇਵੇਂ ਜੇ ਕਿਸੇ ਨੂੰ ਅਲਜ਼ਾਈਮਰ ਵਗੈਰਾ ਉਹ ਸਾਰਾ ਕੁਛ ਹੈਗੇ ਆ ਉਹ ਤੁਸੀਂ ਉਹ ਆਪਣੇ ਡਾਕਟਰ ਨਾਲ ਗੱਲ ਕਰੋ ਬਾਕੀ ਜੀ ਪੀ ਐੱਸ ਜਿਵੇਂ ਆਈ ਹੈਲਥ ਆ ਜੀ ਪੀ ਐੱਸ ਟਰੈਕਿੰਗ ਹੈਗੀ ਆ ਉਹ ਲਓ ਤੁਹਾਡੀ ਇਹ ਜ਼ਰੂਰਤ ਆ ਹਨਾ ਆਪਾਂ ਉਹ ਚੀਜ਼ ਸ਼ੌਂਕ ਲਈ ਨਹੀਂ ਕਿ ਵੀ ਸਾਨੂੰ ਚੀਜ਼ ਪਸੰਦ ਨਹੀਂ ਤਾਂ ਅਸੀਂ ਨਹੀਂ ਕਰਨੀ ਹੁਣ ਜੇ ਕਈਆਂ ਨੂੰ ਹੁਣ ਬਿਮਾਰੀ ਲੱਗ ਜਾਂਦੀ ਜੇ ਹੁਣ ਮੈਨੂੰ ਆ ਕੇ ਮੈਂ ਜੀ ਦਵਾਈ ਖਾਣੀ ਪਸੰਦ ਨਹੀਂ ਕਰਦਾ ਹੈਗਾ ਪਰ ਜੇ ਮੈਂ ਠੀਕ ਹੋਣਾ ਫਿਰ ਮੈਨੂੰ ਦਵਾਈ ਵੀ ਖਾਣੀ ਪੈਣੀ ਆ ਹਨਾ ਸੋ ਇਸ ਕਰਕੇ ਇਹ ਚੀਜ਼ਾਂ ਮਸਟ ਆ ਤੁਸੀਂ ਆਪਣੇ ਡਾਕਟਰ ਨਾਲ ਇਹਦੇ ਬਾਰੇ ਗੱਲ ਕਰੋ ਜੇ ਕਿਸੇ ਨੂੰ ਡਿਮੈਂਸ਼ੀਆ ਆ ਜਾਂ ਜੋ ਵੀ ਪ੍ਰੋਬਲਮ ਆ ਮੈਮਰੀ ਲੋਸ ਦੀ ਪ੍ਰੋਬਲਮ ਆ ਇਹਨਾਂ ਬਾਰੇ ਗੱਲਬਾਤ ਕਰੋ ਇਹ ਉਹਨਾਂ ਨੂੰ ਟਰੈਕਿੰਗ ਡਿਵਾਈਸ ਲੈ ਕੇ ਦਿਓ ਤੁਸੀਂ ਆਪਣੇ ਫੋਨ 'ਤੇ ਉਹ ਚੀਜ਼ ਟਰੈਕ ਕਰ ਸਕਦੇ ਕਿ ਤੁਹਾਡੇ ਬਜ਼ੁਰਗ ਕਿੱਥੇ ਗਏ ਆ ਬਾਕੀ ਜੇ ਉਹਨਾਂ ਨੂੰ ਹੈਲਥ ਚੈਲੰਜ ਆ ਜਿਵੇਂ ਕਿਸੇ ਦਾ ਬੀ ਪੀ ਲੋਅ ਹੁੰਦਾ ਜਾਂ ਹਾਈ ਹੁੰਦਾ ਆ ਜੇ ਬਾਹਰ ਜਾਣਾ ਆ ਉਹਨਾਂ ਨੂੰ ਇੱਕ ਛੋਟਾ ਜਿਹਾ ਬੈਗ ਜਾਂ ਵੇਸਟ 'ਤੇ ਬੰਨਣ ਵਾਲਾ ਹੁੰਦਾ ਛੋਟਾ ਜਿਹਾ ਉਹ ਪਾਊਚ ਜਿਹਾ ਮਿਲ ਜਾਂਦੇ ਆ ਜਾਂ ਬੈਗ ਉਹਨਾਂ ਦੇ ਕੋਲ ਪਾਣੀ ਹੋਣਾ ਚਾਹੀਦਾ ਆ ਕਿਤੇ ਲੋੜ ਪੈ ਸਕਦੀ ਹੈ ਨਾ ਜੇ ਦਵਾਈ ਖਾਣੀ ਆ ਉਹਨਾਂ ਦੇ ਨਾਲ ਦਵਾਈ ਹੋਣੀ ਚਾਹੀਦੀ ਆ ਬਾਕੀ ਜੇ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਬਜ਼ੁਰਗਾਂ ਦੀ ਹਾਲਤ ਖਰਾਬ ਆ ਅਤੇ ਉਹਨਾਂ ਨੂੰ ਹੈਲਪ ਚਾਹੀਦੀ ਆ ਨਾਲ ਉਹਨਾਂ ਦੇ ਕੋਈ ਨਾ ਕੋਈ ਬੰਦਾ ਹੋਣਾ ਚਾਹੀਦਾ ਆ ਹਨਾ ਘਰੇ ਵਿੱਚ ਲੋੜ ਆ ਹਨਾ ਉਹਨਾਂ ਨੂੰ ਜਿਵੇਂ ਹੁਣ ਲਾਸਟ ਈਅਰ ਉਹ ਬਜ਼ੁਰਗ ਗਵਾਚ ਗਏ ਸੀ ਆਪੇ ਹੀ ਬੱਸ 'ਤੇ ਚੜ੍ਹ ਕੇ ਜਾਂਦੇ ਸੀ ਉਹ ਕਿਤੇ ਇੱਦਾਂ ਹੀ ਸੜਕਾਂ ਦੇ ਵਿੱਚ ਉਹ ਗਵਾਚ ਗਏ ਉਹ ਜਿਸ ਜਗ੍ਹਾ 'ਤੇ ਉਹ ਅਸੀਂ ਸਾਡੇ ਘਰ ਦੇ ਬਿਲਕੁਲ ਉਹ ਜਗ੍ਹਾ ਨੇੜੇ ਸੀ ਜਿੱਥੇ ਉਹ ਉਹਨਾਂ ਦੀ ਬੋਡੀ ਬਾਅਦ ਵਿੱਚ ਲੱਭੀ ਆ ਅਤੇ ਅਸੀਂ ਨੇੜੇ ਤੇੜੇ ਸਾਰੇ ਘਰਾਂ ਆਲੇ ਦੁਆਲੇ ਸੜਕਾਂ 'ਤੇ ਲੱਭਦੇ ਰਹੇ ਉਹਨਾਂ ਨੂੰ ਅਤੇ ਉਹ ਪਤਾ ਹੀ ਨਹੀਂ ਸੀ ਕਿ ਉਹਨਾਂ ਨੇ ਉੱਥੋਂ ਲੱਭਣਾ ਆ ਉਹ ਛੋਟਾ ਜਿਹਾ ਉੱਥੇ ਜੰਗਲ ਜਿਹਾ ਹੈਗਾ ਆ ਅਤੇ ਬੜੇ ਅਸੀਂ ਵੀ ਉਸ ਚੀਜ਼ ਸਾਨੂੰ ਦੁੱਖ ਹੋਇਆ ਕਿ ਉਹ ਸਾਡੇ ਆਲੇ ਦੁਆਲੇ ਹੀ ਸੀਗੇ ਅਤੇ ਸਾਨੂੰ ਲੱਭੇ ਨਹੀਂ ਹੈ ਨਾ ਅਤੇ ਉਹ ਬੜੀ ਉਹ ਦੁਖਦਾਈ ਘਟਨਾ ਸੀਗੀ ਅਤੇ ਉਸ ਜਿੱਦਣ ਉਹ ਲੱਭੇ ਆ ਮੇਰੀਆਂ ਬੇਟੀਆਂ ਨੇ ਸਾਡਾ ਘਰ ਅਸੀਂ ਆਲਮੋਸਟ ਰਿਵਰ ਰੋਡ ਦੇ ਕੋਲ ਸੀ ਅਤੇ 72 ਕਿੱਥੇ ਬਰਨਸ ਬਾਗ ਉਹ ਪੂਰੇ ਜੰਗਲ ਉਹ ਘੁੰਮ ਕੇ ਆਈਆਂ ਕਿ ਉਹ ਬਾਬਾ ਜੀ ਹੁਣੀ ਕਿਤੇ ਲੱਭ ਜਾਣ
ਹੈ ਨਾ ਬਾਅਦ ਵਿੱਚ ਉਹਨਾਂ ਨੂੰ ਹੈ ਨਾ ਬੜਾ ਦੁੱਖ ਹੋਇਆ ਵੀ ਉਹ ਤਾਂ ਸਾਡੇ ਬਿਲਕੁਲ ਘਰ ਦੇ ਨਾਲ ਸੀਗੇ ਤੇ ਜਿਵੇਂ ਹਾਂਜੀ ਬਿਲਕੁਲ ਜਿਵੇਂ ਹੁਣ ਉਧਰੋਂ ਬਜ਼ੁਰਗ ਗਵਾਚੇ ਆ ਦੁਪਹਿਰੇ 1 ਵਜੇ ਸ਼ਾਇਦ ਗਵਾਚ ਗਏ ਆ ਤੇ ਬੇਟੀ ਮੇਰੀ ਨੇ ਮੈਨੂੰ ਫੋਟੋ ਭੇਜੀ ਹੈ ਨਾ ਕਿ ਆਹ ਇੱਕ ਹੋਰ ਬਾਬਾ ਜੀ ਗਵਾਚ ਗਏ ਆ ਤੇ ਮੈਂ ਦਬਦਬ ਉਹ ਫੋਟੋ ਅਤੇ ਇਨਫੋਰਮੇਸ਼ਨ ਸਾਰੇ ਵਟਸਐਪ ਗਰੁੱਪ ਦੇ ਵਿੱਚ ਉਹ ਭੇਜੀ ਕਿ ਤੁਸੀਂ ਗਾਂਹ ਤੋਂ ਗਾਂਹ ਫੋਰਵਰਡ ਕਰੋ ਹੈ ਨਾ ਲੱਭ ਜਾਣ ਕਿ ਇੱਕ ਠੰਡ ਇੰਨੀ ਹੋ ਗਈ ਆ ਹੈ ਨਾ ਸਾਡੇ ਨਾਲ ਕਾਲਰ ਹੈ ਬਲਵੀਰ ਜੀ ਸਵਾਗਤ ਹੈ ਜੀ ਤੁਹਾਡਾ ਸਾਂਝਾ ਟੀਵੀ ਤੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਜਿੱਦਾਂ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਬਜ਼ੁਰਗ ਕਈ ਬਹੁਤ ਸਿਆਣੇ ਆ ਉਹਨਾਂ ਕੋਲ ਸੋਟੀ ਵੀ ਹੁਣੀ ਰੱਖਦੇ ਆ ਨਾ ਆਪਣੀ ਜਿਹੜੀ ਕੁੰਡੀ ਆ ਉਹ ਕਹਿੰਦੇ ਸਾਨੂੰ ਸੰਗ ਲੱਗਦੀ ਆ ਵੀ ਅਸੀਂ ਬਾਹਰ ਲੈ ਕੇ ਨੀ ਜਾਣਾ ਅੰਦਰ ਅੰਦਰ ਫਿਰਨਾ ਨਾ ਸਾਡੇ ਬਜ਼ੁਰਗਾਂ ਨੂੰ ਸੋਟੀ ਦਾ ਜਿਹਾ ਹਿਸਾਬ ਲੈ ਕੇ ਤੁਰਨਾ ਪੜੇ ਉਹਨੂੰ ਬਾਹਰ ਸੋਟੀ ਲੈ ਕੇ ਵੀ ਆਪਣੀ ਕੁੰਡੀ ਲੈ ਕੇ ਵੀ ਤੁਰਨਾ ਚਾਹੀਦਾ ਇਹ ਨੀ ਹੈਗਾ ਵੀ ਅਸੀਂ ਉੱਥੇ ਤੁਰ ਜਾਂਦੇ ਹਾਂ ਜੀ ਬਿਲਕੁਲ ਤੁਰਨਾ ਚਾਹੀਦਾ ਹੈ ਜੀ ਥੈਂਕ ਯੂ ਜੀ ਤੁਹਾਡਾ ਹਾਂਜੀ ਜੀ ਉਹ ਜਿਹੜੀਆਂ ਗੱਲਾਂ ਕਿਸੇ ਚੀਜ਼ ਦਾ ਧਿਆਨ ਰੱਖਣ ਵਾਲੀਆਂ ਹੈ ਨਾ ਜੇ ਨਹੀਂ ਤੁਸੀਂ ਜਾ ਸਕਦੇ ਕਿਤੇ ਤਾਂ ਉਹ ਤੁਸੀਂ ਨਾ ਜਾਓ ਉਸ ਤਰੀਕੇ ਨਾਲ ਰੋਡ ਨਹੀਂ ਕ੍ਰੋਸ ਕਰ ਰਹੇ ਨਾ ਕਰੋ ਕਈ ਬੰਦੇ ਬਜ਼ੁਰਗ ਰੋਡ ਨਹੀਂ ਕ੍ਰੋਸ ਕਰ ਸਕਦੇ ਉਹ ਫੇਰ ਵੀ ਤੁਰ ਜਾਂਦੇ ਪਿੱਛੇ ਸਿੱਧੇ ਤੁਰ ਪੈਂਦੇ ਹਨ ਜੀ ਬਿਲਕੁਲ ਪਤਾ ਨਹੀਂ ਹੁੰਦਾ ਬਹੁਤ ਵੱਡੇ ਐਕਸੀਡੈਂਟ ਹੋ ਜਾਂਦੇ ਹਨ ਜੀ ਬਿਲਕੁਲ ਇਹ ਚੀਜ਼ਾਂ ਦੇਖਣ ਵਾਲੀਆਂ ਨੂੰ ਮੈਂ ਕਹੇ ਜੂ ਰਿਕੁਐਸਟ ਕਰੋ ਜਿਨ੍ਹਾਂ ਨੇ ਤੁਸੀਂ ਸੋਟੀ ਨਾਲ ਆਪਣੀ ਖੁੰਡੀਆਂ ਤੁਰਦੇ ਤਾਂ ਖੁੰਡੀਆਂ ਜ਼ਰੂਰ ਤੁਰਿਆ ਕਰਨ ਉਹ ਖੁੰਡੀ ਛੱਡ ਕੇ ਨਾ ਜਾ ਕਰਨ ਜੀ ਬਿਲਕੁਲ ਥੈਂਕ ਯੂ ਜੀ ਤੁਹਾਡਾ ਸਾਨੂੰ ਫੋਨ ਕਰਨ ਲਈ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਬਿਲਕੁਲ ਇਹਨਾਂ ਨੇ ਗੱਲ ਕੀਤੀ ਆ ਕਿ ਕਈ ਬਜ਼ੁਰਗ ਘਰੇ ਖੁੰਡੀ ਦੇ ਨਾਲ ਤੁਰਦੇ ਆ ਪਰ ਉਹ ਬਾਹਰ ਨਹੀਂ ਲੈ ਕੇ ਜਾਂਦੇ ਕਈ ਲੋਕ ਛਤਰੀ ਹੁੰਦੀ ਉਹਨਾਂ ਕੋਲ ਉਹਦਾ ਵੀ ਆਸਰਾ ਰਹਿੰਦਾ ਆ ਹਾਂਜੀ ਬਿਲਕੁਲ ਪਰ ਮੈਨੂੰ ਆਪਣੇ ਆਪ ਲੱਗਦਾ ਕਿ ਜਦੋਂ ਸਾਡੇ ਘਰ ਚ ਬਜ਼ੁਰਗ ਆ ਬੇਸ਼ੱਕ ਉਹ ਕਿੰਨੇ ਜਦੋਂ ਨਵੇਂ ਆਉਂਦੇ ਆ ਇੱਥੇ ਜਦੋਂ ਅਸੀਂ ਆਪਣੇ ਮੁਲਕ ਤੋਂ ਹਰ ਕੋਈ ਚਾਹੁੰਦਾ ਮੇਰੇ ਮਾਂ ਬਾਪ ਮੇਰੇ ਨਾਲ ਹੋਵੇ ਹਾਂਜੀ ਬਿਲਕੁਲ ਬੇਸ਼ੱਕ ਉਹ ਕੁੜੀਆਂ ਬੇਸ਼ੱਕ ਉਹ ਮੁੰਡੇ ਆ ਹਰ ਕੋਈ ਆਪਣੇ ਮਾਂ ਬਾਪ ਦੇ ਲਾਗੇ ਰਹਿਣਾ ਪਸੰਦ ਕਰਦਾ ਸੋ ਸਾਡਾ ਫਰਜ਼ ਬਣਦਾ ਜਦੋਂ ਸਾਡੇ ਮਾਂ ਬਾਪ ਆਉਂਦੇ ਆ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਉਹਨਾਂ ਨੂੰ ਪਹਿਲਾਂ ਘਰ ਦੇ ਵਿੱਚ ਉਹਨਾਂ ਨੂੰ ਦੱਸੀਏ ਕਿ ਘਰ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਜ਼ਰੂਰਤ ਦੀਆਂ ਉਹਨਾਂ ਦੀ ਆਦਤ ਬਣਾ ਦੇਈਏ ਆਉਂਦੇ ਸਾਰੇ ਫਿਰ ਉਹਨਾਂ ਨੂੰ ਦੱਸੀਏ ਕਿ ਤੁਸੀਂ ਬਾਹਰ ਜਾਣਾ ਆ ਕੀ ਕੀ ਚੀਜ਼ਾਂ ਤੁਸੀਂ ਨਾਲ ਲੈ ਕੇ ਜਾਣੀਆਂ ਐਡਰੈਸ ਹੋਣਾ ਚਾਹੀਦਾ ਫੋਨ ਨੰਬਰ ਹੋਣਾ ਚਾਹੀਦਾ ਜੇ ਉਹ ਵਾਕਾਂ 'ਚ ਚੱਲੇ ਆ ਪਾਣੀ ਦੀ ਬੋਤਲ ਹੋਣੀ ਚਾਹੀਦੀ ਕਿਉਂਕਿ ਕਈ ਵਾਰੀ ਤੁਸੀਂ ਵੈਦਰ ਆ ਜਾਂ ਗਰਮੀ ਆ ਜਾਂ ਕਈ ਵਾਰੀ ਕੱਪੜੇ ਵੈਦਰ ਦੇ ਹਿਸਾਬ ਨਾਲ ਪਾਉਣੇ ਕਈ ਵਾਰੀ ਗਰਮੀ ਆ ਪਿਆਸ ਲੱਗ ਜਾਂਦੀ ਆ ਤੁਹਾਡਾ ਸਾਹ ਉੱਖੜ ਜਾਂਦਾ ਤੁਰਦਿਆਂ ਦਾ ਸੋ ਪਾਣੀ ਜ਼ਰੂਰ ਹੋਣਾ ਚਾਹੀਦਾ ਜਿਹੜੀ ਉਹਨਾਂ ਦੀ ਮੈਡੀਸਨ ਆ ਜੇ ਉਹ ਟਾਈਮ ਸਿਰ ਖਾਂਦੇ ਆ ਉਹ ਨਾਲ ਹੋਣੀ ਚਾਹੀਦੀ ਆ ਤੇ ਜਾਂ ਉਹਨਾਂ ਦੇ ਕੋਲ ਲਿਖੀ ਹੋਣੀ ਚਾਹੀਦੀ ਆ ਡਾਇਰੀ ਦੇ ਵਿੱਚ ਲਿਖ ਲਓ ਇਨਫੋਰਮੇਸ਼ਨ ਰੱਬ ਨਾ ਕਰੇ ਕੋਈ ਬਜ਼ੁਰਗ ਬਾਹਰ ਗਿਆ ਕੁਛ ਹੈਪਨ ਹੋ ਗਿਆ ਤੇ ਐਟਲੀਸਟ ਉੱਥੇ ਮੈਡੀਕਲ ਹੈਲਪ ਉਹਦੇ ਲਈ ਪਹੁੰਚਦੀ ਆ ਤੇ ਉਹਨਾਂ ਨੂੰ ਪਤਾ ਆ ਕਿ ਇਹਨਾਂ ਦੀ ਹਿਸਟਰੀ ਕੀ ਆ ਬਿਲਕੁਲ ਬਿਲਕੁਲ ਸਾਰੀ ਇਨਫੋਰਮੇਸ਼ਨ ਹੋਣੀ ਚਾਹੀਦੀ ਔਰ ਬਿਲਕੁਲ ਹੋਣੀ ਚਾਹੀਦੀ ਔਰ ਘਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਤੁਸੀਂ ਬਜ਼ੁਰਗ ਨੂੰ ਜਿੱਦਾਂ ਬਜ਼ੁਰਗਾਂ ਦਾ ਵੀ ਫਰਜ਼ ਆ ਕਿ ਉਹ ਦੱਸ ਦੇਣ ਕਿ ਮੈਂ ਵਾਕ ਕਰਨ ਜਾਣਾ ਹਾਂਜੀ ਤੇ ਅੱਜ ਕੱਲ ਤੇ ਫੋਨ ਸਾਰਿਆਂ ਦੇ ਕੋਲ ਆ ਫੋਨ ਤੇ ਦੱਸਿਆ ਜਾ ਸਕਦਾ ਸਾਡੇ ਨਾਲ ਇੱਕ ਹੋਰ ਕਾਲਰ ਆ ਸਵਾਗਤ ਹੈ ਜੀ ਤੁਹਾਡਾ ਸਾਂਝਾ ਟੀਵੀ ਤੇ ਸਤਿ ਸ਼੍ਰੀ ਅਕਾਲ ਜੀ ਹਾਂਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਬਲਜਿੰਦਰ ਤੁਹਾਡਾ ਜਿਹੜਾ ਪ੍ਰੋਗਰਾਮ ਹੈ ਤੁਹਾਡੀ ਗੱਲਬਾਤ ਬਹੁਤ ਮੈਨੂੰ ਪਿਆਰੀ ਲੱਗਦੀ ਹੈ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਕੀ ਕਹੋਗੇ ਜੀ ਬਹੁਤ ਸੋਹਣਾ ਤੁਸੀਂ ਪ੍ਰੋਗਰਾਮ ਕਰਦੇ ਆ ਤੇ ਮੈਂ ਤਾਂ ਬਹੁਤ ਪਿਆਰ ਨਾਲ ਸੁਣਦੀ ਹਾਂ ਗੱਲਬਾਤ ਵੀ ਬਹੁਤ ਕਈ ਬੰਦੇ ਇੱਥੇ ਆ ਕੇ ਰੁੱਖੀ ਜੀ ਬੋਲਦੇ ਆ ਰੁੱਖਾ ਬੋਲਣਾ ਬਹੁਤ ਭੈੜਾ ਲੱਗਦਾ ਨਹੀਂ ਜੀ ਲੈ ਕੇ ਜਾਣਾ ਦੁਨੀਆ ਤੋਂ ਪਿਆਰ ਦੇ ਦੋ ਬੋਲ ਹੀ ਆ ਪਿਆਰ ਨਾਲ ਹੀ ਬੋਲਣਾ ਚਾਹੀਦਾ ਹਾਂਜੀ ਖੁਸ਼ ਹੈ ਜੀ ਥੈਂਕ ਯੂ ਜੀ ਹਮੇਸ਼ਾ ਤੁਹਾਡਾ ਪ੍ਰੋਗਰਾਮ ਵੇਖਣੀ ਹੈ ਥੈਂਕ ਯੂ ਜੀ ਬਹੁਤ ਵਧੀਆ ਲੱਗਾ ਔਰ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਕੀ ਸਾਨੂੰ ਕਰਨਾ ਚਾਹੀਦਾ ਜਮਨੀ ਆ ਵੀ ਚੰਗਾ ਖਾਓ ਚੰਗਾ ਪੀਓ ਚੰਗਾ ਹੀ ਬੋਲ ਚਾਲ ਕਰੋ ਹਾਂਜੀ ਬਿਲਕੁਲ ਹਰੇਕ ਬੰਦੇ ਦੀ ਰਿਸਪੈਕਟ ਕਰੋ ਜੀ ਮਾੜਾ ਕਿਸੇ ਦਾ ਨਾ ਸੋਚੋ ਜੀ ਬਿਲਕੁਲ ਜੀ ਤੇ ਦੁਨੀਆ ਤੇ ਕੁਝ ਨਹੀਂ ਲੈ ਜਾਣਾ ਬਿਲਕੁਲ ਜੀ ਮੁਸਾਫਰ ਆ ਅਸੀਂ ਇਸ ਸਫ਼ਰ ਦੇ ਵਿੱਚ ਹੱਸ ਹੱਸ ਕੇ ਇਹਨੂੰ ਕੱਟ ਲਈਏ ਅਸੀਂ ਜੀ ਥੈਂਕ ਯੂ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਜੀ ਸੋ ਬਿਲਕੁਲ ਬਲਵੀਰ ਜੀ ਬੜਾ ਵਧੀਆ ਇਹਨਾਂ ਨੇ ਕਿਹਾ ਕਿ ਖਾਓ ਪੀਓ ਖੁਸ਼ ਰਹੋ ਤੇ ਬਿਲਕੁਲ ਕਦੇ ਕਦੇ ਆਪਾਂ ਸੋਚਦੇ ਆ ਕਿ ਪਤਾ ਨਹੀਂ ਅਸੀਂ ਖਰੇ ਫੋਰਐਵਰ ਲਈ ਇੱਥੇ ਆ ਗਏ ਅਸੀਂ ਅਮਰ ਹੀ ਆ ਇੱਥੇ ਹੀ ਰਹਿਣਾ ਆ ਸੋ ਮੈਨੂੰ ਲੱਗਦਾ ਕਿ ਆਪਣਾ ਵੀ ਵੈਸੇ ਜਾਣ ਦਾ ਹੀ ਸਮਾਂ ਹੋਇਆ ਹੱਸਦੇ ਹੀ ਚਲੇ ਜਾਈਏ ਬਿਲਕੁਲ ਪਰ ਜ਼ਿੰਦਗੀ ਆ ਸਫ਼ਰ ਆ ਸੋ ਵਾਕਈ ਅਸੀਂ ਮੁਸਾਫ਼ਰ ਆ ਸੋ ਜੇ ਇਹ ਸਫ਼ਰ ਦੇ ਵਿੱਚ ਸਾਡੇ ਨਾਲ ਪਿਆਰ ਦੇ ਨਾਲ ਚੱਲ ਕੇ ਲੋਕਾਂ ਦੇ ਨਾਲ ਪਿਆਰ ਦੇ ਨਾਲ ਲੰਘ ਜਾ ਤੇ ਇਹਦੇ ਨਾਲ ਦੀ ਕੋਈ ਰੀਸ ਨਹੀਂ ਬਿਲਕੁਲ ਜੀ ਔਰ ਕਹਿਣਗੇ ਕਿ ਫਲਾਨਾ ਮੁਸਾਫ਼ਰ ਆਇਆ ਸੀ ਨਹੀਂ ਤੇ ਕਹਿਣਾ ਪਤਾ ਨਹੀਂ ਕਿੱਥੇ ਦਾ ਸੀ ਟਿਕਟ ਕੱਟੀ ਤੇ ਨਿਕਲ ਗਿਆ ਸਵਾਗਤ ਹੈ ਜੀ ਤੁਹਾਡਾ ਸਾਂਝਾ ਟੀਵੀ ਤੇ ਸਤਿ ਸ਼੍ਰੀ ਅਕਾਲ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ
ਜੀ ਸਤਿ ਸ੍ਰੀ ਅਕਾਲ ਭੈਣ ਜੀ ਮੈਂ ਆਪਣੇ ਬ੍ਰੈਂਪਟਨ ਤੋਂ ਬੋਲਦਾ ਡੈਰੀਆਂ ਤੋਂ ਹਾਂਜੀ ਸਤਿ ਸ੍ਰੀ ਅਕਾਲ ਜੀ ਹਾਂ ਜੀ ਅਸੀਂ ਤੁਹਾਡਾ ਪ੍ਰੋਗਰਾਮ ਹੁਣ ਥੋੜੇ ਦਿਨ ਹੋਏ ਅਸੀਂ ਲਾਉਣਾ ਸ਼ੁਰੂ ਕੀਤਾ ਸਾਡੇ ਨੂੰ ਬੜਾ ਵਧੀਆ ਲੱਗਦਾ ਤੁਸੀਂ ਵੱਖ ਵੱਖ ਪਹਿਲਾਂ ਤਾਂ ਪੰਜਾਬ ਤੋਂ ਜਿਹੜੇ ਨੇ ਬੰਦੇ ਲਿਆਉਂਦੇ ਹੋ ਅਸੀਂ ਜਿੱਦਣ ਯੋਗਰਾਜ ਨੂੰ ਤੁਸੀਂ ਪੇਸ਼ ਕੀਤਾ ਸੀ ਜਾਂ ਇੱਕ ਪੁਲਿਸ ਵਾਲੇ ਨੂੰ ਪੇਸ਼ ਕੀਤਾ ਸੀਗਾ ਉਦੋਂ ਤੋਂ ਲੱਗਿਆ ਜੀ ਤੇ ਇੱਕ ਗੱਲ ਹੋਰ ਦੱਸੋ ਬਜ਼ੁਰਗਾਂ ਨੂੰ ਬਈ ਵਾਸ਼ਰੂਮ ਕਿਵੇਂ ਯੂਜ਼ ਕਰਨਾ ਇਹ ਬਹੁਤ ਜ਼ਰੂਰੀ ਆ ਜੀ ਬਿਲਕੁਲ ਬਾਹਰ ਆਉਂਦੇ ਆ ਤਾਂ ਉਹ ਜਿਹੜਾ ਆਪਣਾ ਹੁੰਦਾ ਜੀ ਉਹਨੂੰ ਕਰਟਨ ਕਿਵੇਂ ਲਾਉਣਾ ਕਈ ਵਾਰ ਇੱਥੇ ਪ੍ਰੋਬਲਮ ਆਈਆਂ ਨੇ ਲੋਕਾਂ ਨੂੰ ਜੀ ਉਹ ਬੰਦੇ ਡਿੱਗੇ ਵੀ ਨੇ ਬਾਹਰ ਨਿਕਲ ਗਏ ਪੈਰ ਜੀ ਇਸ ਤੋਂ ਇਲਾਵਾ ਦੂਜੀ ਗੱਲ ਇੱਕ ਜਿਹੜੀ ਜ਼ਰੂਰੀ ਆ ਉਹ ਵੀ ਦੱਸੋ ਬਈ ਹਰੇਕ ਬਜ਼ੁਰਗ ਦੇ ਆਪਣੇ ਜੇਬ ਦੇ ਵਿੱਚ ਹੈਲਥ ਕਾਰਡ ਹੋਣਾ ਬਹੁਤ ਜ਼ਰੂਰੀ ਜੀ ਹੈਪਨ ਹੋ ਜਾਵੇ ਫਿਰ ਉਹਨੂੰ ਹਸਪਤਾਲ ਲਿਜਾਣਾ ਤੇ ਉਹਦਾ ਇਲਾਜ ਕਰਾਉਣਾ ਇਹਨਾਂ ਗੱਲਾਂ ਦੇ ਵੀ ਦੋਦਾ ਦੀ ਤੁਸੀਂ ਚਾਨਣਾ ਪਾਓ ਜ਼ਰੂਰੀ ਜੀ ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਬਿਲਕੁਲ ਜੀ ਇਹਨਾਂ ਨੇ ਜਿਵੇਂ ਦੱਸਿਆ ਕਿ ਜਦੋਂ ਹੁਣ ਇਹ ਵੀ ਬਹੁਤ ਜ਼ਰੂਰੀ ਹੈ ਜਦੋਂ ਬੱਚੇ ਅਸੀਂ ਪਿੰਡਾਂ 'ਚ ਗੁਸਲਖਾਨਿਆਂ 'ਚ ਬਾਥਰੂਮ ਉੱਥੇ ਵੀ ਹੁਣ ਤਾਂ ਟਾਈਲਾਂ ਲੱਗੀਆਂ ਆ ਮੈਂ ਜਦੋਂ ਡਿੱਗਦੀ ਟਾਈਲਾਂ ਤੋਂ ਤਿਲਕ ਕੇ ਡਿੱਗਦੀ ਹੁੰਦੀ ਹਾਂ ਪਰ ਬਿਲਕੁਲ ਬਜ਼ੁਰਗਾਂ ਨੂੰ ਦੱਸਣਾ ਚਾਹੀਦਾ ਟੱਬ ਦੇ ਵਿੱਚ ਜਦੋਂ ਸ਼ਾਵਰ ਕਰਦੇ ਆ ਉਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਮੈਟ ਰੱਖਿਆ ਬਾਥਰੂਮ ਯੂਜ਼ ਕਰਨ ਦਾ ਵਾਕਿਆ ਹੀ ਇਹਨਾਂ ਨੇ ਕਿਹਾ ਹੈਗਾ ਆ ਉਹ ਵੀ ਖਿਆਲ ਰੱਖਣਾ ਚਾਹੀਦਾ ਹੈਗਾ ਆ ਸੋ ਅਸੀਂ ਕਿਸੇ ਦੇ ਘਰੇ ਵੀ ਜਾਂਦੇ ਆ ਬਾਥਰੂਮ ਯੂਜ਼ ਕਰਨ ਤੇ ਸਾਨੂੰ ਉੱਥੇ ਸਫਾਈ ਦਾ ਵੀ ਖਿਆਲ ਰੱਖਣਾ ਚਾਹੀਦਾ ਆਪਣੇ ਘਰ 'ਚ ਵੀ ਰੱਖਣਾ ਚਾਹੀਦਾ ਸੋ ਉਹੀ ਮੈਂ ਗੱਲ ਕਹਿ ਰਹੀ ਸੀ ਕਿ ਡੇ 1 ਤੋਂ ਜਦੋਂ ਸਾਡੇ ਕੋਲ ਸਾਡੇ ਮਾਂ ਬਾਪ ਆਉਂਦੇ ਆ ਜਦੋਂ ਅਸੀਂ ਜਨਮ ਲਿਆ ਸੀ ਅਸੀਂ ਬੱਚੇ ਸੀ ਸਾਨੂੰ ਕੁਛ ਨਹੀਂ ਸੀ ਪਤਾ ਹਾਂਜੀ ਸੋ ਸਾਨੂੰ ਉਹਨਾਂ ਨੇ ਕਹਿ ਲਓ ਕਿ ਹੱਥਾਂ 'ਚ ਖੜਾ ਕੇ ਪਾਲਿਆ ਸਾਨੂੰ ਤੁਰਨਾ ਫਿਰਨਾ ਚੱਲਣਾ ਖਾਣਾ ਸਿਖਾਇਆ ਤੇ ਜ਼ਿੰਦਗੀ ਦੇ ਰਾਹਾਂ ਤੇ ਚੱਲਣਾ ਸਿਖਾਇਆ ਅੱਜ ਅਸੀਂ ਮੱਤਾਂ ਦਿੰਦੇ ਆ ਬੈਠ ਕੇ ਉਹਨਾਂ ਦੀ ਬਦੌਲਤ ਦਿੰਦੇ ਆ ਜੇ ਉਹ ਨਾ ਹੁੰਦੇ ਤੇ ਅਸੀਂ ਇੱਥੇ ਬਹਿ ਕੇ ਕਿਵੇਂ ਗੱਲਾਂ ਕਰਨੀਆਂ ਸੀ ਸੋ ਅੱਜ ਸਾਡਾ ਫਰਜ਼ ਆ ਉਹ ਸਾਡੇ ਮਾਂ ਬਾਪ ਆ ਅਸੀਂ ਉਸ ਮੁਲਕ 'ਚ ਜੰਮੇ ਆ ਜਿੱਥੇ ਸਾਨੂੰ ਕੁਛ ਨਹੀਂ ਸੀ ਪਤਾ ਅਸੀਂ ਇੱਕ ਸਾਦੀ ਜ਼ਿੰਦਗੀ ਜਿਉਂਦੇ ਸੀ ਤੇ ਉਹ ਇੱਕ ਹੁਣ ਇਹੋ ਜਿਹੀ ਦੁਨੀਆ 'ਚ ਆ ਗਏ ਆ ਜਿੱਥੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਗਈ ਔਰ ਸਾਨੂੰ ਚਾਹੀਦਾ ਕਿ ਉਹਨਾਂ ਨੂੰ ਆਉਂਦਿਆਂ ਨੂੰ ਗਾਈਡ ਕਰੀਏ ਡੇ 1 ਤੋਂ ਸਟੈਪ ਬਾਏ ਸਟੈਪ ਨਾਲ ਲੈ ਕੇ ਜਾਈਏ ਸ਼ਾਪਿੰਗ ਸੈਂਟਰ 'ਚ ਜਾਂਦੇ ਆ ਕਿਤੇ ਕੋਈ ਖਰੀਦੋ ਫਰੋਖਤ ਕਰਨੀ ਆ ਉਹਨਾਂ ਨੂੰ ਚੀਜ਼ਾਂ ਕਿਵੇਂ ਸ਼ਾਪਿੰਗ ਕਰਨੀ ਆ ਕਿਵੇਂ ਉਹਨਾਂ ਨੇ ਖਰੀਦ ਕਰਨੀ ਆ ਕੋਈ ਚੀਜ਼ ਦੇਖਣੀ ਆ ਨਾਲ ਲੈ ਜਾਓ ਬਜ਼ੁਰਗਾਂ ਨੂੰ ਜ਼ਰੂਰੀ ਨਹੀਂ ਉਹ ਲੈਂਦੇ ਕੁਛ ਨਹੀਂ ਗੇ ਉਹ ਲੈਂਦੇ ਕੁਛ ਨਹੀਂ ਉਹ ਹਮੇਸ਼ਾ ਆਪਣੇ ਬੱਚਿਆਂ ਦਾ ਸੋਚਦੇ ਆ ਪਰ ਉਹਨਾਂ ਲਈ ਨਾ ਇੱਕ ਚੇਂਜ ਹੋ ਜਾਂਦੀ ਹੈ ਬਿਲਕੁਲ ਬਿਲਕੁਲ ਔਰ ਜਦੋਂ ਤੁਸੀਂ ਕਿਸੇ ਵੱਡੇ ਸ਼ਾਪਿੰਗ ਮਾਲ 'ਚ ਲੈ ਕੇ ਜਾਂਦੇ ਆਪਣੇ ਪੇਰੈਂਟਸ ਨੂੰ ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖਣ ਵਾਲੀ ਹੁੰਦੀ ਹੈ ਬੜੇ ਕਿਊਟ ਕਿਊਟ ਗੱਲਾਂ ਕਰਦੇ ਆ ਅੱਛਾ ਕੀ ਆ ਕੀ ਆ ਬੜੇ ਚੰਗੇ ਲੱਗਦੇ ਉਹ ਜਿਹੜਾ ਸਮਾਂ ਹੁੰਦਾ ਨਾ ਉਹ ਕਿਤਿਓ ਨਹੀਂ ਮਿਲਣਾ ਲੱਖਾਂ ਕਰੋੜਾਂ ਮਿਲੀਅਨ ਡਾਲਰ ਲੈ ਪਰ ਉਹ ਚੀਜ਼ਾਂ ਨਹੀਂ ਮਿਲਣੀਆਂ ਸੋ ਸਾਨੂੰ ਪਿਆਰ ਕਰਨਾ ਚਾਹੀਦਾ ਕਿਉਂਕਿ ਇਹਨਾਂ ਨੇ ਸਾਨੂੰ ਪਿਆਰ ਕਰਕੇ ਇੱਥੇ ਤੱਕ ਲਿਆਂਦਾ ਸੋ ਸਾਨੂੰ ਵੀ ਇਹਨਾਂ ਦੇ ਖਿਆਲ ਰੱਖਣਾ ਚਾਹੀਦਾ ਤੇ ਟਾਈਮ ਟੂ ਟਾਈਮ ਅਸੀਂ ਇਹੋ ਜਿਹੀਆਂ ਡਿਸਕਸ ਸਾਨੂੰ ਜ਼ਰੂਰ ਗੱਲਾਂ ਕਰਨੀਆਂ ਚਾਹੀਦੀਆਂ ਜਿਹਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਸਲਾਹ ਮਸ਼ਵਰੇ ਕਰ ਸਕੀਏ ਸੋ ਇਹਨਾਂ ਨੇ ਕਿਹਾ ਕਿ ਹੈਲਥ ਕਾਰਡ ਵੀ ਹੋਣਾ ਚਾਹੀਦਾ ਬਿਲਕੁਲ ਨੰਬਰ ਲਿਖ ਲਓ ਤੁਸੀਂ ਡਾਇਰੀ ਦੇ ਵਿੱਚ ਜਿਵੇਂ ਪਹਿਲਾਂ ਇਹ ਬਾਕੀ ਇਨਫੋਰਮੇਸ਼ਨ ਜਿਵੇਂ ਤੁਸੀਂ ਰੱਖਣੀ ਆ ਕਿ ਤੁਹਾਨੂੰ ਕੀ ਬਿਮਾਰੀ ਹੈ ਜਾਂ ਜੋ ਵੀ ਆ ਉਹ ਪ੍ਰੋਪਰ ਤੁਸੀਂ ਰੱਖੋ ਆਪਣੀ ਛੋਟੀ ਜਿਹੀ ਡਾਇਰੀ ਲਾ ਲਓ ਨਾਲ ਆਪਣੀ ਆਈ ਡੀ ਰੱਖੋ ਤਾਂ ਜੋ ਕਿਤੇ ਜੇ ਐਮਰਜੈਂਸੀ ਪੈ ਸਕੇ ਪੈ ਜਾਵੇ ਤਾਂ ਉਹ ਤੁਸੀਂ ਤੁਹਾਡੀ ਕੰਮ ਆ ਜਾਊਗੀ ਹੈ ਨਾ ਇੱਕ ਆਈ ਡੀ ਹੋਣੀ ਚਾਹੀਦੀ ਹੈ ਤੁਹਾਡਾ ਐਡਰੈਸ ਵਗੈਰਾ ਲਿਖਿਆ ਹੋਣਾ ਚਾਹੀਦਾ ਆ ਕਿ ਜੇ ਤੁਸੀਂ ਗੁਆਚ ਵੀ ਜਾਂਦੇ ਆ ਕੋਈ ਤੁਹਾਨੂੰ ਤੁਹਾਡੇ ਸਹੀ ਪਤੇ 'ਤੇ ਛੱਡ ਕੇ ਆ ਸਕੇ ਹੈ ਨਾ ਜਿਵੇਂ ਪਹਿਲਾਂ ਇੱਕ ਕਾਲਰ ਨੇ ਕਿਹਾ ਸੀ ਕਿ ਆਪਣੇ ਬਜ਼ੁਰਗ ਖੁੰਡੀ ਫੜਨ ਤੋਂ ਕਤਰਾਉਂਦੇ ਆ ਇਹ ਆਪਣੀ ਲੋੜ ਆ ਆਪਾਂ ਇਹ ਨਹੀਂ ਦੇਖਣਾ ਕਿ ਹਾਏ ਇਹ ਸੋਹਣੀ ਲੱਗਦੀ ਆ ਜੇ ਨਹੀਂ ਲੱਗਦੀ ਇਹ ਨਹੀਂ ਆਪਾਂ ਦੇਖਣਾ ਆਪਾਂ ਆਪਣੀ ਪਹਿਲਾਂ ਸਿਹਤ ਦੇਖਣੀ ਆ ਹੈ ਨਾ ਜਿਵੇਂ ਆਪਾਂ ਨੂੰ ਸਾਡੇ ਨਾਲ ਇੱਕ ਲਾਸਟ ਕਾਲਰ ਹੈ ਉਸ ਤੋਂ ਬਾਅਦ ਸਾਡਾ ਜਾਣ ਦਾ ਸਮਾਂ ਹੋ ਗਿਆ ਸਵਾਗਤ ਹੈ ਜੀ ਤੁਹਾਡਾ ਸਾਂਝਾ ਟੀਵੀ ਤੇ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਬਲਵਿੰਦਰ ਜੀ ਆਪਾਂ ਬਲਵੀਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਲਵਿੰਦਰ ਜੀ ਮੈਂ ਤਾਂ ਤੁਹਾਡੇ ਨਾਲ ਉਦੋਂ ਦੀ ਜੁੜੀ ਹੋਈ ਹਾਂ ਤੁਹਾਡੇ ਚੈਨਲ ਤੇ ਜਦੋਂ ਤੁਸੀਂ ਗੁਰਮਨ ਦੇ ਨਾਲ ਬੈਠੇ ਸੀਗੇ ਉਦੋਂ ਗੁਰਮਨ ਸੀ ਬਕਾਕਾ ਹਾਂਜੀ ਹਾਂਜੀ ਜੀ ਹਾਂ ਤੇ ਮੈਂ ਉਦੋਂ ਦੀ ਜੁੜੀ ਹਾਂ ਮੈਂ ਆਪਣੀ ਭੈਣ ਨੂੰ ਵੀ ਫੋਨ ਕੀਤਾ ਬਈ ਇੱਕ ਲੇਡੀ ਆ ਬਲਜਿੰਦਰ ਕੌਰ ਤੇ ਉਹ ਇੰਨੀਆਂ ਸੋਹਣੀਆਂ ਗੱਲਾਂ ਕਰਦੀ ਹੈ ਥੈਂਕ ਯੂ ਜੀ ਤੇ ਉਦੋਂ ਮਗਰੋਂ ਤਾਂ ਮੈਂ ਤੁਹਾਡਾ ਦੇਖੋ ਜਦੋਂ ਮੈਂ ਟਾਈਮ ਤੁਹਾਡਾ ਨੋਟ ਕਰਦੀ ਹਾਂ ਜਦੋਂ ਤੁਸੀਂ ਦੋ ਦਿਨ ਆਉਣਾ ਹੁੰਦਾ ਮੈਂ ਭੱਜ ਭੱਜ ਕੇ ਕੰਮ ਕਰਕੇ ਮੈਂ ਤੁਹਾਡਾ ਸਾਰਾ ਪ੍ਰੋਗਰਾਮ ਦੇਖਦੀ ਤੁਹਾਡੇ ਸਾਰੇ ਜੋ ਵੀ ਆ ਜੋ ਆਪਣੇ ਉਦਣ ਜੋਗਰਾਜ ਸਿੰਘ ਸੀਗੇ ਤੁਹਾਡੇ ਨਾਲ ਬੜਾ ਹੀ ਉਹਨਾਂ ਨੇ ਜਾਣੀ ਆਪਣੇ ਜਿਮੀਦਾਰਾਂ ਵਾਸਤੇ ਬੜੀਆਂ ਹੀ ਗੱਲਾਂ ਸੋਹਣੀਆਂ ਕੀਤੀਆਂ ਜੀ ਬਿਲਕੁਲ ਹਾਂਜੀ ਹਾਂਜੀ ਬਾਕੀ ਜਿਹੜਾ ਤੁਸੀਂ ਜਿਵੇਂ ਵੀ ਕੋਈ ਆਪਣੇ ਜਨਰੇਸ਼ਨ ਚੱਲਦੀ ਆ ਚਲੋ ਅਸੀਂ ਨੀ ਕਰਦੇ ਜੋ ਸਾਡੇ ਚ ਸਰਦਾ ਪਰਮਾਤਮਾ ਦੇ ਉਹੀ ਦਿੰਦਾ
सो बलवीर जी अपना भी समा हो गया ते आपां नूं वी क्या वी भाई निकल लो तुसीं वी हस हस के फटाफट सो की कहोगे जान तो पहले क्योंकि वीक चेक दे नहीं तुसीं आंदे आ सो की मैसेज दे के जाओगे मैं ही मैसेज दूंगी कि अपने बुजुर्गां नूं ए बड़ी कीमती है साडे लई ते इन्हां नूं दसो पूरी इनफॉर्मेशन दिओ कि बाहर किवें जाणा आ एक वारी जरूर इन्हां नूं नाल इन्हां दे जाके कि सड़क किवें क्रॉस करनी है कित्थों करनी है ना कि साडी सेफ्टी सब तो पहला आ ना ते इन्हां नूं प्रॉपर गाइड करो इन्हां नूं जो भी इन्हां दी दवाई है जां जो भी है वो प्रॉपर इन्हां नूं दिओ नाल रखण लई इन्हां दी सारी इनफॉर्मेशन इन्हां दे नाल होवे जदों ये बाहर जाण पानी जरूर दिओ ते मैं यही कहूँगी कि जदों है ना कोई पेरेंट जां बजुर्ग गवाच जांदा आ ते ओ सब तो ओ दुख वाली कड़ी हुंदी आ ना ते असी जे असी दूजियां दे पेरेंट्स लई इह फील करदे आ ते असी साडे अपने पेरेंट्स लई की सोचदे होवांगे इस चीज चों निकलना बहुत औखा आ सो प्रॉपर इन्हां नूं गाइड करो प्यार दिओ थैंक यू बलवीर जी समा देण दे लई ते ख्याल रखियो अगले हफ्ते फिर मिलदे आ सत श्री अकाल जी बिल्कुल जी ये सन मेरे नाल बलबीर कौर ढिल्लो बहुत अच्छे राइटर है ते इस दे नाल नाल जसवीर सिंह पट्टी होना ने पंजाब तो साडे नाल प्रोग्राम दे विच शामिल होए उन्होंने गलबात की ते कल दा जिहड़ा खबरसार आ एक खास खबरसार होवेगा खास गलबात होवेगी जिस दे विच कुछ एक अजिहियां गल्लां होणगियां जिहदे करके कई लोग शायद इस गल नूं पसंद भी ना करनगे पर उस दे लई एडवांस दे विच ही माफ़ी चाहुंदे आ क्योंकि बहुत जदों असीं कहिंदे ना खबरसार बिहाइंड द न्यूज़ ते ओ खबर दे पिछे पहुंच के उन्नू फोल के लेके आईदा है कि इहदा असल दे विच सच की आ सो कल दा खबरसार देखना ना भुल्लियो कल मेरे नाल सीनियर जर्नलिस्ट कुलदीप सिंह जी होणगे सो कल तक तुसी सारे रखियो ख्याल ते अज शामी भी मेरे नाल जस्सी जसराज बहुत ही कह लो कि वधिया आर्टिस्ट भी ने उन्हां दी गायकी विच भी दम आ ते पोलिटिकल दे विच भी थोड़ा जिहा उन्हां ने गए सी ते उन्हां दे नाल अज खुल के गल्लां होणगियां ते तुसी सांझा टीवी ते 7 to 8 तक टॉक शो जिहड़ा आ देखना ना भुल्लियो फोन करके जस्सी जसराज होना दे नाल तुसी गलबात भी कर सकते हो ते शाम तक मेरा थोड़ा साडा सारयां दा रब रखा ख्याल रखियो जी सत श्री अकाल।